ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਏਕ ਓਂਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਹਰ ਜੁਗ ਜੁਗ ਭਗਤ ਪਾਇਆ ਪੈਜ ਰਖਤਾ ਆਇਆ ਰਾਮ ਰਾਜੇ। ਹਰਣਾਕਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਹੰਕਾਰੀ ਅਨਿੰਦ ਕਾਮ ਪੀਠ ਤੇ ਨਾਮਦੇਵ ਮੁਕਲਾਇਆ। ਜਨ ਨਾਨਕ ਐਸਾ ਹਰ ਸੇਵਿਆ ਅੰਤ ਲਾਇਆ ਜੀ ਚੁੜਾਇਆ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸਕਰੋਗ ਪਿਆ ਜਾ ਸੁਖਤਾ ਮਨ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ ਜਾਹੂ ਕਰੀ ਨਾ ਹੋਈ। ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ ਰਹਾਓ। ਜਤ ਮੈਂ ਜੋਤ ਜੋਤ ਮੈਂ ਜਾਤਾ ਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ। ਕਾਹੂ ਨਾਨਕ ਕਰਤੇ ਕੀਆ ਬਾਤਾ ਜੋ ਕਿਛ ਕਰਨਾ ਸੋ ਕਰ ਰਹਿਆ। ਸੋਦਰਾ ਗਾ ਸਮਲਾ ਪਹਿਲਾ ਏਕ ਓਂਕਾਰ ਸਤਿਗੁਰ ਪ੍ਰਸਾਦ। ਸੋਦਰ ਤੇਰਾ ਕਿਹਾ ਸੋਗਰ ਕਿਹਾ ਜਿਤ ਬੈ ਸਰਬ ਸੰਭਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ ਕੀਤੇ ਤੇਰੇ ਬਾਵਣ ਹਾਰੇ। ਕੀਤੇ ਤੇਰੇ ਰਾਗ ਪਰੀ ਸਿਉ ਕਹੀਆਂ ਕੀਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋਂ ਪੌਣ ਪਾਣੀ ਬੇਸੰਤਰ ਗਾਵੇ ਰਾਜਾ ਧਰਮ ਦੁਆਰੇ। ਗਾਵਨ ਤੁਧਨੋਂ ਚੇਤ ਗੋ ਪਿਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋਂ ਈਸ਼ਰ ਬ੍ਰਹਮਾ ਦੇਵੀ ਸੋਹੇ ਤੇਰੇ ਸਦਾ ਸਵਾਰੇ। ਗਾਵਨ ਤੁਧਨੋਂ ਇੰਦਰ ਇੰਦਰਾਸਣ ਬੈਠੇ ਦੇਵਤੀ ਅੰਦਰ ਨਾਲੇ। ਗਾਵਨ ਤੁਧਨੋਂ ਸੇਧ ਸਮਾਧੀ ਅੰਦਰ ਗਾਵਨ ਤੁਧਨੋਂ ਸਾਧ ਵਿਚਾਰੇ। ਗਾਵਨ ਤੁਧਨੋਂ ਜਾਤੀ ਸਤੀ ਸੰਤੋਖੀ ਗਾਵਨ ਤੁਧਨੋਂ ਵੀਰ ਕਰਾਰੇ। ਗਾਵਨ ਤੁਧਨੋਂ ਪੰਡਤ ਪੜ੍ਹ ਨਰ ਕੀ ਸਰ ਜੁਗ ਜੁਗ ਵੇਦਾਂ ਨਾਲੇ। ਗਾਵਨ ਤੁਧਨੋਂ ਮੋਹੀਆਂ ਮਨਮੋਹਨ ਸੁਰਗਾ ਮਚ ਪਿਆਲੇ। ਗਾਵਨ ਤੁਧਨੋਂ ਰਤਨੋਂ ਪਾਏ ਤੇਰੇ 68 ਤੀਰਥ ਨਾਲੇ। ਗਾਵਨ ਤੁਧਨੋਂ ਜੋਧ ਮਹਾ ਬਲ ਸੂਰਾ ਗਾਵਨ ਤੁਧਨੋਂ ਕਾਣੀ ਚਾਰੇ। ਗਾਵਨ ਤੁਧਨੋਂ ਕਾਂਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਦਾਰੇ। ਸਹੀ ਤੁਧਨੋਂ ਗਾਵਨ ਜੋ ਤੁਧ ਬਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕਿਤੇ ਤੁਧਨੋਂ ਗਾਵਨ
से मैं चितनिया नानकिया विचारे सोई सोई सदा सचो साहिब साचा साची नाई ऐबियो सी जैन जासी रचना जन रचाई रंगी रंगी बाती कर कर जिन से माया जन उपाई कार कार देखै कीता अपना जीव तिसती वड्याई जो तिस भावै सोई करसी पैर हुक्मन करना जाई सोम पात साहो साहा पात साहिब नानक रहन रजाई असा महला पहला सुन वड्डा आके सब कोई के वड वड्डा डीटा होए कीमत पाए न कहया जाए कहने वाले तेरी राय समाए वड्डे मेरे साहिबा गहर गंभीरा गुणी गहीरा कोमिन जाने तेरा केता केवट चीरा रहा साब सुरती मिल सुरत कमाई साब कीमत मिल कीमत पाई ज्ञानी ध्यानी गुर गुर हाई कहन जाई तेरे तिल वड्याई साब सत साब तब सब चंगियाइयां सीधा पुरका क्या वड्याइयां तौदवीं सीधी किन न पाइयां कर्म मिला ही नहीं टक रहाइयां आकण वाला क्या विचारा सिफती बारे तेरे भंडारा जिस तू दे तिसकी आचारा नानक सच सवर्ण हारा सा महला पहला आका जीवा विसरै मर जाओ आकड़ों का सच्चा नाम साचे नाम के लागे भूख ओत भूखे काए चलिया है दुख सो क्यों विसरै मेरी माए साचा साहब साचे नाय रहाओ साची नाम की तिल वड्याई आँख तके कीमत नहीं पाए जे सब मिलके आकण पाहे वडा न होवे घट न जाए ना हो मरे न होवे सोगा दिंदा राहे ना चुके बोगा गोणी एहो होर ना ही कोई ना को हुआ ना को हुए जे वड्या तेवड़ तेरी दात जान दान करके की तीरात कसम वसारे ते कमजात नानक नाम है बाच सनात रा गुजरी माला चौथा हार के जान सतगुर सतपुर का बिनो करो गुरपास हम कीरे किरम सतगुर शरणाई कर दिया नाम परगास मेरे मीत गुरदेव मुकुराम नाम परगास गुरमत नाम मेरा प्राण सकाई हर कीरत हमरी रहरास रहो हर जन के उठ बाग वडेरे जिन हर हर सरदा हर प्यास हर हर नाम मिला तृप्तास है मिल संगत गुण प्रगास जन हर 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 स्नामन पाया ते बाग हिण जंपास जो सतगुर शरण संगत नहीं आए दृग जीवै दृग जीवास जन हर जन सतगुर संगत पाई तिन दुर्मस्तक लिखिया लिकास दान दान साध संगत चित हर रस पाया मिल जन नानक नाम प्रगास रघुजी माला पंजवा काहिरी मन चित वही उदम जा हर हर जी उपरया सैल पतर में जांत उपाय तांका रजग आगे कर दरिया मेरे माधो जी सात संगत मिले सो तरया गुर प्रसाद परम पद पाया सुके काष्ट हरिया रहाओ जानन पिता लोक सदबंता कोइन किसके दरिया सिर सिर जग संभाहे डाकरो काहे मन बो करया उड़े उड़ आवे सैकोसा तिस बाचे बचर चरिया तिन कवण कलावे कवण चगावे मन में समन करया सब निदान दस यस्त सिदान टाकर कल तल दरिया
ਜਨ ਨਾਨਕ ਬਲ ਬਲ ਸਦ ਬਲ ਜਾਈਐ। 13ਵਾਂ ਅੰਤਨ ਪਾਰਾ ਵਰਿਆ। ਰਾਗਾ ਸਾਮਾਲਾ ਚੌਥਾ। ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ। ਹਰ ਅਗਮ ਅਗਮ ਅਪਾਰਾ। ਸਬਦ ਆਵੇ ਤੁਝੀ। ਹਰ ਸੱਚੇ ਸਿਰਜਣਹਾਰਾ। ਸਾਬ ਜੀ ਤੁਮਾਰੇ ਜੀ ਤੂ ਜੀਆਂ ਕਾ ਦਾਤਾਰਾ। ਹਰ ਦਿਆਉ ਸੰਤੋ ਜੀ ਸਭ ਦੁਖ ਵਿਸਾਰਣਹਾਰਾ। ਹਰ ਆਪੇ ਟਾਕਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ। ਤੂੰ ਗਟ ਗਟ ਅੰਤਰ ਸਰਬ ਨਿਰੰਤਰ ਜੀ। ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਬਿਕਾਰੀ ਜੀ ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਮੁਕਤਾ ਜੀ ਹਉ ਤੁਧ ਬਿਨ ਔਰ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਕਾਣਾ। ਜੋ ਸੇਵੇ ਤੁਝੀ ਜਨ ਨਾਨਕ ਤਿਨ ਕੁਰਬਾਣਾ। ਹਰ ਦਿਆਵੇ ਤੁਝੀ ਸਹਿਜਨ ਜੁਗ ਮੈਂ ਸੁਖਵਾਸੀ। ਸੇ ਮੋਕਤ ਬਹਿ ਜਨ ਹਰ ਦਿਆਇਆ ਜੀ ਤੈਨ ਟੂਟੀ ਜਮ ਕੀ ਪਾਸੀ। ਜਨ ਨਿਰਭਉ ਜਨ ਹਰ ਨਿਰਭਉ ਦਿਆਇਆ ਜੀ ਤਿਨ ਕਾ ਬਹੁ ਸਭ ਗਵਾਸੀ। ਜਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ। ਸੇਦਾਨ ਜਨ ਹਰ ਦਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ ਬਰੇ ਬੇਅੰਤ ਬੇਅੰਤਾ। ਤੇਰੀ ਭਗਤ ਸਲਾਹੰ ਤੁਝ ਜੀ ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਪੇ ਜਪੇ ਬੇਅੰਤਾ। ਤੇਰੀ ਅਨੇਕ ਪੜੇ ਬੋ ਸਿਮਰਤ ਸਾਸਤ ਜੀ ਕਰ ਕਿਰਿਆ ਕਟ ਕਰਨ ਕਰਮਤਾ। ਸੇ ਭਗਤ ਪਾਲੇ ਜਨ ਨਾਨਕ ਜੀ ਜੋ ਬਾਏ ਮੇਰੇ ਹਰ ਭਗਵੰਤਾ। ਤੂੰ ਆਦ ਪੁਰਖਾ ਪਰੰਪਰ ਕਰਤਾ ਜੀ ਤੁਧ ਜਿਵ ਅਵਰਨ ਕੋਈ। ਤੂੰ ਜੁਗ ਜੁਗ ਏਕੋ ਸਦਾ ਤੂੰ ਏਕੋ ਜੀ। ਤੂਨੇ ਚਲ ਕਰਤਾ ਸੋਈ ਤੁਧ ਆਪੇ ਭਾਵੈ ਸੋਈ ਵਰਤੈ ਜੀ। ਤੂੰ ਆਪ ਕਰੇ ਸੋ ਹੋਈ ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ। ਤੂੰ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣੋਈ। ਅਸਾ ਮਹਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈ ਜੋ ਤੁਮ ਭਾਵੈ ਸੋਈ ਤੀਸੀ। ਜੋ ਤੂ ਦੇਹ ਸੋਇ ਪੈ ਰਹਾਉ ਸਭ ਤੇਰੀ ਤੂੰ ਸਭ ਨਿਧਿਆਇਆ। ਜਿਸ ਨੂੰ ਕਿਰਪਾ ਕਰੇ ਤਿਨ ਨਾਮ ਰਤਨ ਉਪਾਇਆ। ਗੁਰਮੁਖ ਲਾਦਾ ਮਨ ਮੁਕਾ ਗਵਾਇਆ। ਤੁਧ ਆਪ ਵਿਛੋੜੇ ਆਪ ਮਿਲਾਇਆ। ਤੂ ਦਰਿਆਉ ਸਭ ਤੁਝੀ ਮਾਹੇ ਤੌਦ ਬਿਨ ਦੂਜਾ ਕੋਈ ਨਾਹੇ। ਜੀ ਜਾਨਤ ਸਭ ਤੇਰਾ ਖੇਲਾ ਵਿੰਜੋਗੀ ਮਿਲ ਵਿਛੜਿਆ ਸੰਜੋਗੀ ਮੇਲਾ। ਜੈਸ ਨੂੰ ਤੂੰ ਜਾਣਹਿ ਸੋਈ ਜਨ ਜਾਣੇ ਹਰ ਗੁਣ ਸਦੀ ਆਖ ਵਕਾਣੇ। ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਾਈ ਜੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕਿਆ ਸਭ ਹੋਏ ਤੌਦ ਬਿਨ ਦੂਜਾ ਅਵਰਨ ਕੋਏ। ਤੂੰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਅਸਾ ਮਹੱਲਾ ਪਹਿਲਾ। ਤੈਤ ਸਰਵੜੇ ਭੈਲ ਨਿਵਸਾ ਪਾਣੀ ਪਾਉਕ ਤਿਨੇ ਕੀਆਂ। ਪੰਗ ਜਮਾਂ ਪਗ ਨਾਹੀ ਚੱਲੈ ਹਮ ਦੀ ਕੰਤਾ ਡੂਬ ਯਲੇ। ਮਨੇ ਇਕ ਨਾ ਚਿਤ ਸਾ ਮੁੜ ਮੰਨਾ ਹਰ ਬਿਸਰਾਤ ਤੇਰੇ ਗੁਣ ਗਲੇ ਰਹਾਉ। ਨਾ ਹੋ ਜਾਤੀ ਸਾਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਬਿਆ। ਪਰਣਵੰਤ ਨਾਨਕ ਤਿਨ ਕੀ ਸ਼ਰਣਾ ਜਿੰਤੂ ਨਹੀਂ ਵਿਸਰਿਆ। ਅਸਾ ਮਹੱਲਾ ਪੰਜਵਾਂ। ਭਾਈ ਪ੍ਰਾਪਤ ਮਾਨੁਖ ਤੇ ਹੁਰਿਆ ਗੋਬਿੰਦ ਮਿਲਣ ਕੀ ਇਹੋ ਤੇਰੀ ਵਰਿਆ। ਅਵਰ ਕਾਜ ਤੇਰਾ ਕਿਤੈ ਨ ਕਾਮ ਮਿਲ ਸਾਥ ਸੰਗਤ ਬਚ ਕੇਵਲ ਨਾਮ।
सरम जाम लाग बहु जल तरन कह, जालम बैठता जात रंगमय कह रहाओ, जाप तप संजम धर्म ना कमाया, सेवा साधन जानिया हर राया, कहो नानक हम नीच कर्मा, शरण परे की राखो शर्मा, जाप तप संजम धर्म न कमाया, सेवा साधन जानिया हर राया, कहो नानक हम नीच कर्मा, शरण परे की राखो शर्मा। पातशाही 10वीं काव्यो बाज 35 चौपाई। हमरी करो हाथ दे रक्षा, पूर्ण होवे चित की इच्छा, तावो चरणन मन रहे हमारा, अपना जान करो प्रतिपारा। हमरे दोष सबे तुम गाओ हो, आपो हाथ दे मुहे बचाओ हो, सुखी बस है मोरो परवारा, सेवक सेख सबे करतारा, मोरो चैलेंज कर दे करिए, सब पैरन को आज संगरिए, पूर्ण होई हमारी आशा, तोर वजन की रहे प्यासा, तुम है चाट कोई अवरंद्याओ, जो बार चोस तुम ते पाओ, सेवक सीख हमारी तारिया है, चौन चौन सतरन हमारी मारिया है, आपको हाथ दे मुझे उबरिए, मरण काल का त्रास संवरिए, हुजोस्ता हमारी पचा, श्रेयस दोज जो करियो रचा, राख लियो मेरा कन्हारे, साहिब संत सहाय प्यारे, दीन बन दुष्टन के हंता, तुम हो पूरी चतुर्दश कंता, काल पे ब्रह्मा बबदरा, काल पे शिवजू अवतरा, काल पे कर विष्णु प्रकाशा, सकल काल का क्या तमाशा, जावन काल जोगी शिव कियो, वेदराज ब्रह्मा ज्योतियो, जावन काल सब लोग सवारा, नमस्कार है तय हमारा, जावन काल चक जगत बनायो, देवदाय चुन जायो, आदि अंत के अवतारा, सोई गुरु समझियो हमारा, नमस्कार तिसो की हमारी, सगल प्रजा जिन आप सवारी, शिवगन को शिवगन सगदियो, साधन को पलमो बदकियो, गाट गाट के आंतर के जानत, भले बुरे की पीर पछानत, चिटी ते कोंचरिया स्तूला, साप पर कृपा दृष्टि कुला, सांतन दोख पाए थे दुखी, सुख पाए साधन के सुखी, एक एक की पीर पछाने, गाट गाट के पटपट की जाने, जाबोत कर करा करतारा, परजादर तपती अपारा, जबा कर तो हो काबू, तुम मैं मेल दय दर सब हूँ, ये ते बदन से शब्दारे, आप अपनी बोझ उचारे, तुम सभी तेरा है निरालमा, जानत वेद वेद अरालमा, निरंकार निर्विकार निलंबो, आद अनिल अनाद असंभो, ताका मूड उचारत वेदा, जाको बेवन पावत वेदा, ताको कर पहन अनुमानत, महामूढ़ कच भेद न जानत, महादेव को कैत सदा सेव, निरंकार का चिन्हत नहीं बेव, आपो अपनी बोधय जीती, वर्णत बिन बिन तो हे तीती, तुमरा लकाम जाय पसारा, काय भेद सदा प्रथम संसारा, एका रूप अनूप स्वरूपा, रांक पायो राव कही रूपा, आंडज जर्ज सत कीनी, ओत बोझ खान बाहर दीनी, कहूँ फूल राजवाय बेटा, कहूँ सिमट पे शंकरियो केटा, सागरे श्रेष्ठ देखाए अचंबवा, आत जुगात स्वरूप स्वयंभवा, अब रचा मेरी तुम करो, सेको 12 सिख सिंगरो, 62 जेते वोट वत उत्पाता, सगल मलेच करो रणगाता, जिया स्तोज तब सरनी पर है, तिनके दुष्टुक्ति है मरे, और जावन पग परे तिहारे, तिनके तुम संगठ सपटारे, जो कल को एक बार दिए हैं,
ताके काल नकटने हैं। रचा होए ताय सब काला, दुष्ट अरिष्ट रह तत्काला। कृपा दृष्टि जाय न हरो, ताके ताप तनक मोहर हो। रिसिद घर मोह सब हुई, दोस्त चाहे त्वै सकैन कोई। एक बार जंतु मैं संभारा, काल पास तेताय उबारा। जान निर्नाम तिहारो कहाँ, दारद दुष्ट दुख तेरा। काड़ग के तमें शरण तुम्हारी, आप हाथ दे ले हो उबारी। सर्वटोर महो सहाई, दुष्ट दुख ते लेहू बचाई। काड़ग केत में शरण तुहारी, आप हाथ दे लेहो उबारी। सर्वटोर में सहाय, दुष्ट दुख ते लेहो बचाई। सवैया पाए गाए जपते तुमरे तपते, कौआ करे नहीं आनियो। राम रही पुराण पुराण, अनेक कह मत एक न मानियो। सिमरत शास्त्र वेद सवै, बहु वेद कह हम एक न जानियो। श्री अस्पान कृपा तुमरी कर मैन कहियो, सब तुहे बखानियो दोहेरा। सागल द्वार को छाड़ के तुहार द्वार। बाई गाई की लाज यस, गोविंद दास तुहार। सागल द्वार को छाड़ के तुहार द्वार। बाई गाई की लाज यस, गोविंद दास तुहार। राम कली महला तीजा आनंद। एक ओंकार सतगुर प्रसाद। आनंद भया मेरी माए, सतगुरु में पाया। सतगुरता पाया सहज सेती, मन वजिया उदाइयाँ। राग रतन परवार परिया, शब्द गाउन आइयाँ। सब दोत गाओ हरि केरा, मन जनी वसाया। काहे नानक आनंद हुआ, सतगुरु में पाया। ए मन मेरिया तू सदा रो हर नाले, हर नाल रहो तू मन मेरे। दुख सब वे सरना, अंगीकारो करे तेरा। कारज सब सवारना, सब नगला सिमरत स्वामी। सो क्यों मनो सारे, काहे नानक मन मेरे। सदा रो हर नाले, साचे साहिबा क्या नहीं घर तेरा। घर ता तेरा सब किचो है, जिस दे सो पावे। सदा सिफत सालाह तेरी, नाम मन वसाए। नाम जन की मन वसिया, वाजे शब्द गनेरे। काहे नानक सच्चे साहिब, क्या नहीं घर तेरे। साचा नाम मेरा अदारो, साचो नाम अदारो मेरा। जिन बुका सब गवाइयाँ, कर शांत सुख मन आय वसिया। जिनिचा सब पुजाइयाँ, सदा कुर्बान किता गुर विटो। जिसकी वडियाई, काहे नानक सुनो संतो। सब दरो प्यारो, साचा नाम मेरा अदारो। वाजे पंच शब्द घर सभागे, घर सभागे शब्द वाजे। कला जित करदा रहा, पांच दूत उद्वास किते। काल कुंड कुमारिया, दौर करम पाया। तुद जिनको सिनम हर के लागे, काहे नानक तां सुख हुआ। तितगार अनहद वाजे, आनंद सुनो वड भागियो। सागल मनोरथ पूरे, पार ब्रह्म प्रभ पाया। उतरे सगल विसु, दुख रोग संताप उतरे। सोनी सच्ची बाणी, संत साजन भय सरसे। पूरे गुर ते जान, सुनते पुनीत कहते पवित। सतगुर रिया भरपूर है, बिनवंत नानक गुरु चरण लागे। वाजे अनहद तुरे,
ਮੰਦਾਵਣੀ ਮਹੱਲਾ ਪੰਜਵਾਂ। ਤਾਲ ਵਿੱਚ ਤਿਲ ਵਸਤੂ ਪਾਇਓ, ਸਤ ਸੰਤੋਖ ਵਿਚਾਰੋ। अमृत नाम टाकर का पायो, जिसका सबस आधारो। जेको खावे जेको पुंचाए, तिसका होई उदारो। ऐ वस्तु तजी न जाई, नित नित रख उदारो। तम संसार चरण लग तरिए, सब नानक प्रेम पसारो। श्लोक महला पंजवा। तेरा कीता जातो नाही, मैनू जोग कीतो। मैं निर्गुणियारे को गुण नहीं, आपे तरस तरस पया मेरा मत होई। सतगुर सजन मिले नानक न मिलत जीवा। तन मन तीवे हरे, तरस पिया मेरा मत होई। सतगुरु मिलत जीवा। तन मन तीवे हरे पौड़ी। तिते तू सिमरत जिते कोई ना है, ओते तेरी रख अग्नि उदर माहे। सुन कै जम कै दूत ना तेरी चढ़ जाहे। बहुजल बिक मांस गाग और शब्द पेरो पाहे। जिनको लगी प्यास अमृत से काहे। कल महे एहो पुण गुण गोबिंद गाहे। साप सिनु कृपाल समाले, साहसा बिरता कोई न जाहे। जे आवे तुदाहे। श्लोक महला पंजवा। अंतर गुरु आराधना, जेवा जप गुरु नाम। नितरी सतगुर पेकना, श्रवणी सुनना गुरना। सतगुर सेती रति, दरगा पाई अठा। काहो नानक कृपा करे, जिसनु एवत दे। जग में ओ तम काढ़िए, वेले के महला पंजवा। रखे रखनहार आपो बारियान, गुर की पैरी पाए काच सवारियान। होवा आप दयाल मन हुन विसारियान। सात जना के संग बहुजल तारियान। साकत निंदक दुष्ट किन महे बिदारियान। तिस साहिब की टेक नानक मने माए। जिस सिमरत सुख होए, सगले दुख जा। तिस साहिब की टेक नानक मने माए। जिस सिमरत सुख होए, सगले दुख जाए। वाहिगुरु जी का खालसा, वाहिगुरु जी की तुम टाकर तुम पाए अरदास। तुमरी गत में तुम ही जान। नानक दास सदा कुरबा, तुद आगे अरदास हमार। जियो पिंड सब तेरा वाहिगुरु, कौ नानक सब तेरे वड्या। नाउ न जाने मेरा वाहिगुरु। बोलो जी वाहिगुरु। एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही दसवीं। प्रथम भगवती समर के गुरु नानक लई दयाए। फिर अंगत गुरती अमरदास रामदासी हुई सहाय।
अर्जन हर गोबिंद नाम सिमरो श्री हर राय। श्री हर कृष्ण ध्याई है जिस डिटे शब्द बचाए। तेग बहादुर सिमरिए घर नौनित आवादाय सब ताई हुई सहाय। 10वें पातशाह श्री गुरु गोबिंद सिंह साहिब जी सब ताई हुई सहाय। 10 पातशाहियां दी जोत श्री गुरु ग्रंथ साहिब जी की पौड़ दी दरदा दे अंदर बोलो जीवा। 5 प्यारे 4 साहिबजादे 40 मुक्तियां हटियां जपियां तपियां। जना ने नाम जपिया वंड के चकिया। देख चलाई तेग वाही देखिया डिट कीता। तिना प्यारियां सियारियां दी कमाई दा दे अंदर बोलो जीवा। जिन्हां सिंगां सिंगणियां ने धर्म है चिस देते। बंद बंद कटवाए कोपरियां लुहाइयां चरखड़ियां ते चढ़े। तनारियां नाल चराए गए गुरुद्वारियां दी सेवा लई कुर्बानियां कीतियां धर्म नहीं हारिया। सिक्की के सास वासा नाल निभाही। तिन्हां शहीदां सिंगां सिंगणियां दी कमाई दा दे अंदर बोलो जीवाही। 5 तख्तां सरबत गुरुद्वारियां दा दे अंदर बोलो जी वाहिगुरु। प्रेत में सरबत खालसे जी की अरदास है जी। सरबत खालसे जी को वाहिगुरु वाहिगुरु वाहिगुरु। चितावै चितावन का सदका सर्व सुख होवे। जहाँ जहाँ गुरु खालसा जी साहिब तहाँ तहाँ रचाए रियाए। देख देख पति व्यर्थ की पैज पंथ की जी श्री साहिब जी सहाय। गुरु खालसे जी के बोल वाले बोलो जी वाहिगुरु। सिक्कानू सिक्की दान केस्तान रहित दान विवेक दान विसाह दान भरोसा दान दाना सिर दान नाम दान। श्री अमृतसर जी दे दर्शन स्नान। चौकिया झंडे बोंगे जुगो जुगो अटल धर्म का जयकारा बोलो जीवा। सिकादा मन नीवा मत ऊंची मत पत दे राखी आप वाहिगुरु। हे अकाल पुरख अपनी पंते सदा सहाई दातार जियो। श्री ननकाना साहिब ते होर बेअंत गुरुद्वारे गुरदामां दे जिन्हां तू पंथ नूं विछोड़िया गया है। कुली दर्शन दीदारा ते सेवा संभाल दा दान प्यारे खालसा जी नूं बख्शो। हे निवाणियां दीवान सतगुरु निताणियां दे ताण सतगुरु। निवोटियां दे वोट सतगुरु सच्चे पिता वाहिगुरु। धन धन श्री गुरु नानक देव जी महाराज आप ते महान पवित्र स्थान गुरुद्वारा श्री जन्म स्थान ननकाना साहिब विखे। धन धन श्री गुरु ग्रंथ साहिब जी महाराज आप ते हजूरी दे विच अरदास बेनती है। पिछले पैर दीवान सज्जियां दीवान दे अंदर सोदर रहराज साहब दे पाठ होए ने। पाठ करदियां होइयां बाणी पढ़दियां होइयां आप ते बच्चियां पासों अनेक प्रकार की गलती लगी हुई जान बच्चे जान के माफ करना। आगे वास्ते शुद्ध बाणी पढ़न दा सिमरता बख्शना। धन धन श्री गुरु नानक देव जी महाराज। धन धन श्री गुरु ग्रंथ साहिब जी महाराज आप का लख लख शुक्राना। आप का ऊट आसरा लेके सरबत संगत का तिल पुल बेटा ते हाजरी दरवे की प्रवान करना। सरबत संगत नूं नाम दान बख्शना। सरबत संगत नूं रहत मर्यादा दे विच प्रतक रखना। सरबत संगत का मुश्किल आसान करना। सच्चे मेहरबान पातशाह जीओ आप की बख्शी हुई दात विचों सरबत संगत वालों कड़ा प्रसाद दा देग हाजरा जिस पावणियां करके कड़ा प्रसाद हाजर होए ने। तिन्हां दी शुद्ध बावणियां मनोकामना पूरियां करनियां। कड़ा प्रसाद अमृत है हजूर दी रस नी लायक होवे सिद्ध प्रसाद। सरबत संगत को मिले जो जी आवे सुराजी जावे कला वाहिगुरु जी की वर्ते आपते भोग लगे। भोग लग्या प्रसाद सरबत सात संगत दे विच वरताण दा आग्या बख्शना।
ਸੱਚੇ ਮਿਹਰਬਾਨ ਪਾਤਸ਼ਾਹ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਾ ਹੈ ਸੇਵਕ ਜਨ ਮਾਨੈ, ਪਰਤਕ ਗੁਰੂ ਨਿਸਤਾਰੇ। ਸੱਚੇ ਮਿਹਰਬਾਨ ਪਾਤਸ਼ਾਹ ਜੀਓ, ਆਪ ਦੇ ਚਰਨਾਂ ਦੇ ਵਿੱਚ ਬੇਅੰਤ ਸੰਗਤਾਂ ਆਪ ਦੇ ਚਰਨਾਂ ਦੇ ਵਿੱਚ ਹਾਜ਼ਰ ਹੋ ਕੇ ਅਰਦਾਸ ਬੇਨਤੀ ਕਰਦੇ ਨੇ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਜੋ ਤਕਲੀਫ ਬਿਮਾਰੀ ਸੁੱਖ ਸ਼ਾਂਤੀ ਬਖਸ਼ਣਾ, ਦਇਆ ਅਰੋਗਤਾ ਬਖਸ਼ਣਾ। ਸੱਚੇ ਮਿਹਰਬਾਨ ਪਾਤਸ਼ਾਹ ਜੀਓ, ਗੁਰਸਿੱਖ ਪਰਿਵਾਰ ਵੱਲੋਂ ਅਰਦਾਸ ਬੇਨਤੀ ਹੈ, ਸ਼ਾਇਦ ਪਰਿਵਾਰ ਨੂੰ ਸੁੱਖ ਸ਼ਾਂਤੀ ਦਇਆ ਅਰੋਗਤਾ ਬਖਸ਼ਣਾ, ਜਿਨ੍ਹਾਂ ਦੇ ਨਾਮ ਆਪ ਜਾਣਦੇ ਹੋ। ਸੱਚੇ ਮਿਹਰਬਾਨ ਪਾਤਸ਼ਾਹ ਜੀਓ, ਸਿੱਖ ਸੇਵਕ ਮਾਈ ਬਾਈ ਪੜ੍ਹਦੇ ਸੁਣਦੇ ਸਰਬਤ ਲਾਭਵਾਂਦੇ ਸਹੀ ਪਿਆਰੇ ਗੁਰਮੁਖ ਮਿਲੋ, ਜਿਨ੍ਹਾਂ ਵੇਲੇ ਆਪ ਨਾਮ ਚਿਤਾਵੇ ਸੁਖ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਬਾਣੀ ਸਰਬਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਦੇਖ ਜਿਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਇਹੋ ਬਿਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਆਪਣੀ ਸਰਣ ਰਾਖੋ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਵੇਲੇ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੁਰਾਣ ਗੁਣਤਾ। ਸੋ ਕੋ ਅਟਲ ਗੁਰ ਸੇਵੀਐ, ਐਨਸ ਸਹਿਜ ਸਵਾ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾ। ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਜਟੀਐ। ਤੁਧ ਡਿਟੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਾਟੀਐ। ਸਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਈ, ਸਭਨਾ ਦਾ ਵੇਸਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਆਪਣਾ ਗੁਰੂ ਦਿਆਏ, ਮਿਲ ਕੋ ਸਲਸੇਤੀ ਘਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨ ਜਾਈ। ਆਪਣਾ ਗੁਰੂ ਦਿਆਏ, ਮਿਲ ਕੋ ਸਲਸੇਤੀ ਘਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨ ਜਾਈ। ਸੰਤ ਹੋ ਹਰ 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 ਅਰਾਧ ਹੋ, ਹਰ ਅਰਾਧ ਸਭ ਕਿਛ ਪਾਈਐ। ਕਾਰਜ ਸਗਲੇ ਸਾਧ ਹੋ ਰਹਾਉ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਪਲ ਪਾਇਆ।
ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਪਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਵਾਹਿਗੁਰੂ, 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 ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰਤੀ ਰਖਤ ਨਸਰੀ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ, ਵਾਹਿਗੁਰੂ ਗਗਨ ਮੈਂ ਥਾਲ ਰਵ ਚੰਦ ਦੀਪਕ ਬਨ ਤਾਰ ਕਮੰਡਲ ਜਨਕ ਮੋਤੀ। ਵਾਹਿਗੁਰੂ ਧੂਪ ਮਲਿਆਨ ਲੋ ਪਵਨ ਚਵਰੋ ਕਰ ਸਗਲ ਬਨ ਰਾਈ। ਫੁਲੰਤ ਜੋਤੀ ਕੈਸੀ ਆਰਤੀ ਹੋਏ ਪਵ ਖੰਡ ਨਾ ਤਿਰ
गोपाल तेरा रिता, गोपाल तेरा रिता। वाहिगुरु जो जन तुमरी भगत करन ते दिन के काज सवार का दर सीधा मांगो कियो हमरा खुशी करे नित जियो। वाहिगुरु पुनिया चादरनी का नाच मंगो सदसी का गो पैस मंगो लावेरी एक राजन तुरी चुकेरी। वाहिगुरु करगिरी अंजंगी चंदन नाली वे मन सोरड़ फूके भगतन की छे माला बनी लीजे हो। मांगो संतन रहना मैं नाई किसी का देना। माधो कैसे बने तुम गिया पंजे उतले हो मांगे। वाहिगुरु जो सिर मांगो छूना पागियो संगलून। वाहिगुरु सिर मांगो डाले मुख दोनों वक्त शिवाले। वाहिगुरु काट मगो चौपाई सिरहाना विरला। ऊपर का मांगो खीता तीर भगत करी जन गीता। मैं नाही कीता लाभो अब। वाहिगुरु कहत कबीर मन मानिया तो हर जानिया सवैया। पाही गही जब ते तुमरे तब ते को आख तारे नहीं आन्यो। राम रहीम पुराण पुराण अनेक काहे मत एक न मन। सिमरत ससुर वेद सबे बहु वेद काहे हम एक न जान्यो। सिय से पान कृपा तुम्हारी कर मैं न गयो सब तोई पुकार तोरा। सगल द्वार को छाड़ के गयो द्वार द्वार। पाई गई की लाज अस गोविंद दास द्वार। ऐसे जन प्रताप दे दिल बढ़ियो प्रताप। दीन लपजे जे करे रहे ना संजाप। तिर कर बैसो अर्जन प्यारे तिर कर बैसो अर्जन प्यारे। सतगुरु तुम्हारे काज सवारे सतगुरु तुम्हारे काज सवारे। दुष्ट दूत परमेश्वर मारे दुष्ट दूत परमेश्वर मारे। जन की पैज राखी करतारे जन की पैज राखी करतारे। बादशाह शाह सब वस कर दी ने बादशाह शाह सब वस कर दीने। अमृत नाम महारस पीने अमृत नाम महारस पीने। निर्भय बचो भगवान निर्भय बचो भगवान। साध संगत मिल कीनो दान साध संगत मिल कीनो दान। शरण परे प्रभ अंतर जामी शरण परे प्रभ अंतर जामी। नानक ओट पगरी प्रभ स्वामी नानक ओट पगरी प्रभ स्वामी। तिर कर बैसो अर्जन प्यारे तिर कर बैसो अर्जन प्यारे। सतगुरु तुम्हारे काज सवारे सतगुरु तुम्हारे काज सवारे। नानक खल विच आया
रब फकीर को पहचाना नानक कल विच आया रब फकीर को पहचाना नानक कल विच आया रब फकीर को पहचाना धरती आकाश चाहो जिस जाना धरती आकाश चाहो जिस जाना नानक कल विच आया रब फकीर को पहचाना नानक कल विच आया रब फकीर को पहचाना फिर बाबा गया बगदाद नू फिर बाबा गया बगदाद नू बाहर जाए की आस्ताना बाहर जाए की आस्ताना नानक कल विच आया रब फकीर को पहचाना नानक कल विच आया रब फकीर को पहचाना दीती बाग निवाज कार दीती बाग निवाज कार
फकीर को पहचाना नानक कल विच आया रब फकीर को पहचाना एक बाबा काल रूप एक बाबा काल रूप दुजर बाबी मरदाना दुजर
लख खुशियाँ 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 पातशाहियाँ, लख खुशियाँ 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 पातशाहियाँ, लख खुशियाँ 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 पातशाहियाँ। जे सतगुर नदर करे, जे सतगुर नदर करे, जे सतगुर नदर करे, जे सतगुर नदर करे, लख खुशियाँ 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 पातशाहियाँ, लख खुशियाँ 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 पातशाहियाँ। सबे तो कपरापति छे आवे कात, सबे तो कपरापति छे आवे कात, जन्म पदार्थ सफल छे सचा सब खत, गुप्त मैल प्राप्ति, गुरुत मेल प्राप्ति, गुप्त मैल प्राप्ति, जिसने किया वे मात, लख खुशियाँ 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 पातशाहियाँ, लख खुशियाँ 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 पातशाहियाँ। एकस से चितलाए मेरे मन, एकस से चितलाए, एकस से चितलाए मेरे मन, एकस से चितलाए, एकस बिन सब तंत सब मिटिया मोमा, एकस बिन सब तंत एकस बिन सब तंत सब मिटिया माई, लख खुशियाँ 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 पातशाहियाँ, लख खुशियाँ खुशियाँ पातशाहियाँ। निमक कार नाम दे मेरा मन तन शीतल होए, निमक कार नाम दे मेरा मन तन शीतल होए, जिसको पूरब लिखिया तिन सब दित चरण गए, जिसको पूरब लिखिया, जिसको पूरब लिखिया, दिल सतगुर चरण गए, लख खुशियाँ खुशियाँ पातशाहियाँ, लख खुशियाँ खुशियाँ पातशाहियाँ। सफल मूरत सफला कड़ी,
सफल मुरत सफला कड़ी जी सच नाल तू संतापन गई जी हर का नाम दा बेपा कर गुर काटिया बाबा कर गुर काटिया पार लख खुशियाँ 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 पातशाहिया लख खुशियाँ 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 पातशाहिया जी सतगुर नदर करे जी सतगुर नदर करे जी सतगुर नदर करे जी सतगुर नदर करे लख खुशियाँ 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 पातशाहिया लख खुशियाँ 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 पातशाहिया तान सुहाव पवित्र चित संत सुबा तान सुहाव पवित्र चित सत सुबा टोई तिस उनो मिले जिन पूरा गुरु लुबा नानक बाता करता नानक बाता करता चित मृत न समझ लख खुशियाँ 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 पातशाहिया लख खुशियाँ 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 पातशाहिया जी सतगुर नदर करे जी सतगुर नदर करे जी सतगुर नदर करे जी सतगुर नदर करे लख खुशियाँ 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 पातशाहिया लख खुशियाँ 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 पातशाहिया सबे तो कपरापति छे आवे कहत सबे तो कपरापति छे आवे कहत जन्म पदार्थ सफल जी सच्चा सबत कत गुरत मेल परापति गुरत मेल परापति जिस लिखिया वे मात लख खुशियाँ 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 पातशाहिया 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 वाहिगुरु जी का खालसा वाहिगुरु जी की फतेह।
वाहिगुरू जी सतनाम वाहिगुरू जी करो जी कृपा सारे सतनाम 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 वाहिगुरु एक ओंकार सतनाम करता पुरख निर्भौ निर्वैर अकाल मूरत अजुनी सैभं गुर प्रसाद जप आद सच जुगाद सच है भी सच नानक होसी भी सच जप आद सच जुगाद सच है भी सच नानक होसी भी सच। नारायण नरपत नमस्कार हो नारायण नरपत नमस्कार ऐसे गुर को बल बल जाइए गुर को बल बल जाइए आप मुकत मोह तारे आप मुकत मोह तारे आप मुकत मोह तारे आप मुकत मोह तारे हो नारायण नरपत नमस्कार नारायण नरपत नमस्कार हो नारायण नरपत नमस्कार नारायण नरपत नमस्कार ऐसे गुर को बल बल जाइए ऐसे गुर को बल बल जाइए आप मुकत मोह तारे आप मुकत मोह तारे हो आप मुकत मोह तारे आप मुकत मोह तारे कमन कमन कवन गुण कहिए अंत नहीं किछ पारे अंत नहीं कुछ पारे अंत नहीं कछ पारे हो अंत नहीं कुछ पारे कवन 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 गुण कहिए अंत नहीं कुछ पारे अंत नहीं कुछ पारे हो नारायण नरपत नमस्कार नारायण नरपत नमस्कार हो नारायण नरपत नमस्कार नारायण नरपत नमस्कार ऐसे गुर को बल बल जाइए ऐसे गुर को बल बल जाइए आप मुकत मोह तारे
आप मुकत मोहे तारे, आप मुकत मोहे तारे, आप मुकत मोहे तारे। बिसम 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 ही पई है लाल गुलाल रंगारे, लाल गुलाल रंगारे। बिसम बिसम ही पई है हो लाल गुलाल रंगारे। कहो नानक संतन रस आई है, ज्यों चाख गूंगा मुस्कारे। हो नारायण नरपत नमस्कारे, नारायण नरपत नमस्कारे, हो नारायण नरपत नमस्कारे, नारायण नरपत नमस्कारे। ऐसे गुर को बल बल जाइए, ऐसे गुर को बल बल जाइए। आप मुकत मोहे तारे, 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 आप मुकत मोहे तारे। तेरे गुण बहुत मैं न जानिया, मैं मूरख किछ दी जय पणवत नानक। सुनो मेरे साहिबा डुबदा पत्थर लीजे, ऐसी लाल ऐसी लाल ऐसी लाल ऐसी लाल तुझ बिन कौन करे, तुझ बिन कौन करे। ऐसी लाल ऐसी लाल ऐसी लाल ऐसी लाल तुझ बिन कौन करे, तुझ बिन कौन करे। गरीब निवाज गुसैया मेरा मेरा, गरीब निवाज गुसैया मेरा, गरीब निवाज गुसैया मेरा पढ़ो। गरीब निवाज गुसैया मेरा, माथे छतर धरे, माथे छतर धरे। गरीब निवाज गुसैया मेरा माथे छतर धरे, माथे छतर धरे। ऐसी लाल ऐसी लाल ऐसी लाल
बिन कौन करे, तुझ बिन कौन करे। जाकी छोत जगत को लागे, जाकी छोत जगत को लागे, जाकी छोत जगत को लागे लागे, जाकी छोत जगत को लागे लागे। तो पर तू ही डरे, तो पर तू ही डरे, तो पर तू ही डरे, तो पर तू ही डरे। जाकी छोत जगत को लागे, ता पर तू ही डरे, ता पर तू ही डरे। ऐसी लाल, ऐसी लाल, ऐसी लाल, ऐसी लाल, तुझ बिन कौन करे, तुझ बिन कौन करे। नीचे ऊंच करे मेरा गोविंद, नीचे ऊंच करे मेरा गोविंद गोविंद। नीचे ऊंच करे मेरा गोविंद, गोविंद नीचे ऊंच करे हो मेरा गोविंद, नीचे ऊंच करे मेरा गोविंद। काहू ते ना डरे, मैं मूरख की के तक बात है, कोट परादी तरयारे। गुरु नानक जिन सुनिया पेख्या, से फिर गरबास ना पर यारे। नीचे ऊंच करे मेरा गोविंद, नीचे ऊंच करे मेरा गोविंद। काहू ते ना डरे, काहू ते न डरे। नीचे ऊंच करे मेरा गोविंद, काहू ते ना डरे, काहू ते ना डरे।
सारी संगत तुझ बिन कौन करे। नाम देव कबीर तिलोचन, नाम देव कबीर तिलोचन, सदना सैन तरै, सदना सैन तरै, कहे रविदास सुनो रे संतो, कह रविदास सुनो रे संतो, हर जियो ते सबे सरे, हर जियो ते सबे सरे, कहे रविदास सुनो रे संतो, हर जियो ते सबे सरे, हर जियो ते सबे सरे। ऐसी लाल, ऐसी लाल, ऐसी लाल, ऐसी लाल, तुझ बिन कौन करे। सारी संगत तुझ बिन कौन करे। गरीब निवाज गुसैया मेरा मेरा, गरीब निवाज गुसैया मेरा, गरीब निवाज गुसैया मेरा पढ़ो, गरीब निवाज गुसैया मेरा, माथे छतर धरे, माथे छतर धरे, माथे छतर धरे, माथे छतर धरे, गरीब निवाज गुसैया मेरा माथे छतर धरे, माथे छतर धरे। ऐसी लाल, ऐसी लाल, ऐसी लाल, ऐसी लाल, तुझ बिन कौन करे। तुझ बिन कौन करे। तुझ बिन कौन करे, तुझ बिन कौन तुझ बिन कौन तुझ बिन कौन करे। तुझ बिन कौन करे, तुझ बिन कौन गरीब करे। निवाज गुसैया मेरा माथे छतर तरे। गुरु प्यारी साथ संगत इनकी सेवा परवान भुलना चुका नहीं, वार वार माफी। बुला फतेह बोलो जी। वाहिगुरु जी का खालसा।
ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ ਮੇਰੇ ਮਨ ਅਨੰਦ ਭਇਆ ਜਿਉ ਮੇਰੇ ਮਨ ਅਨੰਦ ਭਇਆ ਜਿਉ ਵਜੀ ਵਧਾਈ ਮੇਰੇ ਮਨ ਅਨੰਦ ਭਇਆ ਜਿਉ ਵਜੀ ਵਧਾਈ ਘਰ ਲਾਲ ਆਇਆ ਘਰ ਲਾਲ ਆਇਆ ਪਿਆਰਾ ਘਰ ਲਾਲ ਆਇਆ ਪਿਆਰਾ ਸਭ ਤਿੱਖਾ 부ਝਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ। ਆਓ ਸਾਰੀ ਸੰਗਤ ਨਾਲ ਨਾਲ ਗਾਇਨ ਕਰੋ। ਧੰਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਦੀ ਪ੍ਰਾਪਤ ਕਰੀਏ। ਪਾਵਨ ਪੁੱਤ ਸ਼ਬਦ ਪ੍ਰਗਟ ਭਾਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ। ਆਓ ਸਾਰੀ ਸੰਗਤ ਰਲ ਕੇ ਸ਼ਬਦ ਗਾਇਨ ਕਰੀਏ। ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ। ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ। ਗੁਰ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰੇ
ਸਰਬ ਕਲਾ ਬਾਨਿਆਈ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਾਨਿਆਈ। ਪ੍ਰਗਟ ਪਈ ਸਗਲੇ ਜੋਗੇ ਅੰਤਰ, ਗੁਰ ਨਾਨਕ ਕੀ ਵਡਿਆਈ। ਪ੍ਰਗਟ ਪਈ ਸਗਲੇ ਜੋਗੇ ਅੰਤਰ, ਗੁਰ ਨਾਨਕ ਕੀ ਵਡਿਆਈ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਗਟ ਪਈ ਸਗਲੇ ਜੋਗੇ ਅੰਤਰ, ਗੁਰ ਨਾਨਕ ਕੀ ਵਡਿਆਈ। ਪ੍ਰਗਟ ਪਈ ਸਗਲੇ ਜੋਗੇ ਅੰਤਰ, ਗੁਰ ਨਾਨਕ ਕੀ ਵਡਿਆਈ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ। ਗਾਵੋ ਸੁਨੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਗਾਵੋ ਸੁਨੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਪ੍ਰਗਟ ਪਈ ਸਗਲੇ ਜੋਗੇ ਅੰਤਰ, ਗੁਰ ਨਾਨਕ ਕੀ ਵਡਿਆਈ। ਪ੍ਰਗਟ ਪਈ ਸਗਲੇ ਜੋਗੇ ਅੰਤਰ,
ਵਡਿਆਈ ਗੁਰ ਨਾਨਕ ਕੀ ਵਡਿਆਈ। ਸਾਚਾ ਸਾਹਿਬ ਅੰਮ੍ਰਿਤ ਵਡਾਈ ਭਗਤ ਵਸ਼ਲ ਦਇਆਲਾ। ਸਾਚਾ ਸਾਹਿਬ ਅੰਮ੍ਰਿਤ ਵਡਾਈ ਭਗਤ ਵਸ਼ਲ ਸੰਤਾਂ ਕੀ ਪੈਰ ਰੱਖਦਾ ਆਇਆ ਆਦ ਬਿਰਦ ਪ੍ਰਤਪਾਲਾ। ਸੰਤਾਂ ਕੀ ਪੈਰ ਰੱਖਦਾ ਆਇਆ ਆਦ ਬਿਰਦ ਪ੍ਰਤਪਾਲਾ। ਪ੍ਰਗਟ ਪਈ ਸਗਲੇ ਜੋਗ ਅੰਤਰ ਗੁਰ ਨਾਨਕ ਕੀ ਵਡਿਆਈ। ਪ੍ਰਗਟ ਪਈ ਸਗਲੇ ਜੋਗ ਅੰਤਰ ਗੁਰ ਨਾਨਕ ਕੀ ਵਡਿਆਈ। ਹਰ ਅੰਮ੍ਰਿਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ। ਹਰ ਅੰਮ੍ਰਿਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ ਗੁਣ ਗੋਬਿੰਦ ਨਿਤ ਗਾਵੋ। ਜਰਾ ਮਰਾ ਤਾਪ ਸਭ ਨਾਠਾ ਗੁਣ ਗੋਬਿੰਦ ਨਿਤ ਗਾਵੋ। ਪ੍ਰਗਟ ਪਈ ਸਗਲੇ ਜੋਗ ਅੰਤਰ ਗੁਰ ਨਾਨਕ ਕੀ ਵਡਿਆਈ। ਪ੍ਰਗਟ ਪਈ ਸਗਲੇ ਜੋਗ ਅੰਤਰ ਗੁਰ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਾਨਿਆਈ। ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਾਨਿਆਈ। ਪ੍ਰਗਟ ਪਈ ਸਗਲੇ ਜੋਗ ਅੰਤਰ ਗੁਰ ਨਾਨਕ ਕੀ
ਨਾਨਕ ਕੀ ਵਡਿਆਈ। कोई आन मिलावे मेरा प्रीतम प्यारा। कोई आन मिलावे मेरा प्रीतम प्यार। कोई आन मिलावे मेरा प्रीतम प्यार। हाँ तिस पे आप विचाई, हाँ तिस पे आप विचाई। कोई आन मिलावे मेरा प्रीतम प्यार। कोई आन मिलावे मेरा प्रीतम प्यार। हाँ तिस पे आप विचाई, हाँ तिस पे आप विचाई। कोई आन मिलावे मेरा प्रीतम प्यारा। कोई आन मिलावे मेरा प्रीतम प्यारा। दर्शन हर देखन के ताई, हर देखन के ताई। दर्शन हर देखन के ताई, हर देखन के ताई। कृपा करे ता सतगुर मिले हर हर नाम ते आई। कृपा करे ता सतगुर मिले हर हर नाम ते आई। तिस पे आप विचाई, तिस पे आप विचाई। कोई आन मिलावे मेरा प्रीतम प्यार। कोई आन मिलावे मेरा प्रीतम प्यार। हाँ तिस पे आप विचाई, हाँ तिस पे आप विचाई। कोई आन मिलावे मेरा प्रीतम प्यार। कोई आन मिलावे मेरा प्रीतम प्यारा। जे सुख दे तो तुझे है आराधी, दुख भी तुझे ते आई। जे सुख दे तो तुझे है आराधी, दुख भी तुझे ते आई।
ਜੇ ਭੁੱਖ ਤੇ ਤਖਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਜੇ ਭੁੱਖ ਤੇ ਤਖਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਤਿਸ ਪੈ ਆਪ ਵਿਚਾਈ, ਤਿਸ ਪੈ ਆਪ ਵਿਚਾਈ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰ। ਤਿਸ ਪੈ ਆਪ ਵਿਚਾਈ, ਤਿਸ ਪੈ ਆਪ ਵਿਚਾਈ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਢੋਵਾ, ਜੋ ਦੇਵੈ ਸੋ ਖਾਈ। ਪੱਖਾ ਫੇਰੀ ਪਾਣੀ ਢੋਵਾ, ਜੋ ਦੇਵੈ ਸੋ ਖਾਈ। ਤਿਸ ਪੈ ਆਪ ਵਿਚਾਈ, ਤਿਸ ਪੈ ਆਪ ਵਿਚਾਈ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰ। ਤਿਸ ਪੈ ਆਪ ਵਿਚਾਈ, ਤਿਸ ਪੈ ਆਪ ਵਿਚਾਈ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲੇ ਹੋ ਵਡਿਆਈ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ ਵਡਿਆਈ। ਨਾਨਕ ਗਰੀਬ ਢਹਿ ਪਿਆ ਦੁਆਰੇ, ਦੁਆਰੇ ਹਰ ਮੇਲ ਲਿਓ ਵਡਿਆਈ, ਹਰ ਮੇਲ ਲਿਓ ਵਡਿਆਈ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਹੋ ਵਡਿਆਈ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਹੋ ਵਡਿਆਈ।
ਵਿਚਾਈ, ਹਉ ਤਿਸ ਪੈ ਆਪ ਵਿਚਾਈ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰ। ਤਿਸ ਪੈ ਆਪ ਵਿਚਾਈ, ਤਿਸ ਪੈ ਆਪ ਵਿਚਾਈ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਵਾਹਿਗੁਰੂ ਜੀ। ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ। ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ। ਭਇਆ ਆਨੰਦ ਗੜ ਬਗਦਾਦ ਨਿਵਾਏ ਕੈ, ਮੱਕਾ ਮਦੀਨਾ ਸਭੇ ਨਿਵਾਇਆ। ਸਿੱਧ 84 ਮੰਡਲੀ, ਹਟ ਦਰਸ਼ਨ ਪਖੰਡ ਜਿਨਾਇਆ। ਸਿੱਧ 84 ਮੰਡਲੀ, ਖਟ ਦਰਸ਼ਨ ਪਖੰਡ ਜਿਨਾਇਆ। ਖਟ ਦਰਸ਼ਨ ਪਖੰਡ ਜਿਨਾਇਆ। ਖਟ ਦਰਸ਼ਨ ਪਖੰਡ ਜਨਾਇਆ। ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ। ਕਲ ਤਾਰਨ ਗੁਰ ਨਾਨਕ ਆ
ਤਾਰਨ ਗੁਰ ਨਾਨਕ ਆਇਆ ਭਇਆ ਆਨੰਦ। ਪਤਾਲਾ ਆਕਾਸ ਲੱਖ ਜੀਤੀ ਧਰਤੀ ਜਗਤ ਸੁਭਾਇਆ। ਪਤਾਲਾ ਆਕਾਸ ਲੱਖ ਜੀਤੀ ਧਰਤੀ ਜਗਤ ਸੁਭਾਇਆ। ਜੀਤੀ ਨੋ ਖੰਡ ਮੇਦਨੀ ਸਤਨਾਮ ਦਾ ਚੱਕਰ ਫਿਰਾਇਆ। ਜੀਤੀ ਨੋ ਖੰਡ ਮੇਦਨੀ ਸਤਨਾਮ ਦਾ ਚੱਕਰ ਫਿਰਾਇਆ। ਸਤਨਾਮ ਦਾ ਚੱਕਰ ਫਿਰਾਇਆ। ਸਤਨਾਮ ਦਾ ਚੱਕਰ ਫਿਰਾਇਆ ਭਇਆ ਆਨੰਦ। ਜਗਤ ਵਿੱਚ ਭਇਆ ਆਨੰਦ। ਜਗਤ ਵਿੱਚ ਕਲ ਤਾਰਨ ਗੁਰ ਨਾਨਕ ਆਇਆ। ਕਲ ਤਾਰਨ ਗੁਰ ਨਾਨਕ ਆਇਆ ਭਇਆ ਆਨੰਦ। ਦੇਵਤਾਨੋ ਰਾਖਸ਼ ਦੈਤ ਸਭ ਚਿਤ ਗੁਪਤ ਸਭ ਚਰਨੀ ਲਾਇਆ। ਦੇਵਤਾਨੋ ਰਾਖਸ਼ ਦੈਤ ਸਭ ਚਿਤ ਗੁਪਤ ਸਭ ਚਰਨੀ ਲਾਇਆ। ਇੰਦਰਾਸਨ ਅਪਸ਼ਰਾ ਰਾਗ ਰਾਗਨੀ ਮੰਗਲ ਗਾਇਆ।
ਭਇਆ ਆਨੰਦ ਜਗਤ ਵਿੱਚ ਕਾਲ ਤਾਰਨ ਗੁਰੂ ਨਾਨਕ ਆਇਆ। ਹਿੰਦੂ ਮੁਸਲਮਾਨ ਨਿਵਾਇਆ, ਹਿੰਦੂ ਮੁਸਲਮਾਨ ਨਿਵਾਇਆ, ਮਾਨ ਨਿਵਾਇਆ। ਭਇਆ ਆਨੰਦ ਜਗਤ ਵਿੱਚ ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਗੁਰੂ ਨਾਨਕ ਆਇਆ। ਗੁਰੂ ਨਾਨਕ ਆਇਆ। ਵਾਹਿਗੁਰੂ ਜੀ। ਸੋ ਇੰਨੀ ਸੇਵਾ ਪ੍ਰਵਾਨ ਕਰਨੀ, ਕੀਰਤਨ ਦੀ ਹਾਜ਼ਰੀ ਭਰਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਅਣਜਾਣ ਬੱਚੇ ਸਮਝ ਕੇ ਮਾਫ ਕਰਿਓ। ਆਓ ਸਾਰੀ ਸੰਗਤ ਪਿਆਰ ਦੇ ਨਾਲ ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਭਾਈ ਨਵਦੀਪ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਤੋਂ, ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਦਕਾ ਬਹੁਤ ਹੀ ਰਸਪਿੰਨੀ ਆਵਾਜ਼ ਦੇ ਵਿੱਚ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਸਟੇਜ ਵੱਲੋਂ ਸੰਗਤਾਂ ਵੱਲੋਂ ਇਹਨਾਂ ਦਾ ਹਾਰਦਿਕ ਤੌਰ 'ਤੇ ਧੰਨਵਾਦ। ਤੇਰੀ ਸਤ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਛੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ 550 ਸਾਲਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਅਤੇ ਵਿਸ਼ੇਸ਼ ਤੌਰ 'ਤੇ ਜੋ ਅੱਜ ਭਾਰਤ ਤੋਂ ਜਥਾ ਪਹੁੰਚਿਆ ਹੈ, ਸੋ ਜਿੰਨੀਆਂ ਵੀ ਸੰਗਤਾਂ ਇਸ ਮਹਾਨ ਪੁਰਬ 'ਤੇ ਪਹੁੰਚੀਆਂ ਹਨ, ਸੋ ਸਭਨਾਂ ਨੂੰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਨਕਾਣਾ ਸਾਹਿਬ ਦੀਆਂ ਸੰਗਤਾਂ ਵੱਲੋਂ, ਗੁਰੂ ਘਰ ਦੇ ਗ੍ਰੰਥੀ ਸਿੰਘਾਂ ਸੇਵਾਦਾਰਾਂ ਵੱਲੋਂ ਨਿਮਰਤਾ ਸਹਿਤ ਹੱਥ ਜੋੜ ਕੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੋ ਸਮਾਂ ਗੁਰੂ ਪਾਤਸ਼ਾਹ ਨੇ ਤਰਸ ਕਰਕੇ ਸਾਨੂੰ ਬਖਸ਼ਿਆ, ਇਹ ਸਮਾਂ ਸਾਡੀ ਝੋਲੀ ਪਾਇਆ। ਆਓ ਇਸ ਸਮੇਂ ਨੂੰ ਅਜਾਈ ਨਾ ਗਵਾਈਏ, ਕਿਉਂਕਿ ਇੱਕ ਬਹੁਤ ਵੱਡਾ ਮਹਾਨ ਦਿਵਸ 550 ਸਾਲਾ ਪ੍ਰਕਾਸ਼ ਪੁਰਬ ਜੋ ਸਾਡੀ ਜ਼ਿੰਦਗੀ ਵਿੱਚ ਸਾਨੂੰ ਮਨਾਉਣ ਦਾ ਇਸ ਭਾਗ ਅਵਸਰ ਪ੍ਰਾਪਤ ਹੋਇਆ ਹੈ। ਸੋ ਇਸ ਮਹਾਨ ਦਿਵਸ ਨੂੰ ਗੁਰੂ ਚਰਨਾਂ ਦੇ ਵਿੱਚ ਗੁਰਬਾਣੀ ਦੁਆਰਾ, ਗੁਰੂ ਕੀ ਸੇਵਾ ਦੁਆਰਾ ਇਸ ਨੂੰ ਬਤੀਤ ਕਰੀਏ, ਤਾਂ ਕਿ ਇੱਥੇ ਦਾ ਆਉਣਾ ਜਿਹੜਾ ਸਾਡਾ ਮਨੋਰਥ ਜਿਹੜਾ ਹੈ ਉਹ ਸਫਲਾ ਹੋ ਸਕੇ। ਸੋ ਮੈਂ ਇੱਕ ਵਾਰੀ ਫਿਰ ਆਪ ਸਮੂਹ ਸੰਗਤਾਂ ਦਾ ਤਹਿ ਦਿਲ ਧੰਨਵਾਦ ਕਰਦਾ। ਸੋ ਹੁਣ ਮੈਂ ਬੇਨਤੀ ਕਰਾਂਗਾ, ਸ਼੍ਰੋਮਣੀ ਕਮੇਟੀ ਵੱਲੋਂ ਆਏ ਜਥੇ ਦੇ ਨਾਲ ਵਿਸ਼ੇਸ਼ ਤੌਰ 'ਤੇ ਪ੍ਰਚਾਰਕ ਵੀਰ, ਗੁਰੂ ਘਰ ਦੇ ਕਥਾਵਾਚਕ ਸਰਦਾਰ ਭਾਈ ਬਹਾਦਰ ਸਿੰਘ ਜੀ ਨੂੰ ਅੱਧੇ ਘੰਟੇ ਵਾਸਤੇ ਆਪ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਕਰਨਗੇ। ਸੋ ਇਸ ਤੋਂ ਇਲਾਵਾ ਸਾਡੇ ਕੋਲ ਇੱਥੇ ਪੰਥ ਦੇ ਮਹਾਨ ਕਥਾਵਾਚਕ ਜੋ USA ਤੋਂ ਆਏ ਹਨ, ਸਤਿਕਾਰਯੋਗ ਭਾਈ ਸਾਹਿਬ ਭਾਈ ਸਰਵਨ ਸਿੰਘ ਜੀ, ਉਹ ਵੀ ਇੱਥੇ ਗੁਰੂ ਹਜ਼ੂਰ ਦਰਬਾਰ ਵਿੱਚ ਸਜੇ ਹਨ, ਉਹ ਵੀ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਇਸ ਤੋਂ ਇਲਾਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਹਜ਼ੂਰੀ ਰਾਗੀ ਭਾਈ ਕਰਨਜੀਤ ਸਿੰਘ ਜੀ, ਉਹ ਵੀ ਆਪ ਸੰਗਤਾਂ ਦੇ ਸਨਮੁਖ ਹੋ ਕੇ ਕੀਰਤਨ ਦੁਆਰਾ ਹਾਜ਼ਰੀ ਭਰਨਗੇ। ਸੋ ਬੇਨਤੀ ਹੈ ਆਪ ਸੰਗਤਾਂ ਦੇ ਚਰਨਾਂ ਵਿਖੇ
ਕਿ ਕਿਰਪਾ ਕਰਕੇ ਜਿੱਥੇ ਵੀ ਆਵਾਜ਼ ਪਹੁੰਚ ਰਹੀ ਹੈ ਗੁਰੂ ਕੇ ਦਰਬਾਰ 'ਚ ਆ ਕੇ ਸੱਜ ਕੇ ਇਲਾਹੀ ਬਾਣੀ ਕੀਰਤਨ ਦੁਆਰਾ ਆਪਣਾ ਜੀਵਨ ਸਫਲਾ ਕਰੋ ਜੀ। ਬੇਨਤੀ ਕਰਾਂਗਾ ਵੀਰ ਜੀ ਬਹਾਦਰ ਸਿੰਘ ਜੀ ਨੂੰ ਕਿ ਅੱਧੇ ਘੰਟੇ ਵਾਸਤੇ ਆਪ ਸੰਗਤਾਂ ਨੂੰ ਗੁਰਮਤਿ ਕੀ ਚਾਰਨ ਰਾਹੀਂ ਨਿਹਾਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਧੰਨ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਧੰਨ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ। ਸਹਜ ਸਮਾਵਨ ਸੰਗ ਰਹਾਉ। ਜਨ ਕੇ ਚਰਨ ਵਸੈ ਮੇਰੇ ਹੀਰੇ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ 35 ਮਹਾਂਪੁਰਖਾਂ ਦਾ ਪਾਵਨ ਪਵਿੱਤਰ ਸਵਰੂਪ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰਬਾਰ ਦੀ ਕਾਫੀ ਲੰਬੇਰੇ ਸਮੇਂ ਤੋਂ ਹਾਜ਼ਰੀ ਭਰ ਰਹੇ ਸਤ ਸੰਗੀ ਜਣੋ, ਵਡਭਾਗੇ ਹਾਂ ਸਤਿਗੁਰੂ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ। ਸਾਨੂੰ ਸਾਰਿਆਂ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ
50 ਸਾਲਾ ਪ੍ਰਕਾਸ਼ ਪੁਰਬ ਗੁਰਪੁਰਬ ਜੋ ਹੈ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਪਾਵਨ ਜਨਮ ਅਸਥਾਨ ਦੇ ਉੱਪਰ ਜੋ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਰਲ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈ ਕੇ ਮਨਾਉਣ ਦਾ ਸੁਭਾਗ ਸਮਾਂ ਸਤਿਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਹੋਇਆ ਹੈ। ਸਤਿਗੁਰੂ ਪਾਤਸ਼ਾਹ ਜੀ ਰਹਿਮਤ ਬਰਸਾਉਣ। ਬਹੁਤ ਥੋੜੇ ਸਮੇਂ ਵਿੱਚ ਇੱਕ ਸ਼ਬਦ ਦੀ ਵਿਚਾਰ ਦੇ ਨਾਲ ਆਪਾਂ ਜੁੜਨਾ ਹੈ। ਸਤਿਗੁਰੂ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ ਔਰ ਅੱਜ ਇਸ ਪਾਵਨ ਅਸਥਾਨ ਦਾ ਇਹ ਹੁਕਮ ਵੀ ਹੈ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਬਖਸ਼ਿਸ਼ ਕੀਤਾ ਹੈ। ਥੋੜਾ ਧਿਆਨ ਵਿੱਚ ਰੱਖ ਕੇ ਬੇਨਤੀ ਨੂੰ ਆਪਾਂ ਸਮਝਣ ਦਾ ਯਤਨ ਕਰਾਂਗੇ। ਕੋਈ ਵੀ ਵਿਚਾਰ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਵਿੱਚ ਕਰਨ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਅੰਦਰ ਲਵਾਈਏ ਹਾਜ਼ਰੀ। ਸਾਰੀ ਸੰਗਤ ਗੱਜ ਕੇ ਫਤਿਹ ਦੀ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਜਾਗਤਾ ਹੈ ਦਿਓ। ਆਪਾਂ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਹੈ। ਜਦੋਂ ਹੀ ਭਾਈ ਸਾਹਿਬ ਉਹਨਾਂ ਨੇ ਹੁਕਮ ਕੀਤਾ ਕਿ ਸ਼ਾਮ ਦੇ ਦੀਵਾਨ ਦੀ ਹਾਜ਼ਰੀ ਭਰਨੀ ਹੈ ਤਾਂ ਮਨ ਵਿੱਚ ਸੋਚਿਆ ਕਿ ਅੱਜ ਜੋ ਹੁਕਮ ਇਸ ਪਾਵਨ ਅਸਥਾਨ ਤੋਂ ਆਇਆ ਹੈ ਉਸ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਸੰਗਤਾਂ ਦੇ ਨਾਲ ਸਾਂਝ ਪਾਉਣੀ ਹੈ। ਪਰ ਸਬਬ ਦੇਖੋ, ਅਸੀਂ ਬੜੀ ਦੂਰੋਂ ਚੱਲ ਕਰਕੇ ਕੋਈ ਦੂਰੋਂ ਕੋਈ ਨੇੜਿਓਂ ਬੜੇ ਉਤਸ਼ਾਹ ਤੇ ਉਮਾਹ ਨਾਲ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਇਕੱਤਰ ਹੋਏ। ਪਰ ਜਦੋਂ ਹੀ ਆ ਕੇ ਨਮਸਕਾਰ ਕੀਤੀ ਤੇ ਸਤਿਗੁਰਾਂ ਦਾ ਅੱਜ ਦਾ ਹੁਕਮ ਪੜਿਆ, ਇੰਜ ਪ੍ਰਤੀਤ ਹੋਇਆ ਸਤਿਗੁਰੂ ਪਾਤਸ਼ਾਹ ਜੀ ਸੱਚਮੁੱਚ ਸਾਨੂੰ ਇਹ ਹੋਕਾ ਦੇ ਰਹੇ ਨੇ ਕਿ ਭਲਿਓ ਜਿੱਥੇ ਅਸੀਂ ਸਰੀਰਕ ਤੌਰ ਤੇ ਨਨਕਾਣਾ ਸਾਹਿਬ ਦੀ ਧਰਤੀ ਤੇ ਪਹੁੰਚੇ ਹਾਂ, ਜਿੱਥੇ ਅਸੀਂ ਸਰੀਰਕ ਤੌਰ ਤੇ ਅਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਇਕੱਤਰ ਹੋਏ ਹਾਂ, ਉੱਥੇ ਅਸੀਂ ਮਨ ਕਰਕੇ ਵੀ ਸਤਿਗੁਰੂ ਪਾਤਸ਼ਾਹ ਜੀ ਦੀਆਂ ਵਿਚਾਰਾਂ ਨਾਲ ਸਾਂਝ ਪਾਉਣ ਦਾ ਯਤਨ ਕਰੀਏ। ਸ਼ਬਦ ਹੈ ਧਨਾਸਰੀ ਰਾਗ ਦੇ ਅੰਦਰ ਮਹਲਾ 5ਵਾਂ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ ਔਰ ਸਤਿਗੁਰੂ ਪਾਤਸ਼ਾਹ ਜੀ ਨੇ ਰਹਾਉ ਦੇ ਬੰਦ ਅੰਦਰ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਜੀ ਕਹਿੰਦੇ ਠਾਕੁਰ ਗਾਈ ਹੈ ਆਤਮ ਰੰਗ। ਸ਼ਬਦ ਅਰਥ ਬੜੇ ਸਾਫ਼ ਤੇ ਸਪਸ਼ਟ ਨੇ, ਬਸ ਥੋੜਾ ਜਿਹਾ ਇਹਨੂੰ ਡੀਪਲੀ ਸਮਝਣ ਦੀ ਲੋੜ ਹੈ ਵੀ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਬਖਸ਼ਿਸ਼ ਸਾਡੇ ਤੇ ਕੀਤੀ ਹੈ। ਜਿੱਥੇ ਸਰੀਰਕ ਤੌਰ ਤੇ ਪਹੁੰਚੇ ਆ, ਸਤਿਗੁਰੂ ਜੀ ਕਹਿੰਦੇ ਪਹਿਲਾ ਕੰਮ ਤੇ ਸਿੱਖਾ ਕਰੀ ਠਾਕੁਰ ਨੂੰ ਗਾਈ। ਹੁਣ ਗਾਉਣ ਦਾ ਅਰਥ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਗੁਰੂ ਘਰ ਦੇ ਕੀਰਤਨੀ ਆਪ ਜੀ ਨਾਲ ਕੀਰਤਨ ਦੇ ਰਾਹੀਂ ਸਾਂਝ ਪਾ ਕੇ ਗਏ। ਗਾਉਣ ਦੇ ਅਰਥ ਇਕੱਲੇ ਇਹ ਨਹੀਂ ਲੈਣੇ ਕਿ ਜਿਸ ਤਰ੍ਹਾਂ ਇੱਕ ਰਾਗ ਦੇ ਵਿੱਚ ਜਾਂ ਲੈਅ ਦੇ ਵਿੱਚ ਤਾਲ ਦੇ ਵਿੱਚ ਗਾਇਆ ਜਾਂਦਾ ਉਹ ਵਿਰਲਿਆਂ ਨੂੰ ਕੀਰਤਨ ਆਉਂਦਾ, ਵੈਸੇ ਸਾਰਿਆਂ ਨੂੰ ਆਉਣਾ ਚਾਹੀਦਾ ਸੀ। ਸਾਰਿਆਂ ਨੂੰ ਮੈਂ ਪਿਛਲੇ ਦਿਨ ਇੱਕ YouTube ਤੇ ਕਿਸੇ ਵੀਰ ਦੀ ਕਲਿੱਪ ਸੁਣ ਰਿਹਾ ਸੀ ਤਾਂ ਉਹਦੇ ਵਿੱਚ ਉਹਨਾਂ ਨੇ ਬੜੀ ਕਮਾਲ ਦੀ ਗੱਲ ਕਹੀ। ਕਹਿੰਦਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜਦੋਂ ਵੀ ਗੱਲ ਚੱਲਦੀ ਆ ਭਾਈ ਮਰਦਾਨੇ ਦੀ ਚੱਲਦੀ ਆ, ਪਰ ਭਾਈ ਮਰਦਾਨੇ ਦੀ ਰਵਾਬ ਅੱਜ ਗਾਇਬ ਹੋ ਗਈ। ਚਲੋ ਇੱਕ ਅਲੱਗ ਵਿਸ਼ਾ ਆਉਣ ਵਾਲੇ ਦਿਨਾਂ 'ਚ ਆਪਾਂ ਜਿਵੇਂ ਜਿਵੇਂ ਸਤਿਗੁਰੂ ਕਿਰਪਾ ਕਰਨਗੇ ਸਾਂਝਾ ਪਾਵਾਂਗੇ। ਅੱਜ ਸਿਰਫ ਆਪਾਂ ਇੰਨਾ ਕੁ ਸਮਝੀਏ ਠਾਕੁਰ ਗਾਈ ਹੈ, ਗਾਉਣਾ ਹੈ। ਉਹ ਗਾਉਣ ਤੋਂ ਭਾਵ ਹੈ ਇੱਕ ਲੈਅ ਦੇ ਵਿੱਚ, ਇੱਕ ਰਸ ਦੇ ਵਿੱਚ ਆ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕਰਨਾ ਸ਼ੁਰੂ ਕਰੀਏ। ਠਾਕੁਰ ਦਾ ਅਰਥ ਹੈ ਮਾਲਕ, ਸੁਆਮੀ, ਜਿਹੜਾ ਸਾਡਾ ਸਾਰਿਆਂ ਦਾ ਮਾਲਕ ਹੈ। ਆਮ ਕਰਕੇ ਲੋਕ ਗਾਉਂਦੇ ਤਾਂ ਵੜਿਆਂ ਨੂੰ, ਲੋਕਾਂ ਨੇ ਗਾਉਣਾ ਤੇ ਬਹੁਤ ਜਾਣਿਆਂ ਨੂੰ ਸ਼ੁਰੂ ਕੀਤਾ। ਇਥੋਂ ਤੱਕ ਕਹਿ ਦੇਵਾਂ 33 ਕਰੋੜ ਮੰਨ ਲਏ, ਪਰ ਸੱਚ ਜਾਣਿਓ ਜਿਵੇਂ ਜਿਵੇਂ ਲੋੜ ਪੈਂਦੀ ਗਈ ਉਹ 33 ਕਰੋੜ ਚੋਂ ਇੱਕ ਵੀ ਨਾ ਵੜਿਆ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਤੂੰ ਆਪਣੇ ਮਾਲਕ ਨੂੰ ਧਿਆਇਆ ਕਰ। ਪਰ ਦੁੱਖ ਦੀ ਗੱਲ, ਇਹ ਬੰਦਾ ਮਾਇਆ ਵਿੱਚ ਵੇੜਿਆ ਹੋਣ ਕਰਕੇ ਅਫਸੋਸ ਹੈ, ਇਹ ਮਾਇਆ ਦੇ ਵਿੱਚ ਗੁਲਤਾਨ ਹੋਇਆ ਕਰਕੇ ਕਈ ਵਾਰ ਤਾਂ ਐਡੀ ਗੁਸਤਾਖੀ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ। ਜਿੱਦਾਂ ਉਹਨੂੰ ਕੋਈ ਸੂਝ ਨਹੀਂ ਨਾ ਕਿੱਥੇ ਜਾਣਾ। ਵੈਸੇ ਪਸ਼ੂ ਨੂੰ ਵੀ ਦੇਖਿਆ ਜਾਵੇ ਇੰਨੀ ਅਕਲ ਰੱਬ ਨੇ ਦਿੱਤੀ ਹੈ, ਕੀ ਖਾਣਾ, ਕੀ ਛੱਡਣਾ, ਕੀ ਪੀਣਾ, ਸਾਰਾ ਕੁਝ।
ਕਦੀ ਕਦੀ ਤਾਂ ਸਤਿਗੁਰੂ ਜੀ ਕਹਿੰਦੇ ਇੰਨੀ ਹੱਦ ਕਰ ਦਿੰਦਾ, ਇਹਦੇ ਸਾਹਮਣੇ ਪਤਾ ਹੈ ਵੀ ਜਿਹੜਾ ਜਨਮਿਆ ਉਹਨੇ ਮਰ ਜਾਣਾ ਹੈ, ਪਰ ਸਤਿਗੁਰੂ ਜੀ ਕਹਿੰਦੇ ਫਿਰ ਵੀ ਇਹ ਬੰਦੇ ਤੋਂ ਆਸ ਲਾ ਕੇ, ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਫਿਰ ਵੀ ਬੰਦਿਆਂ ਤੋਂ ਮੰਗਦਾ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ ਦੇਵਨ ਕੋ ਏਕ ਹੈ ਭਗਵਾਨ, ਇੱਕ ਅਕਾਲ ਪੁਰਖ ਹੈ ਜੋ ਸਭ ਕੁਝ ਦੇਣ ਵਾਲਾ। ਤੇ ਸਤਿਗੁਰੂ ਜੀ ਅੱਜ ਦੇ ਇਸ ਪਾਵਨ ਹੁਕਮ ਦੇ ਵਿੱਚ ਵੀ ਕਹਿੰਦੇ ਠਾਕੁਰ ਗਾਈਐ, ਗਾਉਣਾ ਠਾਕੁਰ ਨੂੰ, ਪਰ ਚੇਤੇ ਵਿੱਚ ਰੱਖਿਓ ਆਤਮ ਰੰਗ, ਜਦੋਂ ਉਹਨੂੰ ਗਾਉਣਾ ਹੈ ਆਤਮਾ ਦੇ ਰੰਗ ਤੋਂ ਗਾਉਣਾ, ਭਾਵ ਮਨ ਕਰਕੇ ਗਾਉਣਾ। ਪਰ ਮੁਆਫ ਕਰਨਾ ਪਿਆਰਿਓ, ਕਈ ਵਾਰ ਅਸੀਂ ਗਾਉਂਦੇ ਹਾਂ, ਕਈ ਵਾਰ ਮੇਰੇ ਵਰਗਾ ਸਟੇਜ ਤੇ ਬਹਿ ਕੇ ਉਹ ਗੱਲਾਂ ਬੋਲ ਵੀ ਦਿੰਦਾ ਜਿਹੜੀਆਂ ਆਪਣੇ ਜੀਵਨ ਵਿੱਚ ਨਹੀਂ ਕਮਾਈਆਂ ਹੁੰਦੀਆਂ। ਪਰ ਮੈਂ ਤੇ ਇੱਕੋ ਬੇਨਤੀ ਕਰਾਂਗਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਾਰੇ ਰਲ ਕੇ ਬੇਨਤੀ ਕਰੀਏ, ਸਤਿਗੁਰੂ ਪਾਤਸ਼ਾਹ ਐਸੀ ਦਸ਼ਾ ਬਣਾ ਦੇ ਜੋ ਤੇਰੇ ਪਾਵਨ ਅਸਥਾਨ ਤੋਂ ਅੱਜ ਇਹ ਹੁਕਮ ਸਰਵਣ ਕਰ ਰਹੇ ਹਾਂ, ਸੱਚਮੁੱਚ ਅਸੀਂ ਉਸ ਮੁਕਾਮ ਤੇ ਪਹੁੰਚ ਸਕੀਏ ਜਿਹੜਾ ਸਤਿਗੁਰੂ ਪਾਤਸ਼ਾਹ ਜੀ ਅਗਲੀ ਪੰਕਤੀ ਵਿੱਚ ਸਾਨੂੰ ਸਮਝਾਉਂਦੇ ਨੇ। ਕਹਿੰਦੇ ਸ਼ਰਣੀ ਪਾਵਨ ਨਾਮ ਧਿਆਵਨ। ਆ ਦੋ ਗੱਲਾਂ ਸਤਿਗੁਰੂ ਜੀ ਨੇ ਸਮਝਾਈਆਂ। ਕਹਿੰਦੇ ਠਾਕੁਰ ਨੂੰ ਗਾਉਣਾ, ਗਾਉਣਾ ਆਤਮਾ ਦੇ ਰੰਗ ਕਰਕੇ। ਹੁਣ ਬੰਦਾ ਸਵਾਲ ਕਰੇ ਵੀ ਆਤਮਾ ਨੂੰ ਰੰਗ ਕਿਵੇਂ ਚੜੇਗਾ? ਸਤਿਗੁਰੂ ਕਹਿੰਦੇ ਆ ਗੱਲਾਂ ਧਿਆਨ ਵਿੱਚ ਰੱਖ ਲੈ। ਇੱਕ ਤੂੰ ਸ਼ਰਨ ਵਿੱਚ ਪੈਣਾ, ਦੂਜਾ ਨਾਮ ਧਿਆਉਣਾ। ਸ਼ਰਣੀ ਪਾਵਨ ਨਾਮ ਧਿਆਵਨ। ਤੇ ਸਤਿਗੁਰੂ ਕਹਿੰਦੇ ਇਹ ਤੈਨੂੰ ਗਰੰਟੀ ਲੈ ਕੇ ਦੇਣਾ ਵੀ ਸਹਿਜ ਸਮਾਵਨ ਸੰਗ। ਜਦੋਂ ਸੰਗ ਕਰੇਗਾ ਤੇਰੀ ਆਤਮਿਕ ਅਡੋਲਤਾ ਜ਼ਰੂਰ ਬਣੇਗੀ। ਪਿਆਰਿਓ ਇੱਕ ਬੇਨਤੀ ਨੂੰ ਧਿਆਨ ਨਾਲ ਸਮਝਿਆ ਜੀ। ਕੋਈ ਬੱਚਾ ਸਕੂਲ ਜਾਵੇ, ਵਰਦੀ ਪਾਈ ਹੋਵੇ, ਸਕੂਲ ਨਾ ਜਾਵੇ, ਡਾਕਟਰ ਨਹੀਂ ਬਣੇਗਾ। ਵਰਦੀ ਪਾਈ ਸਕੂਲ ਵੀ ਚਲਿਆ ਗਿਆ, ਡਾਕਟਰ ਨਹੀਂ ਬਣੇਗਾ। ਵਰਦੀ ਪਾਈ ਸਕੂਲ ਵੀ ਚਲਿਆ ਗਿਆ, ਉੱਥੇ ਜਾ ਕੇ ਕਲਾਸ ਵੀ ਅਟੈਂਡ ਕੀਤੀ, ਪਰ ਪਿਆਰਿਓ ਸਭ ਤੋਂ ਵੱਡੀ ਗੱਲ ਕੀ ਹੈ? ਜੋ ਟੀਚਰ ਨੇ ਪੜ੍ਹਾਇਆ ਜੇ ਉਹਨੂੰ ਮਨ ਕਰਕੇ ਮੰਨ ਲਿਆ ਤੇ ਹੋ ਸਕਦਾ ਡਾਕਟਰ, ਇੰਜੀਨੀਅਰ, ਸਮਾਜ ਦੇ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਕਰਨ ਵਾਲਾ ਮਨੁੱਖ ਬਣ ਜਾਵੇਗਾ। ਪਰ ਜੇਕਰ ਉਹ ਸਕੂਲ ਵਿੱਚ ਜਾ ਕੇ ਸਾਡੇ ਵਾਂਗ ਬੈਠਾ ਰਿਹਾ, ਤੁਸੀਂ ਕਹਿਣਾ ਭਾਈ ਸਾਹਿਬ ਸਾਡੇ ਵਾਂਗ ਦਾ ਕਿ ਵਧੇਰੇ ਸਾਡਾ ਇਹੋ ਹਾਲ ਹੋ ਜਾਂਦਾ। ਕਈ ਵਾਰ ਅਸੀਂ ਜਿੱਦਾਂ ਹੁਣ ਬੜੀ ਦੂਰੋਂ ਸੰਗਤ ਆਈ, ਭਾਰਤ ਤੋਂ ਸੰਗਤ ਆਈ ਆ, ਹੋਰ ਵੀ ਵੱਖ-ਵੱਖ ਦੇਸ਼ਾਂ ਤੋਂ ਸੰਗਤ ਆ ਰਹੀ। ਕਈ ਵਾਰੀ ਇਦਾਂ ਹੁੰਦਾ ਵੀ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਆਏ, ਨਮਸਕਾਰ ਕੀਤੀ ਤੇ ਬਸ ਇੱਥੋਂ ਤੱਕ ਖਤਮ ਹੋ ਗਿਆ। ਸਤਿਗੁਰੂ ਕਹਿੰਦੇ ਨਹੀਂ, ਆਪਣੇ ਮਨ 'ਚ ਪ੍ਰਣ ਕਰ ਲੈ, ਸਹਜ ਸਮਾਵਨ ਸੰਗ ਤੱਕ ਪਹੁੰਚਣਾ। ਉਹਦੇ ਨਾਲ ਤੇਰੀ ਇੱਕ ਮਿਕਤਾ ਹੋਣੀ ਚਾਹੀਦੀ ਹੈ, ਉਹਦੇ ਨਾਲ ਤੇਰੀ ਸਾਂਝ ਬਣਨੀ ਚਾਹੀਦੀ। ਉਹ ਬਣੇਗੀ ਕਿਵੇਂ? ਉਹ ਬਣੇਗੀ ਕਿਵੇਂ? ਜੇ ਆਤਮਾ ਦੇ ਰੰਗ ਤੋਂ ਗਾਇਆ ਜਾਵੇਗਾ। ਨਹੀਂ ਤਾਂ ਸਤਿਗੁਰੂ ਜੀ ਪਾਤਸ਼ਾਹ ਜੀ ਕਹਿੰਦੇ ਪਿਆਰਿਆ ਇਦਾਂ ਨਿਵਣ ਦਾ ਕੀ ਫਾਇਦਾ? ਅਪਰਾਧੀ ਦੂਣਾ ਨਿਵੇ ਜੋ ਹੰਤਾ ਮਿਰਗਾਏ, ਸੀਸ ਨਿਵਾਇਆ ਕਿਆ ਥੀ ਹੈ। ਸਤਿਗੁਰੂ ਕਹਿੰਦੇ ਕੀ ਫਾਇਦਾ ਕੱਲੇ ਸੀਸ ਨਿਵਾਉਣ ਦਾ ਜੇ ਇਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੱਲ ਮੰਨੀ ਵੀ ਕੋਈ ਨਾ। ਮੈਂ ਇੱਕ ਬੇਨਤੀ ਕਰਾਂ, ਅਗਲੇ ਦਿਨਾਂ 'ਚ ਵੀ ਇਹ ਬੇਨਤੀਆਂ ਸਾਂਝੀਆਂ ਕਰਨੀਆਂ। ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਜਿਨ ਕੇ ਪੁਰਬ ਮਨਾਤੇ ਹੋ ਉਨਕਾ ਇਤਿਹਾਸ ਵੀ ਜਾਨੋ। ਬੜੀ ਪਿਆਰੀ ਲੱਗਦੀ ਹੈ ਗੱਲ ਵੀ ਹਾਂ, ਜਿਨ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਸੀਂ ਪੁਰਬ ਮਨਾ ਰਹੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਦਾ ਇਤਿਹਾਸ ਅਸੀਂ ਸਰਵਣ ਕਰਨਾ, ਆਉਣ ਵਾਲੇ ਦਿਨਾਂ 'ਚ ਆਪਾਂ ਸਾਂਝਾ ਵੀ ਕਰਨਾ। ਪਰ ਅਗਲੀ ਗੱਲ ਬੜੀ ਕਮਾਲ ਦੀ ਕਹੀ, ਕਹਿੰਦਾ ਜਿਨ ਕੇ ਪੁਰਬ ਮਨਾਤੇ ਹੋ ਉਨਕਾ ਇਤਿਹਾਸ ਵੀ ਜਾਨੋ, ਜਿਨ ਕੇ ਪੁਰਬ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਪ੍ਰੋਬਲਮ ਇੱਥੇ ਖੜੀ। ਹਰ ਬੰਦੇ ਦੇ ਮਨ ਦੀ ਇਹ ਲਾਲਸਾ ਹੈ, ਹਰ ਸਿੱਖ ਭਾਵਨਾ ਲੈ ਕੇ ਆਉਂਦਾ ਮੈਂ ਗੁਰੂ ਦੇ ਦਰ ਤੇ ਪ੍ਰਵਾਨ ਹੋਵਾਂ। ਪਰ ਪਿਆਰਿਓ ਪ੍ਰਵਾਨ ਹੋਇਆ ਭਲਾ ਕਿਉਂ ਨਹੀਂ ਜਾਂਦਾ? ਕਿਉਂਕਿ ਸਾਡੇ ਕੋਲ ਉਹ ਆਤਮਾ ਦਾ ਰੰਗ ਨਹੀਂ ਚੜਿਆ, ਸਾਡੇ ਅੰਦਰ ਉਹ ਭਾਵਨਾ ਨਹੀਂ ਪੈਦਾ ਹੋਈ ਜਿਸ ਭਾਵਨਾ ਨਾਲ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਧਿਆਉਣ ਦੀ ਗੱਲ ਕਰਦੇ। ਸਤਿਗੁਰੂ ਕਹਿੰਦੇ ਠਾਕੁਰ ਗਾਈਐ ਆਤਮ ਰੰਗ। ਆਤਮਾ ਦੇ ਰੰਗ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਗਾਉਣਾ ਸ਼ੁਰੂ, ਭਾਵ ਮਨ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਗਾਉਣਾ ਸ਼ੁਰੂ ਕਰ। ਅਜਿਹਾ ਨਾ ਹੋਵੇ ਮਨ ਕਿਤੇ ਹੋਰ ਤੁਰਿਆ ਫਿਰਦਾ ਹੋਵੇ, ਘੰਟਿਆਂ ਬੱਧੀ। ਕਈ ਵਾਰੀ ਬੰਦਾ ਮਾਲਾ ਜਪਦਾ ਜਪਦਾ ਘੰਟਿਆਂ ਬੱਧੀ ਟਾਈਮ ਲਗਾ ਦਿੰਦਾ। ਇਹ ਆਮ ਆਪਣੇ ਹਾਲਾਤ। ਵੈਸੇ ਇਹਦੇ ਤੋਂ ਘਬਰਾਉਣਾ ਵੀ ਨਹੀਂ ਵੀ ਇਹ ਭਾਈ ਸਾਹਿਬ ਜੀ ਨੇ ਕਹਿਤਾ ਸ਼ਾਇਦ ਹੁਣ ਛੁੱਟੀ ਮਿਲ ਜਾਵੇ। ਕਈ ਵਾਰੀ ਇਦਾਂ ਵੀ ਹੁੰਦਾ ਵੀ ਆਪਾਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਮਨ ਪਤਾ ਨਹੀਂ ਕਿੱਥੇ ਕਿੱਥੇ ਘੋੜੇ ਦੜਾ ਕੇ ਮੁੜਿਆ ਆਉਂਦਾ। ਪਤਾ ਉਦੋਂ ਲੱਗਦਾ ਜਿੰਨੀ ਨਾਮ ਧਿਆਇਆ ਗਏ ਮਸ਼ੱਕਤ
ਫਿਰ ਸੋਚਦਾ ਵੀ ਹੈ ਮੈਂ ਕਰ ਵੀ ਲਿਆ। ਸਤਿਗੁਰੂ ਨੇ ਇਸੇ ਕਰਕੇ ਕਿਹਾ ਵੀ ਇਸ ਨੂੰ ਵਿਚਾਰ ਵਿਚਾਰ ਕੇ ਪੜ੍ਹਿਆ ਕਰ। ਹੁਣ ਮੈਂ ਬੇਨਤੀ ਨੂੰ ਅੱਗੇ ਕਰਾਂ ਕਿਉਂਕਿ ਸਮਾਂ ਸੀਮਤ ਹੈ। ਆਉਣ ਵਾਲੇ ਦਿਨਾਂ 'ਚ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਬਾਰੇ ਹੋਰ ਵੀ ਜਿੱਦਾਂ ਦੀਆਂ ਵਿਚਾਰਾਂ ਹੋਣਗੀਆਂ, ਸਤਿਗੁਰੂ ਜੀ ਸੇਵਾ ਲੈਣਗੇ, ਆਪਾਂ ਕਰਦੇ ਰਵਾਂਗੇ। ਠਾਕੁਰ ਗਾਈਏ ਆਤਮ ਰੰਗ ਸ਼ਰਣੀ ਪਾਵਨ, ਨਾਮ ਧਿਆਵਨ ਸਹਿਜ ਸਮਾਵਨ ਸੰਗ। ਸਤਿਗੁਰੂ ਕਹਿੰਦੇ ਉਸ ਅਕਾਲ ਪੁਰਖ ਨਾਲ ਇੱਕ ਮਿਕ ਹੋਣਾ, ਉਹ ਕੇਵਲ ਤੇ ਕੇਵਲ ਕੱਲੇ ਬਾਤਨ ਹੀ ਅਸਮਾਨ ਗਰਾਵੇ ਵਾਲੀ ਗੱਲ ਨਾਲ ਨਹੀਂ ਹੋਣਾ। ਸਤਿਗੁਰੂ ਜੀ ਕਹਿੰਦੇ ਦਿਲੋਂ ਮੁਹੱਬਤ ਜਿਨ ਸਈ ਸੱਚਿਆ। ਗੱਲ ਇੱਥੇ ਜਾ ਕੇ ਨਿਬੜਨੀ ਹੈ। ਜਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਭਗਤ ਤੇਰੇ ਮਨ ਭਾਵਦੇ ਦਰ ਸੋਹਣ ਕੀਰਤ ਗਾਵਦੇ। ਸਤਿਗੁਰੂ ਜੀ ਕਹਿੰਦੇ ਜਿਹੜਾ ਉਹਦੀ ਕੀਰਤੀ ਨੂੰ ਗਾਉਂਦਾ ਉਹ ਅਕਾਲ ਪੁਰਖ ਵਾਹਿਗੁਰੂ ਰੱਬੀ ਦਰਗਾਹ ਵਿੱਚ ਪ੍ਰਵਾਨ ਵੀ ਉਹੀ ਹੁੰਦਾ ਜੀ। ਅਗਲੀ ਪੰਕਤੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਸਮਝਾ ਰਹੇ ਆ, ਕਹਿੰਦੇ ਜਾਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਆਮ ਕਰਕੇ ਸੂਰਮੇ ਦੀ ਪਰਿਭਾਸ਼ਾ ਉਦੋਂ ਦਿੱਤੀ ਜਾਂਦੀ ਹੈ ਜਦੋਂ ਕੋਈ ਬੰਦਾ ਫਿਜ਼ੀਕਲ ਤੌਰ ਤੇ ਕੋਈ ਜੰਗ ਲੜ ਕੇ ਜੰਗ ਜਿੱਤਦਾ ਹੈ ਜਾਂ ਫਿਰ ਜੰਗ ਦੇ ਵਿੱਚ ਸ਼ਹੀਦ ਹੋ ਜਾਂਦਾ। ਫਿਜ਼ੀਕਲ ਤੌਰ ਤੇ ਸਰੀਰਕ ਤੌਰ ਤੇ ਜੰਗ ਲੜਦਾ ਜਾਂ ਸ਼ਹੀਦ ਹੋ ਜਾਂਦਾ ਜਾਂ ਫਿਰ ਜੰਗ ਤੇ ਫਤਿਹ ਪ੍ਰਾਪਤ ਕਰਦਾ ਮੈਦਾਨੇ ਜੰਗ ਵਿੱਚ, ਅਸੀਂ ਉਹਨੂੰ ਸੂਰਮਾ ਕਹਿੰਦੇ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆਹ ਜਿਹੜੇ ਯੁੱਗ ਦੀ ਗੱਲ ਮੈਂ ਕਰ ਲੱਗਾ ਨਾ, ਜਿਸ ਯੁੱਗ ਦੇ ਵਿੱਚ ਆਤਮਿਕ ਅਡੋਲਤਾ ਬਣਦੀ ਹੈ, ਜਿਸ ਅਵਸਥਾ ਦੇ ਵਿੱਚ ਜਾ ਕੇ ਮਨੁੱਖ ਦੇ ਫੁਰਨੇ ਖਤਮ ਹੁੰਦੇ ਆ, ਸਤਿਗੁਰੂ ਜੀ ਕਹਿੰਦੇ ਉੱਥੇ ਗੱਲ ਕਿੱਦਾਂ ਦੀ ਵਾਪਰਦੀ ਆ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਜਿਹਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਉਹ ਪਿਆਰ ਵਾਲਾ ਰੰਗ ਚੜ੍ਹਦਾ ਹੈ। ਸਤਿਗੁਰੂ ਜੀ ਕਹਿੰਦੇ ਸੋ ਕਹੀਅਤ ਹੈ ਸੂਰਾ, ਸੂਰਮਾ ਉਹਨੂੰ ਕਿਹਾ ਜਾਂਦਾ ਹੈ। ਵੈਸੇ ਮੈਂ ਤੇ ਕਹਿੰਦਾ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਬਖਸ਼ਿਸ਼ਾਂ ਸਾਡੇ ਤੇ ਕਰ ਦਿੰਦੇ, ਉਹ ਤੇ ਸਾਡੀ ਨਾ ਸਮਝ ਹੈ, ਸਾਡੀ ਬੇਸਮਝ ਹੈ, ਸਾਨੂੰ ਸਮਝ ਨਹੀਂ ਲੱਗਦੀ। ਉਸ ਪਾਵਨ ਅਸਥਾਨ ਤੇ ਅਸੀਂ ਪਹੁੰਚੇ ਆ ਜਿੱਥੋਂ ਦਾ ਇਤਿਹਾਸ ਬੜਾ ਮਾਣ ਮੱਤਾ ਹੈ। ਨਨਕਾਣਾ ਸਾਹਿਬ ਦਾ ਸਾਕਾ ਆਉਣ ਵਾਲੇ ਦਿਨਾਂ ਵਿੱਚ ਆਪਾਂ ਸਾਂਝਾ ਕਰਾਂਗੇ। ਉਸ ਥਾਂ ਤੇ ਪਹੁੰਚੇ ਜਿੱਥੋਂ ਦਾ ਇਤਿਹਾਸ ਬੜਾ ਮਾਣ ਮੱਤਾ, ਉਸ ਅਸਥਾਨ ਤੇ ਪਹੁੰਚੇ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲੀ ਕਿਲਕਾਰੀ ਮਾਰੀ। ਤੇ ਮੈਂ ਕਹਿੰਦਾ ਅੱਜ ਹੁਕਮਨਾਮੇ ਦੇ ਰੂਪ ਵਿੱਚ ਸਤਿਗੁਰੂ ਜੀ ਸਾਨੂੰ ਇਹ ਸਮਝਾਉਂਦੇ ਆ, ਸਿੱਖੋ ਜੇ ਤੁਹਾਡੀ ਜ਼ੁਬਾਨ ਤੋਂ ਇਹ ਲਫ਼ਜ਼ ਨਿਕਲਦੇ ਆ 550 ਸਾਲ ਗੁਰੂ ਨਾਨਕ ਦੇ ਨਾਲ, ਤੇ ਅੱਜ ਪ੍ਰਣ ਕਰ ਲਈਏ ਵੀ ਸੱਚਮੁੱਚ ਗੁਰੂ ਨਾਨਕ ਪਾਤਸ਼ਾਹ ਤੇਰੀ ਬਾਣੀ ਤੋਂ ਬਿਨਾਂ ਜੀਵਨ ਸਾਡਾ ਅਧੂਰਾ ਹੋਏਗਾ। ਇਹ ਪ੍ਰਣ ਕਰ ਲਈਏ। ਮੈਂ ਬੇਨਤੀ ਕਰ ਰਿਹਾ ਸੀ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਸਤਿਗੁਰੂ ਕਹਿੰਦੇ ਜਿਹਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੀ ਪਾਹ ਲੱਗ ਗਈ ਨਾ, ਅਸਲ ਵਿੱਚ ਸੂਰਮਾ ਹੋ ਜੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਇੱਕ ਪਾਵਨ ਬਚਨ ਹੈ। ਸਤਿਗੁਰੂ ਜੀ ਕਹਿੰਦੇ ਚਾਰ ਵਰਨ ਚੌਹਾਂ ਕੇ ਮਰਦਨ ਖਟ ਦਰਸ਼ਨ ਕਰ ਤਲੀ ਦੇ। ਚਾਰ ਵਰਨ ਜਿਹੜੇ ਅਖੌਤੀ ਵਰਨ ਬਣਾਏ ਗਏ, ਖੱਤਰੀ ਬ੍ਰਾਹਮਣ ਸ਼ੂਦਰ ਵੈਸ਼, ਜਿਹੜੇ ਕਿਸੇ ਸਾਜ਼ਿਸ਼ ਅਧੀਨ ਘੜੇ ਗਏ। ਚਾਰ ਵਰਨ ਚੌਹਾਂ ਕੇ ਮਰਦਨ, ਜਿਹੜੇ ਆਪਣੇ ਆਪ ਨੂੰ ਚੌਹਾਂ ਦੇ ਵਿੱਚ ਵੱਡੇ ਸਮਝਦੇ ਸੀ। ਸਤਿਗੁਰੂ ਕਹਿੰਦੇ ਇਹਨਾਂ ਵਕਾਰਾਂ ਤੋਂ ਉਹ ਵੀ ਨਹੀਂ ਬਚ ਸਕੇ। ਚਾਰ ਵਰਨ ਚੌਹਾਂ ਕੇ ਮਰਦ ਖਟ ਦਰਸ਼ਨ ਕਰ ਤਲੀ ਰੇ, ਜਿਨ੍ਹਾਂ ਨੇ 6 ਸ਼ਾਸਤਰ ਲਿਖੇ ਬਚੇ ਉਹ ਵੀ ਕੋਈ ਨਹੀਂ। ਸੁੰਦਰ ਸੁਗੜ ਸਰੂਪ ਸਿਆਣੇ, ਸਤਿਗੁਰੂ ਕਹਿੰਦੇ ਜਿਹੜੇ ਆਪਣੇ ਆਪ ਨੂੰ ਸੁੰਦਰ ਸਿਆਣੇ ਸੁਗੜ ਬਹੁਤ ਵੱਡੀ ਸੂਝ ਵਾਲੇ ਸਮਝਦੇ ਸੀ, ਸਤਿਗੁਰੂ ਕਹਿੰਦੇ ਉਹ ਵੀ ਇਹਨੇ ਮੋਹ ਲਏ। ਫਿਰ ਸਤਿਗੁਰੂ ਪਾਤਸ਼ਾਹ ਆਪ ਜੀ ਉਪਦੇਸ਼ ਕੀ ਕਰਨਾ ਚਾਹੁੰਦੇ ਹੋ, ਤੇ ਰਹਾਉ ਦੇ ਬੰਦ ਵਿੱਚ ਸਤਿਗੁਰੂ ਜੀ ਹੁਣ ਸੂਰਮੇ ਦੀ ਪਰਿਭਾਸ਼ਾ ਦੇਣ ਲੱਗੇ। ਸਮਝੋ ਸਤਿਗੁਰੂ ਜੀ ਕਹਿੰਦੇ ਇਸ ਸੰਸਾਰ ਵਿੱਚ ਉਹ ਮਨੁੱਖ ਪੂਰਾ ਜਿਹਨੇ ਇਹਨਾਂ ਪੰਜਾਂ ਵਕਾਰਾਂ ਨੂੰ ਮਾਰ ਲਿਆ। ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਇਸ ਪੰਕਤੀ ਨੂੰ ਇਹਦੇ ਨਾਲ ਜੋੜ ਕੇ ਦੇਖਿਓ ਪਿਆਰਿਓ, ਜਿਹੜੀ ਮੈਂ ਬੇਨਤੀ ਅੱਗੇ ਤੁਹਾਡੇ ਨਾਲ ਸਾਂਝੀ ਕਰ ਲੱਗਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਬਦ ਵਿੱਚ। ਸਤਿਗੁਰੂ ਪਾਤਸ਼ਾਹ ਜੀ ਉੱਥੇ ਸਾਨੂੰ ਸਮਝਾ ਰਹੇ ਨੇ, ਕਹਿੰਦੇ ਜਿਨ ਮਿਲ ਮਾਰੇ ਪੰਜ ਸੂਰ ਵੀਰ ਐਸੋ ਕੌਣ ਬਲੀ ਰੇ। ਸੰਸਾਰ ਵਿੱਚ ਕਹਿੰਦੇ ਸਰੀਰਕ ਤੌਰ ਤੇ ਜੰਗ ਜਿੱਤ ਜਾਣੀ, ਸਰੀਰਕ ਤੌਰ ਤੇ ਸ਼ਹੀਦ ਹੋਣ ਵਾਲੇ ਬਹੁਤ ਮਿਲ ਜਾਣਗੇ, ਪਰ ਇਦਾਂ ਦਾ ਸੂਰਮਾ ਕੋਈ ਸੰਸਾਰ ਵਿੱਚ ਹੈ ਬਲੀ ਜਿਹਨੇ ਇਹਨਾਂ ਪੰਜਾਂ ਨੂੰ ਮਾਰਿਆ ਹੋਊਗਾ। ਤੇ ਨਾਲ ਦੀ ਨਾਲ ਸਤਿਗੁਰੂ ਜੀ ਨੇ ਪਰਿਭਾਸ਼ਾ ਵੀ ਦੇ ਦਿੱਤੀ। ਸਤਿਗੁਰੂ ਕਹਿੰਦੇ ਜਿਨ ਪੰਜ ਮਾਰ ਵਿਦਾਰ ਗੁਦਾਰੇ, ਸੋ ਪੂਰਾ ਇਹ ਕਲੀਰੇ। ਆ ਕਲੇਸ਼ ਭਰੇ ਸਮੇਂ ਵਿੱਚ ਪਿਆਰਿਓ ਪੂਰਾ ਵੀ ਉਹ ਹੈ, ਸਤਿਗੁਰੂ ਕਹਿੰਦੇ ਜਿਹਨੇ ਪੰਜਾਂ ਨੂੰ ਮਾਰ ਲਿਆ। ਤੇ ਥੋੜਾ ਸੋਚ ਕੇ ਦੇਖੋ ਪਿਆਰਿਓ, ਜਦੋਂ ਪੰਜੇ ਵਕਾਰਾਂ ਨੂੰ ਖਤਮ ਕਰ ਲਿਆ
ਫਿਰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਮਨੁੱਖ ਨੂੰ ਸੋਚਣਾ ਨਹੀਂ ਪਵੇਗਾ, ਮਨੁੱਖ ਨੂੰ ਕੋਈ ਆਸਾਂ ਨਹੀਂ ਲਾਉਣੀਆਂ ਪੈਣਗੀਆਂ ਵੀ ਮਰਨ ਤੋਂ ਬਾਅਦ ਮੈਨੂੰ ਸਵਰਗ ਮਿਲੇਗਾ ਜਾਂ ਨਰਕ 'ਚ ਜਾਵਾਂਗਾ। ਫਿਰ ਕਿਸੇ ਤੇ ਆਸ ਨਹੀਂ ਰੱਖਣੀ ਪਵੇਗੀ ਵੀ ਮੈਂ ਇਹਦੀ ਪੂਜਾ ਕਰਨਾ ਸ਼ਾਇਦ ਇਹ ਮੈਨੂੰ ਸੱਚਖੰਡ ਦੀ ਟਿਕਟ ਦਵਾਏਗਾ। ਨਹੀਂ, ਬਾਬਾ ਫਰੀਦ ਸਾਹਿਬ ਜੀ ਕਹਿੰਦੇ ਜਿਸ ਦਿਨ ਤੇਰੀ ਉਹ ਅਵਸਥਾ ਬਣ ਗਈ, ਜਿਸ ਦਿਨ ਪੰਜੇ ਵਕਾਰਾਂ ਨੂੰ, ਜਿਸ ਦਿਨ ਮਨ ਦੀਆਂ ਵਾਸ਼ਨਾਵਾਂ ਨੂੰ ਵਸ ਵਿੱਚ ਕਰ ਲਿਆ, ਉਸੇ ਦਿਨ ਕਹਿੰਦੇ ਆਜ ਮਿਲਾਵਾ ਸ਼ੇਖ ਫਰੀਦ ਟਾਕਿ ਮਕੂੰਜੜੀਆਂ ਮਨੋ ਮਚਿੰਦੜੀਆਂ। ਜਿਸ ਦਿਨ ਮਨ ਨੂੰ ਮਚਾਉਣ ਵਾਲੀਆਂ ਆਸ਼ਾਵਾਂ ਖਤਮ ਹੋ ਗਈਆਂ, ਉਸੇ ਦਿਨ ਰੱਬ ਨਾਲ ਮਿਲਾਪ। ਤੇ ਜਿਸ ਦਿਨ ਰੱਬ ਨਾਲ ਮਿਲਾਪ, ਸਤਿਗੁਰੂ ਪਾਤਸ਼ਾਹ ਕਹਿੰਦੇ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਤ ਹੈ। ਸੂਰਮੇ ਦੀ ਪਰਿਭਾਸ਼ਾ ਸਤਿਗੁਰੂ ਜੀ ਨੇ ਇਹ ਦਿੱਤੀ। ਤੇ ਅੱਗੇ ਕਹਿੰਦੇ ਆਤਮ ਜਿਣੇ, ਜਿਹੜਾ ਆਪਣੇ ਆਪ ਨੂੰ ਜਿੱਤ ਲਵੇ। ਪਿਆਰਿਓ, ਇੱਕ ਬੇਨਤੀ ਹੋਰ ਧਿਆਨ ਨਾਲ ਸਰਵਣ ਕਰਿਆ ਜੀ। ਬੰਦਾ ਦੁਨੀਆ ਤੇ ਹਰ ਇੱਕ ਇਨਸਾਨ ਨੂੰ ਫਤਿਹ ਕਰ ਲੇਗਾ, ਸਭ ਤੋਂ ਕਠਿਨ ਕੰਮ ਇਹਦੇ ਵਾਸਤੇ ਹੀ ਇਹ ਆਪਣੇ ਆਪ ਨੂੰ ਫਤਿਹ ਨਹੀਂ ਕਰ ਸਕਿਆ ਜੀ। ਦੁਨੀਆ ਤੇ ਬਹੁਤ ਇਦਾਂ ਦੇ ਭਲਵਾਨ ਮਿਲ ਜਾਣਗੇ ਤੁਹਾਨੂੰ, ਜਿਹੜੇ ਉਥੇ ਭਲਵਾਨੀ ਕਰਦੇ ਵੱਡੇ ਤੋਂ ਵੱਡੇ ਭਲਵਾਨ ਨੂੰ ਜਿੱਤ ਕਰ ਦੇਣਗੇ, ਪਰ ਕਈ ਵਾਰੀ ਅੰਦਰੋਂ ਐਸੀ ਚਿੰਤਾ, ਐਸਾ ਝੋਰਾ ਉਹਨੂੰ ਖਾ ਰਿਹਾ ਹੁੰਦਾ, ਬੰਦਾ ਉਹਨੂੰ ਮਿਲ ਕੇ 6 ਮਹੀਨਿਆਂ ਬਾਅਦ ਕਹਿੰਦਾ ਵੀ ਤੇਰਾ ਤੇ ਸਰੀਰ ਹੀ ਇਦਾਂ ਦਾ ਸੀ, ਤੇਰਾ ਇਹ ਹਾਲ ਕਿਹਨੇ ਕੀਤਾ। ਪਿਆਰਿਓ, ਬੰਦਾ ਬਾਹਰਲੇ ਨੂੰ ਫਤਿਹ ਕਰ ਸਕਦਾ, ਪਰ ਆਪਣੇ ਆਪ ਨੂੰ ਫਤਿਹ ਕਰਨਾ ਬੜਾ ਔਖਾ ਹੈ। ਸਤਿਗੁਰੂ ਕਹਿੰਦੇ ਜਿਹਨੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਰੰਗ ਲੱਗ ਗਿਆ, ਸੱਚ ਜਾਣਿਓ ਉਹ ਬਾਹਰਲੀਆਂ ਜਿੱਤਾਂ ਨੂੰ ਮਾਇਨੇ ਨਹੀਂ ਰੱਖਦਾ, ਉਹ ਆਪਣੇ ਆਪੇ ਨੂੰ ਜਿੱਤਦਾ ਹੈ। ਆਤਮ ਜਿਣੇ ਸਗਲ ਵਸ ਤਾਕੈ, ਫਿਰ ਸਾਰੇ ਕਰਮ ਇੰਦਰੇ ਗਿਆਨ ਇੰਦਰੇ, ਜਿੰਨੀਆਂ ਇਹਦੀਆਂ ਆਸ਼ਾਵਾਂ ਤ੍ਰਿਸ਼ਨਾਵਾਂ ਚਿੰਤਾਵਾਂ ਜਿੰਨੀਆਂ ਅੱਗਾਂ ਇਹਨੂੰ ਸਾੜਦੀਆਂ ਪਈਆਂ, ਸਾਰੀਆਂ ਇਹਦੇ ਵਸ ਵਿੱਚ। ਪਰ ਉਹਦੇ ਲਈ ਸ਼ਰਤ ਇਹ ਹੈ, ਇਹਨੂੰ ਗੁਰ ਵਿਦਿਆ ਦੇਣ ਵਾਲਾ ਗੁਰੂ ਪੂਰਾ ਹੋਵੇ। ਗੁਰੂ ਪੂਰਾ ਹੋਵੇ। ਕੁਸ਼ਤੀ ਕਰਨ ਨੂੰ ਤੇ ਬੜੇ ਸਿੱਖ ਜਾਂਦੇ ਆ, ਪਰ ਕਿਸੇ ਕਿਸੇ ਤੇ ਨਾਜ਼ ਹੁੰਦਾ ਵੀ ਇਹ ਬੰਦਾ ਅੱਜ ਤੱਕ ਪਿੱਠ ਨਹੀਂ ਲਵਾਉਂਦਾ, ਤੇ ਉਹਨੂੰ ਪੁੱਛੋ ਤੇਰੀ ਪਿੱਠ ਕਿਉਂ ਨਹੀਂ ਲੱਗਦੀ, ਤੈਨੂੰ ਦਾ ਕਿਹਨੇ ਸਿਖਾਏ? ਉਹ ਕਹਿੰਦਾ ਮੈਨੂੰ ਸਿਖਾਉਣ ਵਾਲਾ ਉਸਤਾਦ ਪੂਰਾ ਸੀ। ਗੁਰੂ ਕੇ ਪਿਆਰਿਓ, ਉਹਨਾਂ ਦੇ ਮਨ ਅੰਦਰ ਰੱਬ ਜੀ ਕਹਿੰਦੇ, ਗੁਰੂ ਜੀ ਕਹਿੰਦੇ ਉਹਨਾਂ ਦੇ ਅੰਦਰ ਰੱਬ ਜੀ ਦਾ ਰੰਗ ਲੱਗਦਾ, ਮਨ ਉਹਨਾਂ ਦਾ ਗੁੜਚ ਹੁੰਦਾ ਨਾਮ ਨਾਲ, ਜਿਨ੍ਹਾਂ ਦਾ ਗੁਰੂ ਪੂਰਾ ਹੋਵੇ। ਤੇ ਮੈਂ ਕਹਿੰਦਾ ਵੀ ਸਤਿਗੁਰੂ ਪਾਤਸ਼ਾਹ ਜੀ ਦੀਆਂ ਪੰਕਤੀਆਂ ਅਸੀਂ ਰੋਜ਼ ਪੜ੍ਹਨੀਆਂ। ਸਭ ਤੇ ਵੱਡਾ, ਇਦੋਂ ਵੱਡਾ, ਇਦੋਂ ਪੂਰਾ ਗੁਰੂ ਹੋਰ ਨਹੀਂ ਹੋ ਸਕਦਾ। ਇਦੋਂ ਪੂਰਾ ਗੁਰੂ ਦੁਨੀਆ ਤੇ ਕਿਸੇ ਨੂੰ ਮਿਲ ਹੀ ਨਹੀਂ ਸਕਦਾ। ਸਤਿਗੁਰੂ ਕਹਿੰਦੇ ਆਤਮ ਜਿਣੇ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਫਿਰ ਅੱਗੇ ਕਹਿੰਦੇ ਜਨ ਕੇ ਚਰਨ ਵਸੈ ਮੇਰੇ ਹੀਅਰ ਹੈ। ਆਹ ਅਰਦਾਸ ਬੇਨਤੀ ਕਰਿਆ ਕਰੀਏ, ਸਤਿਗੁਰੂ ਜੀ ਤੇਰੇ ਨਾਮ ਨੂੰ ਧਿਆਉਣ ਵਾਲੇ ਪਾਸੇ ਲੱਗਣਾ ਹੈ। ਪਰ ਸਤਿਗੁਰੂ ਜੀ ਸਾਡਾ ਮਨ ਭਟਕਦਾ ਹੈ, ਤੇ ਸਤਿਗੁਰੂ ਕਹਿੰਦੇ ਚੁੱਪ ਕਰਕੇ ਆ ਕੇ ਗੁਰੂ ਦੀ ਸ਼ਰਨ ਵਿੱਚ ਬਹਿ ਕੇ ਸਤ ਸੰਗਤ ਵਿੱਚ ਬੈਠ ਕੇ ਕਰਿਆ ਕਰ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸਤਿਗੁਰੂ ਜੀ ਕਹਿੰਦੇ ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਦੋਂ ਸਤ ਸੰਗੀਆਂ ਦਾ ਸੰਗ ਹੋਏਗਾ ਤਾਂ ਆ ਦੇਹੀ ਪਵਿੱਤਰ ਹੋਵੇਗੀ। ਹੁਣ ਦੇਹੀ ਪਵਿੱਤਰ ਹੋਣ ਦਾ ਮਤਲਬ ਕੀ ਹੈ? ਪਿਆਰਿਓ, ਇੱਕ ਸਤ ਸੰਗਤ ਹੀ ਹੈ ਜਿੱਥੇ ਮਨੁੱਖ ਨੂੰ ਇਹ ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਭਲਿਆ ਆ ਸਰੀਰ ਦੇ ਜਿਹੜੇ ਬਾਹਰੀ ਕਰਮ ਇੰਦਰੇ ਨੇ ਇਹਨਾਂ ਨੂੰ ਕੰਟਰੋਲ ਵਿੱਚ ਰੱਖਣਾ ਹੈ। ਬਾਕੀ ਤਾਂ ਵੈਸੇ ਇਹ ਸਤ ਸੰਗਤ ਸਤਿਗੁਰੂ ਜੀ ਨੇ ਬਣਾਈ ਵੀ ਮੈਨੂੰ ਲੱਗਦਾ ਇਸੇ ਕਰਕੇ ਪਾਠਸ਼ਾਲਾ ਹੈ ਸਾਡੇ ਵਾਸਤੇ। ਬਾਹਰ ਬੰਦੇ ਦਾ ਮਨ ਬੜਾ ਉਚਾਟ ਹੁੰਦਾ ਜੀ, ਬਾਹਰ ਦੀਆਂ ਦੇਖ ਕੇ ਨਾ ਆਪਾਂ ਕਹੀਏ ਵੀ ਸੰਸਾਰ ਦੀਆਂ ਵਸਤਾਂ ਦੇਖ ਕੇ ਬੜਾ ਉਚਾਟ ਹੁੰਦਾ। ਸੱਚ ਜਾਣਿਓ ਕਿੱਡਾ ਹੀ ਗੰਦਾ ਮਲੀਨ ਕਿਉਂ ਨਾ ਹੋਵੇ ਮਨੁੱਖ, ਜੇ ਇੱਕ ਵਾਰੀ ਮਨ ਕਰਕੇ ਗੁਰੂ ਦੀ ਸੰਗਤ ਵਿੱਚ ਬੈਠ ਜਾਵੇ, ਸੱਚ ਜਾਣਿਓ ਉਹਦੀ ਆ ਦੇਹ ਤੇ ਪਵਿੱਤਰ ਹੋਣੀ, ਉਹਦਾ ਮਨ ਪਵਿੱਤਰ ਹੁੰਦਾ। ਪਰ ਸਤਿਗੁਰੂ ਜੀ ਕਹਿੰਦੇ ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਇੱਥੇ ਜਨ ਕੇ ਚਰਨ ਦੇ ਅਰਥ ਸਤ ਸੰਗਤ ਕਰਨੇ। ਇੱਥੇ ਕਿਸੇ ਇੱਕ ਮਨੁੱਖ ਤੇ ਲਾ ਕੇ ਗੱਲ ਨਾ ਕਰ ਬੈਠੇ, ਕਿਉਂਕਿ ਜਨ ਨੰਨਾ ਮੁਕਤਾ ਹੈ, ਬਹੁ ਵਚਨ ਹੈ, ਬਹੁ ਵਚਨ ਹੈ। ਇੱਥੇ ਕੋਈ ਔਂਕੜ ਨਹੀਂ ਲੱਗੇ, ਇੱਕ ਵਚਨ ਦਾ ਲਖਾਇਕ ਨਹੀਂ। ਕਿਤੇ ਜਿਹਾ ਨਾ ਹੋਵੇ ਵੀ ਜਨ ਕਿਸੇ ਇੱਕ ਵਿਸ਼ੇਸ਼ ਬੰਦੇ ਨੂੰ ਸਮਝ ਕੇ ਤੇ ਉਹਦੀ ਗੱਲ ਕਰ ਦਿੱਤੀ ਜਾਵੇ। ਨਹੀਂ, ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਤੇ ਸਤਿਗੁਰੂ ਕਹਿੰਦੇ ਅਰਦਾਸ ਬੇਨਤੀ ਇਹ ਕਰਿਆ ਕਰੀਏ, ਜਨ ਕੀ ਧੂਰ ਦਿਓ ਕਿਰਪਾ ਨਿਧ। ਸਤਿਗੁਰੂ ਪਾਤਸ਼ਾਹ ਤੂੰ ਤੇ ਗੁਣਾਂ ਦਾ ਖਜ਼ਾਨਾ ਹੈ, ਤੇਰੇ ਕੋਲੇ ਤੇ ਨਿਧਾਨ ਪਏ ਨੇ, ਬਸ ਇੰਨੀ ਕੁ ਕਿਰਪਾ ਕਰ ਦੇ,
ਆ ਤੇਰੇ ਸਤ ਸੰਗੀਆਂ ਦੀ ਚਰਨ ਧੂੜ ਮੈਨੂੰ ਮਿਲ ਜਾਵੇ, ਭਾਵ ਮੇਰੇ ਅੰਦਰ ਇੰਨੀ ਕੁ ਨਿਮਰਤਾ ਆ ਜਾਵੇ, ਮੈਂ ਸੱਚਮੁੱਚ ਤੇਰੇ ਦਰ ਤੇ ਪ੍ਰਵਾਨ ਹੋ ਜਾਵਾਂ। ਤੇ ਸਭ ਤੋਂ ਵੱਡਾ ਨਾਨਕ ਕਹਿ ਸੁਖ ਇਹੀ, ਮੇਰੇ ਵਾਸਤੇ ਸਭ ਤੋਂ ਵੱਡਾ ਸੁਖ ਵੀ ਇਹੀ ਹੋਵੇਗਾ। ਕੋਸ਼ਿਸ਼ ਕਰੀਏ। ਸਤਿਗੁਰੂ ਪਾਤਸ਼ਾਹ ਜੀ ਨੇ ਜੋ ਅੱਜ ਦੇ ਇਸ ਪਾਵਨ ਹੁਕਮ ਦੇ ਵਿੱਚ ਸਾਨੂੰ ਸਮਝਾਇਆ, ਇਹਨੂੰ ਆਪਣੇ ਜੀਵਨ ਦਾ ਅੰਗ ਬਣਾ ਲਈਏ। ਆਉਣ ਵਾਲੇ ਦਿਨਾਂ ਵਿੱਚ ਆਪਾਂ ਗੁਰਮਤਿ ਵਿਚਾਰਾਂ ਹੋਰ ਵੀ ਕਰਨੀਆਂ। ਇੰਜ ਪ੍ਰਤੀਤ ਹੋਇਆ ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਇਹ ਅੱਜ ਦਾ ਹੁਕਮ ਜਿਹੜਾ ਬਖਸ਼ਿਸ਼ ਕੀਤਾ, ਜੇ ਅਸੀਂ ਮੰਨ ਲਈਏ, ਸੱਚ ਜਾਣਿਓ ਉਹ ਆਤਮਾ ਨੂੰ ਰੰਗ ਚੜ ਜਾਏਗਾ। ਜੇ ਅਸੀਂ ਇੰਨੀ ਗੱਲ ਮੰਨ ਲਈਏ ਵੀ ਠਾਕੁਰ ਗਾਈ ਆਤਮ ਰੰਗ, ਇਹ ਨਾ ਹੋਵੇ ਉਸ ਨਲਾਇਕ ਵਿਦਿਆਰਥੀ ਵਾਂਗ ਸਕੂਲ ਵਿੱਚ ਆ ਤਾਂ ਗਏ ਪਰ ਪੜ੍ਹੀਏ ਕੁਝ ਨਾ। ਕੋਸ਼ਿਸ਼ ਕਰੀਏ ਜਦੋਂ ਸਕੂਲ ਵਿੱਚ ਆ ਹੀ ਗਏ ਆ ਤਾਂ ਸਤਿਗੁਰੂ ਪਾਤਸ਼ਾਹ ਜੀ ਦੀ ਇਸ ਪਾਠਸ਼ਾਲਾ ਵਿੱਚੋਂ, ਸਤਿਗੁਰੂ ਪਾਤਸ਼ਾਹ ਜੀ ਦੇ ਇਸ ਸਕੂਲ ਵਿੱਚੋਂ, ਸਤਿਗੁਰੂ ਪਾਤਸ਼ਾਹ ਜੀ ਦੇ ਇਸ ਗਿਆਨ ਦੇ ਸਾਗਰ ਵਿੱਚ ਚੁੱਭੀ ਮਾਰ ਕੇ ਸਤਿਗੁਰੂ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਨੂੰ ਲੈਣ ਦਾ ਯਤਨ ਕਰੀਏ। ਦਿੱਤਾ ਹੋਇਆ ਸਮਾਂ ਸਮਾਪਤ ਹੈ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਕੋਟਾਨ ਕੋਟ ਸ਼ੁਕਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਬਖਸ਼ਿਸ਼ ਕੀਤੀ ਹੈ। ਆਪ ਸਰਬੱਤ ਸੰਗਤਾਂ ਦੇ ਨਾਲ ਇੱਕ ਸ਼ਬਦ ਦੀ ਵਿਚਾਰ ਦੀ ਸਾਂਝ ਪਾਈ ਹੈ। ਬੋਲਦਿਆਂ ਕਈ ਪ੍ਰਕਾਰ ਦੀਆਂ ਗਲਤੀਆਂ ਹੋਣੀਆਂ ਸੁਭਾਵਿਕ ਨੇ। ਸਤਿਗੁਰੂ ਪਾਤਸ਼ਾਹ ਜੀ ਬਖਸ਼ਣਯੋਗ ਨੇ। ਆਪ ਸਭਨਾਂ ਨੇ ਗੁਰੂ ਕੇ ਬਚਨਾਂ ਨੂੰ ਆਪਣੀ ਝੋਲੀ ਪਾ ਲੈਣਾ, ਦਾਸ ਦੀਆਂ ਭੁੱਲਾਂ ਜਾਣ ਕੇ ਛੱਡ ਦੇਣੀਆਂ। ਕਰੋ ਰਸਨਾ ਨੂੰ ਪਵਿੱਤਰ, ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਭਾਈ ਬਹਾਦਰ ਸਿੰਘ ਜੀ ਪ੍ਰਚਾਰਕ, ਜਿਨ੍ਹਾਂ ਨੇ ਬਹੁਤ ਸੁੰਦਰ ਵਿਚਾਰ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸਟੇਜ ਅਤੇ ਸੰਗਤਾਂ ਵੱਲੋਂ ਤੇ ਆਨੰਦ ਦਾ ਬਹੁਤ ਬਹੁਤ ਧੰਨਵਾਦ। ਗੁਰੂ ਪਾਤਸ਼ਾਹ ਕਿਰਪਾ ਕਰ ਤੈਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਹੁਣ ਮੈਂ ਬੇਨਤੀ ਕਰਾਂਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਗੁਰੂ ਕੇ ਕੀਰਤਨੀਏ ਭਾਈ ਕਰਨਜੀਤ ਸਿੰਘ ਜੀ ਅੱਧੇ ਘੰਟੇ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਉਹਨਾਂ ਤੋਂ ਉਪਰੰਤ USA ਤੋਂ ਆਏ ਸਤਿਕਾਰਯੋਗ ਭਾਈ ਸਰਵਨ ਸਿੰਘ ਜੀ, ਉਹ ਵੀ ਆਪ ਸੰਗਤਾਂ ਦੇ ਸਾਹਮਣੇ ਸਨਮੁਖ ਹੋ ਕੇ ਹਾਜ਼ਰੀ ਭਰਨਗੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਕਿਰਪਾ ਕਰਕੇ ਬੜੇ ਪਿਆਰ ਸਤਿਕਾਰ ਸਹਿਤ ਦੀਵਾਨ 'ਚ ਸੱਜ ਕੇ ਇਲਾਹੀ ਬਾਣੀ ਦਾ ਲਾਹਾ ਪ੍ਰਾਪਤ ਕਰੋ ਜੀ। ਬੇਨਤੀ ਕਰਾਂਗਾ ਸਤਿਕਾਰਯੋਗ ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ ਆਪ ਸੰਗਤਾਂ ਨੂੰ 30 ਮਿੰਟਾਂ ਵਾਸਤੇ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਪੈਰੀ ਸਾਸ ਜਿੰਨੀ ਵੀ ਸੰਗਤ ਬਾਹਰ ਤੋਂ ਆਈ ਹੈ, ਵਿਦੇਸ਼ਾਂ ਤੋਂ, ਭਾਰਤ ਤੋਂ, ਬੇਨਤੀ ਹੈ ਗੁਰਦੁਆਰਾ ਸਾਹਿਬ ਦੇ ਜੋ ਮੇਨ ਬਿਲਡਿੰਗ ਦਰਸ਼ਨੀ ਡਿਊੜੀ ਦੇ ਬਾਹਰ ਜੋ ਕਾਊਂਟਰ ਲੱਗੇ ਹਨ, ਜਿਨ੍ਹਾਂ ਵੀਰਾਂ ਨੇ ਗੁਰੂ ਘਰ ਦੀ ਬਿਲਡਿੰਗ ਵਾਸਤੇ, ਲੰਗਰ ਵਾਸਤੇ ਜਾਂ ਹੋਰ ਕਾਰਜਾਂ ਵਾਸਤੇ ਮਾਇਆ ਜਮ੍ਹਾਂ ਕਰਾਉਣੀ ਹੈ, ਕਿਰਪਾ ਕਰਕੇ ਰਸੀਦ ਪ੍ਰਾਪਤ ਕਰਕੇ ਆਪਣੀ ਜਿਹੜੀ ਸੇਵਾ ਹੈ, ਭੇਟਾ ਹੈ, ਕਾਊਂਟਰਾਂ 'ਤੇ ਆਪਣੀ ਜਮ੍ਹਾਂ ਕਰਾਓ। ਹੋਰ ਕਿਸੇ ਨੂੰ ਦਸਤੀ ਬਿਲਕੁਲ ਦੇਣ ਦੀ ਜਿਹੜੀ ਹੈ ਉਹ ਯਤਨ ਨਾ ਕਰੋ। ਕਾਊਂਟਰ ਲੱਗੇ ਹਨ, ਰਸੀਦ ਲੈ ਕੇ ਜਿਹੜੀ ਹੈ ਉਹ ਆਪਣੀ ਮਾਇਆ ਗੁਰੂ ਘਰ ਦੀ ਸੇਵਾ ਵਾਸਤੇ ਜਮ੍ਹਾਂ ਕਰਾਉਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਤੇਰੇ ਗੁਣ ਬਹੁਤੇ ਮੈਂ ਇੱਕ ਨਾ ਜਾਣਿਆ, ਮੈਂ ਮੂਰਖ ਕਿਸ ਦੀਜੈ, ਪ੍ਰਣਵਤ ਨਾਨਕ ਸੁਨ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਧੰਨ ਧੰਨ ਪਿਤਾ ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ,
ਤਨ ਤਨ ਗੁਰੂ ਜੀ ਨੇ ਨਾਮ ਆਰਾਧਿਆ, ਆਪ ਤਰਿਆ ਜਿਨਿ ਜਿਠਾ, ਤਿਨਾ ਲਈ ਛਡਾਏ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਸੁਨਨਾ ਪ੍ਰਭੂ ਜੀਓ ਇਕ ਲੜੀ ਬਨ ਮਾਹੇ, ਸੁਨਣਾ ਪ੍ਰਭੂ ਜੀਓ ਇਕ ਲੜੀ ਬਨ ਮਾਹੇ, ਸੁਨਣਾ ਪ੍ਰਭੂ ਜੀਓ ਇਕ ਲੜੀ ਬਨ ਮਾਹੇ। ਕਿਉਂ ਤੀਰੇਗੀ ਨਾ ਬਿਨਾ, ਕਿਉਂ ਤੀਰੇਗੀ ਨਾ ਬਿਨਾ, ਪ੍ਰਭ ਰੇ ਪਰਵਾਹੇ। ਸੁਣਨਾ ਪ੍ਰਭੂ ਜੀਓ ਇਕ ਲੜੀ ਬਨ ਮਾਹੇ, ਸੁਣਨਾ ਪ੍ਰਭੂ ਜੀਓ ਇਕ ਲੜੀ ਬਨ ਮਾਹੇ। ਤਨ ਨਾ ਬਾਜੋ ਰਹਿ ਨਾ ਸਕੇ, ਬਿਖਮ ਰਹਿਣ ਘਨੇਰੀਆਂ। ਤਨ ਨਹ ਬਾਜੋ ਰਹਿ ਨਾ ਸਕੇ, ਬਿਖਮ ਰਹਿਣ ਕਨੇਰਿਆ। ਨਹਿ ਨੀਂਦ ਆਵੇ ਪ੍ਰੇਮ ਪਾਵੇ, ਨਹਿ ਨੀਂਦ ਪਾਵੇ, ਨਹਿ ਨੀਂਦ ਆਵੇ ਪ੍ਰੇਮ ਪਾਵੇ। ਸੁਣ ਬੇਨੰਤੀ ਮੇਰਿਆ, ਤਨ ਨਾ ਬਾਜੋ ਰਹਿ ਨਾ ਸਕੇ, ਬਿਖਮ ਰਹਿਣ ਘਨੇਰੀਆਂ। ਤਨ ਨਾ ਬਾਜੋ ਰਹਿ ਨਾ ਸਕੇ, ਬਿਖਮ ਰਹਿਣ ਘਨੇਰੀਆਂ। ਨਹਿ ਨੀਂਦ ਆਵੇ ਪ੍ਰੇਮ ਪਾਵੇ, ਸੁਣ ਬੇਨੰਤੀ ਮੇਰੀਆਂ। ਨਹਿ ਨੀਂਦ ਆਵੇ ਪ੍ਰੇਮ ਪਾਵੇ, ਸੁਣ ਬੇਨੰਤੀ ਮੇਰੀਆਂ। ਸੁਣਨਾ ਪ੍ਰਭੂ ਜੀਓ ਇਕ ਲੜੀ ਬਨ ਮਾਹੇ, ਸੁਣਨਾ ਪ੍ਰਭੂ ਜੀਓ ਇਕ ਲੜੀ ਬਨ ਮਾਹੇ। ਕਿਉਂ ਤੀਰੇਗੀ ਨਾ ਬਿਨਾ, ਕਿਉਂ ਤੀਰੇਗੀ ਨਾ ਬਿਨਾ, ਪ੍ਰਭ ਰੇ ਪਰਵਾਹੇ। ਸੁਣਨਾ
कलड़ी बनवाए सुनना प्रभु जियो एक कलड़ी बनवाए। बाजो प्यारे कोई न सारे एक कलड़ी उरलाए। बाजो प्यारे कोई न सारे एक कलड़ी उरलाए। नानक सातन मिले मिलाई दिन प्रीतम दुख पाए। नानक सातन मिले मिलाई दिन प्रीतम दुख पाए। सुनना प्रभु जियो एक कलड़ी बनवाए। सुनना प्रभु जियो एक कलड़ी बनवाए। क्यों जी रहेगी ना बिना रहेगी ना बिना प्रभु वे परवाहे। सुनना प्रभु जिया एक कलड़ी बनवाए। सुनना प्रभु जिया एक कलड़ी बनवाए। एक कलड़ी बनवाए एक कलड़ी बनवाए। घर घर बाबा गाविए कर कर बाबा गाविए। कर कर बाबा गाविए कर कर बाबा गाविए। कर कर बाबा गाविए कर कर बाबा गाविए। वचन तार मेरे दंगर बाबा वचन तार मेरे दंगर बाबा। कर कर बाबा गाविए कर कर बाबा गाविए। कर कर बाबा गाविए कर कर बाबा गाविए। गंग बनारस हिंदुआ मुसलमाना मक्का काबा। गंग बनारस हिंदुआ मुसलमाना मक्का काबा।
ਮੁਸਲਮਾਨਾ ਮੱਕਾ ਕਾਬਾ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਵਜਨ ਤਾਲ ਮੇਰੇ ਜੰਗਰ ਬਾਬਾ ਵਜਨ ਤਾਲ ਮੇਰੇ ਜੰਗਰ ਬਾਬਾ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਭਗਤ ਬਚਨ ਹੋਏ ਆਇਆ ਪਤਤੀ ਉਧਾਰਨ ਅਜਬ ਅਜਾਬਾ ਭਗਤ ਬਚਨ ਹੋਏ ਆਇਆ ਪਤਤੀ ਉਧਾਰਨ ਅਜਬ ਅਜਾਬਾ ਪਤਤੀ ਉਧਾਰਨ ਅਜਬ ਅਜਾਬਾ ਪਤਤੀ ਉਦਾਰਨ ਅਜਬ ਅਜਾਬਾ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਚਾਰ ਵਰਨ ਇੱਕ ਵਰਨ ਹੋਏ ਸਾਧ ਸੰਗਤ ਮਿਲ ਹੋਏ ਤਰਾਬਾ ਚਾਰ ਵਰਨ ਇੱਕ ਵਰਨ ਹੋਏ ਸਾਧ ਸੰਗਤ ਮਿਲ ਹੋਏ ਤਰਾਬਾ ਸਾਧ ਸੰਗਤ ਮਿਲ ਹੋਏ ਤਰਾਬਾ ਚਾਰ ਵਰਨ ਇੱਕ ਵਰਨ ਹੋਏ ਸਾਧ ਸੰਗਤ ਮਿਲ ਹੋਏ ਤਰਾਬਾ ਚਾਰ ਵਰਨ ਇੱਕ ਵਰਨ ਹੋਏ ਸਾਧ ਸੰਗਤ ਮਿਲ ਹੋਏ ਤਰਾਬਾ ਸਾਧ ਸੰਗਤ ਮਿਲ ਹੋਏ ਤਰਾਬਾ ਸਾਧ ਸੰਗਤ ਮਿਲ ਹੋਏ ਤਰਾਬਾ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਵਚਨ ਤਾਲ ਮੇਰੇ ਜੰਗਰ ਬਾਬਾ ਵਚਨ ਤਾਲ ਮੇਰੇ ਜੰਗਰ ਬਾਬਾ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਘਰ ਘਰ ਬਾਬਾ ਗਾਵੀਏ ਚੰਦਨ ਵਾਸ ਬਨਾਸ ਪਤ
कर बाबा गाविए हुक्म अंदर सबको कुदरत किस दी करे जवाबा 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 यार पीर जगत गुर बाबा यार पीर जगत गुर बाबा कर कर बाबा गाविए कर कर बाबा गाविए कर कर बाबा गाविए कर कर बाबा गाविए भजन ताल मेरे दंगर बाबा भजन ताल मेरे दंगर बाबा कर कर बाबा गाविए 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 डिठे सबे थाम नहीं तुद जेया डिठे सबे थाम नहीं तुद जेया डिठे सबे थाम नहीं तुद जेया नहीं तुद जेया नहीं तुद जेया नहीं तुझ जेया नहीं तुझ जेया डिठी सपी खाव नहीं तुझ जेया डिठी सपी खाव नहीं तुझ जेया बदो पुरख विदाते दादू सोहया बदो पुरख विदाते दादू सोहया बदो पुरख विदाते बदो पुरख विदाते कानू सोया डिठी सपी ठाव नहीं तुझ जिया
तुझ जिया नहीं तुझ जिया डिठी सभी थाव नहीं तुझ जिया डिठी सभी थाव नहीं तुझ जिया बसती सगण अपार अनूप रामदासपुर बसती सगण अपार अनूप रामदासपुर बसती सगण अपार बसती सगन अपार अनूप रामदासपुर डिठी सभी थाव नहीं तुझ जिया डिठी सभी थाव नहीं तुझ जिया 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 डिठी सभी थाव नहीं तुझ जिया डिठी सभी थाव नहीं तुझ जिया हर नानक कसमल जाए लाए रामदास सर हर नानक कसमल जाए लाए रामदास सर हर नानक कसमल जाए नानक कसमल जाए नाय रामदास सर डिठी सभी थाव नहीं तुझ जिया डिठी सभी थाव नहीं तुझ जिया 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 डिठे सबे थाव नहीं तुझ जिया डिठे सबे थाव नहीं तुझ जिया डिठे सबे थाव नहीं तुझ जिया इतनी की सेवा प्रवान करनी जी दासरियां कोलों कीर्तन की हाजरी पढ़ते अनेक ही प्रकार दियां भुलां गलतियां रही होणगियां गुरु प्यारी साध संग बख्शण योग है फतेह बख्शो जी बुलाओ जी वाहिगुरु जी का खालसा वाहिगुरु जी की फतेह वाहिगुरु जी का खालसा वाहिगुरु जी की फतेह। बहुत बहुत धन्यवाद सत्कारयोग भाई साहब भाई करनजीत सिंह जी हजूरी रागी सचखंड श्री हरमंदर साहिब जी जिन्हों ने आप संगतां नूं इलाही कीर्तन द्वारा निहाल किया है। स्टेज वालों समूह संगतां वाल तिन्हां दा बहुत बहुत धन्यवाद। गुरु पातशाह किरपा करन ते इन्हां नूं चढ़दी कला जी बख्शिश करन। इसे तारे पंथ कौम दी गुरमत सिंह जी द्वारा सेवा करते रहन। सो प्यारी साध संगत जी हुण मैं बेनती करांगा अति सत्कारयोग यूएसए ते आए गुरु पातशाह का 550वां साल
ਪੁਰਬ ਮਨਾਉਣ ਵਾਸਤੇ ਭਾਈ ਸਾਹਿਬ ਭਾਈ ਸਰਵਨ ਸਿੰਘ ਜੀ ਆਪ ਸੰਗਤਾਂ ਨੂੰ ਅੱਧੇ ਘੰਟੇ ਵਾਸਤੇ ਗੁਰਮਤਿ ਵਿਚਾਰ ਰਾਹੀਂ ਨਿਹਾਲ ਕਰਨਗੇ। ਭਾਈ ਸਾਹਿਬ ਭਾਈ ਸਰਵਨ ਸਿੰਘ ਜੀ, ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਬੜੇ ਪਿਆਰ ਸਤਿਕਾਰ ਸਹਿਤ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀ। ਇੱਕ ਬੇਨਤੀ ਹੈ ਪਿਆਰੇ ਸਾਧ ਸਿੰਘ ਜੀ, ਅੰਮ੍ਰਿਤ ਵੇਲੇ ਦੀਵਾਨ ਦੇ ਵਿੱਚ ਗੁਰੂ ਪਾਤਸ਼ਾਹ ਕਿਰਪਾ ਕਰਨ ਕੱਲ੍ਹ ਸਵੇਰੇ 6 ਵਜੇ ਸ੍ਰੀ ਸੁਖਮਨੀ ਸਾਹਿਬ ਦੀ ਅਰਦਾਸ ਤੋਂ ਉਪਰੰਤ ਸ੍ਰੀ ਆਸਾ ਦੀ ਵਾਰ ਦੀ ਹਾਜ਼ਰੀ ਭਰਨਗੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਆਏ ਹਜ਼ੂਰੀ ਰਾਗੀ ਭਾਈ ਸਤਨਾਮ ਸਿੰਘ ਭਾਈ ਲਖਬੀਰ ਸਿੰਘ ਜੀ, ਅਤੇ ਉਹਨਾਂ ਦੇ ਨਾਲ ਹੀ ਤਰਨ ਤਾਰਨ ਤੋਂ ਆਏ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਨਵਦੀਪ ਸਿੰਘ ਜੀ ਆਸਾ ਦੀ ਵਾਰ ਦੀ ਹਾਜ਼ਰੀ ਭਰਨਗੇ। ਸੋ ਬੇਨਤੀ ਹੈ ਆਪ ਸਮੂਹ ਸੰਗਤਾਂ ਦੇ ਚਰਨਾਂ ਵਿਖੇ ਕਿਰਪਾ ਕਰਕੇ ਅੰਮ੍ਰਿਤ ਵੇਲੇ ਦੀਵਾਨ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨ ਜੀ। ਹੋਈਆਂ ਭੁੱਲਾਂ ਚੁੱਕਾ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮਾਈ ਭਾਈ ਵੀਰ ਬਜ਼ੁਰਗ ਗੁਰਮੁਖ ਪਿਆਰੇ ਧੰਨ ਧੰਨ ਨਾਨਕ ਨਿਰੰਕਾਰ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਹੋ, ਸਭ ਤੋਂ ਪਹਿਲਾਂ ਪਿਆਰ ਸਹਿਤ ਕਹਿ ਲਈਏ ਸਤਨਾਮ ਸ੍ਰੀ ਵਾਹਿਗੁਰੂ। ਮੈਂ ਬੇਨਤੀ ਕਰਾਂ, ਪਹਿਲਾਂ ਆਪਾਂ ਨੂੰ ਅਹਿਸਾਸ ਹੋਣਾ ਚਾਹੀਦਾ ਹੈ ਜੀ ਆਪਾਂ ਬੈਠੇ ਕਿੱਥੇ ਹਾਂ, ਉਸ ਤੋਂ ਬਾਅਦ ਕੀ ਕਰਨ ਆਏ ਹਾਂ, ਤੀਜੇ ਨੰਬਰ ਤੇ ਲੈ ਕੇ ਕੀ ਜਾਣਾ ਹੈ। ਜਿੱਥੇ ਤੁਸੀਂ ਬੈਠੇ ਹੋ ਇਹ ਕਿਹੜਾ ਸਥਾਨ ਹੈ ਜੀ? ਇਹ ਨਾਨਕ ਨਿਰੰਕਾਰ ਜੀ ਦਾ ਜਨਮ ਸਥਾਨ ਹੈ, ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ੁਭ ਆਗਮਨ ਹੋਇਆ, ਤੇ ਇੱਥੋਂ ਹੀ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋ। ਬਾਬੇ ਤਾਰੇ ਚਾਰ ਚੱਕ ਨੌਖੰਡ ਪ੍ਰਿਥਵੀ ਸੱਚਾ ਢੋ। ਮੈਂ ਕੋਈ ਬਾਹਲਾ ਵੱਡਾ ਕਥਾਵਾਚਕ ਨਹੀਂ ਹਾਂ, ਮੇਰਾ ਮਨ ਵੀ ਨਹੀਂ ਸੀ। ਜਿਨ੍ਹਾਂ ਦੇ ਘਰ ਮੈਂ ਗੁਰਮੁਖ ਪਿਆਰਿਆਂ ਦੇ ਠਹਿਰਿਆ ਹਾਂ, ਉਹਨਾਂ ਨੇ ਮੈਨੂੰ ਹੁਕਮ ਕੀਤਾ ਤੇ ਮੈਂ ਆਪ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਆ ਗਿਆ, ਨਹੀਂ ਤੇ ਸੁਣ ਕੇ ਜਾਂਦੇ ਰਹੇ ਕੀਰਤਨ। ਖੈਰ, ਸਭ ਤੋਂ ਪਹਿਲਾਂ ਗੁਰਮੁਖੋ ਗੁਰੂ ਪਿਆਰਿਓ, ਮਾਈਆਂ ਬੀਬੀਆਂ ਵੀ ਸਭ ਮੇਰੀਆਂ ਭੈਣਾਂ ਮਾਤਾਵਾਂ, ਗੱਲਾਂ ਨਾ ਕਰੋ, ਧਿਆਨ ਨਾਲ ਸਰਵਣ ਕਰੋ। ਗੁਰੂ ਨਾਨਕ ਸਾਹਿਬ ਨੂੰ ਆਪਾਂ ਕੀ ਸਮਝਦੇ ਹਾਂ? ਸਾਡੀ ਕੀ ਸ਼ਰਧਾ ਹੈ, ਕੀ ਭਾਵਨਾ ਹੈ? ਤੁਹਾਡਾ ਮਨ ਕਿੱਥੇ ਟਿਕਿਆ ਹੈ? ਇੱਕ ਪ੍ਰਸ਼ਨ ਹੈ ਮੇਰੇ ਵਾਸਤੇ ਵੀ, ਤੁਹਾਡੇ ਵਾਸਤੇ, ਸਾਰਿਆਂ ਵਾਸਤੇ, ਜਿੰਨੇ ਆਪ ਸਭ ਆਏ ਹੋ। ਮੈਂ ਇੱਕ ਪ੍ਰਸ਼ਨ ਕਰ ਰਿਹਾ ਹਾਂ ਆਪਣੇ ਆਪ ਤੇ ਵੀ, ਤੁਹਾਡੇ ਤੇ ਵੀ, ਸਭ ਤੇ। ਉਹ ਕੌਣ ਸਨ? ਸਮਝਣਾ ਤਾਂ ਔਖਾ ਹੈ। ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਬਵੇਕ ਸਤ ਸਰ, ਉਹ ਆਦ ਜੁਗਾਦੀ ਜੁਗੈ ਜੁਗ ਪੂਰਾ ਪਰਮੇਸ਼ਰ। ਉਹ ਆਪ ਰੱਬ ਆਇਆ ਸੀ, ਮੈਂ ਕੋਲੋਂ ਨਹੀਂ ਕਹਿ ਰਿਹਾ। ਗੁਰਬਾਣੀ ਪੜ੍ਹੋ, ਉਸ ਤੋਂ ਬਾਅਦ ਪ੍ਰਮਾਣਿਕ ਬਾਣੀਆਂ ਨੇ ਸਾਡੇ ਕੋਲ। ਸਾਧ ਸੰਗਤ ਜੀ, ਭਾਈ ਗੁਰਦਾਸ ਸਾਹਿਬ ਜੀ, ਭਾਈ ਨੰਦ ਲਾਲ ਸਾਹਿਬ ਜੀ, ਹੈ ਨਾ ਪ੍ਰਮਾਣਿਕ ਬਾਣੀਆਂ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਬਰਾਬਰ ਹੀ ਦਰਜਾ ਦਿੱਤਾ ਗਿਆ। ਸ਼੍ਰੀ ਹਰਿਮੰਦਰ ਸਾਹਿਬ ਤੇ ਹੋਰ ਤਖਤਾਂ ਤੇ ਇਹ ਬਾਣੀਆਂ ਆਪਾਂ ਪੜ੍ਹ ਸਕਦੇ ਹਾਂ। ਮੈਂ ਕੁਝ ਗੁਰਬਾਣੀ ਦੇ ਪ੍ਰਕਾਸ਼ ਹੇਠਾਂ ਕੋਸ਼ਿਸ਼ ਕਰਾਂਗਾ ਕਿ ਸਾਡੀ ਸਾਰਿਆਂ ਦੀ ਸ਼ਰਧਾ ਬਣੇ। ਗੁਰੂ ਨਾਨਕ ਕੌਣ ਸਨ? ਫਿਰ ਅੱਗੇ ਵਧਾਂਗੇ। ਅੱਧਾ ਘੰਟਾ ਹੈ, ਬਹੁਤ ਸਮਾਂ ਮੇਰੇ ਕੋਲ, ਮੈਂ ਨਹੀਂ ਇਹਨੂੰ ਘੱਟ ਸਮਝਦਾ। ਗੁਰੂ ਦੀ ਕਿਰਪਾ ਦਾ ਸਦਕਾ 10-10 ਮਿੰਟ ਵੀ ਲਾਈਦੇ ਨੇ। ਅਸੀਂ ਤੇ ਕੋਸ਼ਿਸ਼ ਕਰਨੀ ਕਿ ਸਾਡੀ ਸ਼ਰਧਾ ਕਿਵੇਂ ਬਣੇ, ਸੰਗਤ ਜੁੜੇ ਕਿਵੇਂ, ਸਾਡੀ ਭਾਵਨਾ ਕਿਵੇਂ ਬਣੇ, ਤੇ ਅਸੀਂ ਸਮਝੀਏ ਇਸ ਗੱਲ ਨੂੰ ਕਿ ਗੁਰੂ ਨਾਨਕ ਕੌਣ ਸਨ ਤੇ ਅਸੀਂ ਕੌਣ ਹਾਂ। ਸਾਡੇ ਵਿਚਾਲੇ ਦੂਰੀ ਕਿਉਂ ਆ ਗਈ? ਉਹਦਾ ਕਾਰਨ ਕੀ ਬਣਿਆ? ਅਸੀਂ ਗੁਰੂ ਨਾਨਕ ਤੋਂ ਦੂਰ ਕਿਉਂ ਹੋ ਗਏ? ਇਹ 2-3 ਗੱਲਾਂ ਨੇ, 2-3 ਪ੍ਰਸ਼ਨ ਨੇ। ਇਹਦਾ ਹੱਲ ਕੋਸ਼ਿਸ਼ ਕਰਾਂਗੇ ਗੁਰਬਾਣੀ ਦੇ ਪ੍ਰਕਾਸ਼ ਹੇਠਾਂ ਲੱਭਣ ਦੀ। ਦੂਜੀ ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਕਥਾ ਕਰਦਿਆਂ ਕੋਈ ਇੱਥੇ ਪੈਸਾ ਮੱਥਾ ਨਾ ਟੇਕੇ। ਮੈਂ ਕੋਈ ਤਿਆਗੀ ਨਹੀਂ ਹਾਂ, ਪਰ ਨਾਨਕਸਰ ਸੰਪਰਦਾ ਦੀ ਮਰਿਆਦਾ ਹੈ ਕਿ ਅਸੀਂ ਮੱਥਾ ਨਹੀਂ ਟਿਕਾਉਂਦੇ। ਪੈਸੇ ਤੋਂ ਬਿਨਾਂ ਸਰਦਾ ਨਹੀਂ, ਜਿੱਥੇ ਵੀ ਜਾਓ ਟਿਕਟ ਦੀ ਲੋੜ ਹੁੰਦੀ, ਲੇਕਿਨ ਇੱਕ ਇੰਤਜ਼ਾਮ ਹੁੰਦਾ, ਉਹ ਵੱਖਰਾ ਹੁੰਦਾ ਹੈ। ਮਾਇਆ ਤੋਂ ਬਿਨਾਂ ਵੀ ਨਹੀਂ ਸਰਦਾ, ਹਰ ਚੀਜ਼ ਦਾ ਸਿਸਟਮ ਹੈ। ਖੈਰ ਰਹੋ ਵਿਚਾਰ। ਗੁਰੂ ਨਾਨਕ ਆਪ ਨਾਰਾਇਣ ਕਲਾ ਧਾਰ, ਜਗ ਮਹਿ ਪਰਵਰੇ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਇਹਦੇ ਸਿੱਧੇ ਅਰਥ ਹੈ
ਅਰਥ ਬਾਹਲਾ ਕਰਨ ਦਾ ਸਮਾਂ ਨਹੀਂ ਹੈ ਕਿ ਮੈਂ ਬਹੁਤ ਵਿਸਤਾਰ ਜਾਵਾਂ। ਆਪ ਰੱਬ ਇਸ ਧਰਤੀ ਤੇ ਆਇਆ। ਹੁਣ ਅੱਗੇ ਵਧੀਏ, ਭਗਤ ਰਵਿਦਾਸ ਜੀ ਕੀ ਕਹਿੰਦੇ ਨੇ? ਗੁਰਬਾਣੀ ਹੋਰ ਜਗ੍ਹਾ ਕੀ ਕਹਿੰਦੀ ਹੈ? ਰਵਿਦਾਸ ਧਿਆਏ ਪ੍ਰਭ ਅਨੂਪ, ਗੁਰੂ ਨਾਨਕ ਦੇਵ ਗੋਬਿੰਦ ਰੂਪ। ਹੁਣ ਗੁਰੂ ਨਾਨਕ ਤੋਂ ਅੱਗੇ ਵੀ ਜਿਵੇਂ ਜਿਵੇਂ ਜੋਤ ਅੱਗੇ ਟਿਕਦੀ ਗਈ ਹੈ, ਸਾਰੇ ਗੁਰੂ ਸਾਹਿਬਾਨ ਵਾਸਤੇ ਸਾਡਾ ਕੀ ਵਿਚਾਰ ਹੈ, ਅਸੀਂ ਕੀ ਸੋਚਦੇ? ਗੁਰੂ ਸਾਹਿਬ ਕਹਿੰਦੇ ਨੇ, ਗੁਰਬਾਣੀ ਤੋਂ ਬਾਹਰ ਨਹੀਂ ਜਾਵਾਂਗਾ, ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਨ। ਸਮਾਂ ਜਿੰਨਾ ਕੁ ਹੁੰਦਾ ਉਹਦੇ ਅੰਦਰ ਰਹਿਣਾ ਹੈ। ਹੁਣ ਭਾਈ ਸਾਹਿਬ, ਭਾਈ ਨੰਦ ਲਾਲ ਸਾਹਿਬ ਦਾ ਮੈਂ ਜ਼ਿਕਰ ਕਰਦਾ ਹਾਂ। ਤੁਹਾਡੇ ਵਿੱਚ ਬਹੁਤ ਗੁਰਮੁਖ ਪਿਆਰੇ ਬੈਠੇ ਨੇ, ਕਾਬਲ ਕੰਧਾਰ ਦੇ ਹੋਣਗੇ। ਮੈਨੂੰ ਜ਼ਿਆਦਾ ਫਾਰਸੀ ਨਹੀਂ ਆਉਂਦੀ, ਪਰ ਜਿੰਨੀ ਕੁ ਮੈਨੂੰ ਚਾਹੀਦੀ ਸੀ ਮੈਂ ਸੰਥਿਆ ਲਈ ਹੈ। ਜਿੰਨੀ ਕੁ ਬਾਣੀ ਭਾਈ ਨੰਦ ਲਾਲ ਸਾਹਿਬ ਦੀ, ਹੋਰ ਜੜ ਨਹੀਂ ਫਾਰਸੀ ਦੀ, ਆਪਾਂ ਨੂੰ ਕੋਈ ਗਿਆਨ ਨਹੀਂ ਹੈਗਾ, ਉਹ ਸਮਝ ਆਣਗੇ। ਸਿਰਫ 2 ਪੰਕਤੀਆਂ ਮੈਂ ਬੋਲਾਂਗਾ। ਗੁਰੂ ਨਾਨਕ ਆਮਦ ਨਾਰਾਇਣ ਸਰੂਪ, ਹੁਮਾਨਾ ਨਿਰੰਜਨ ਨਿਰੰਕਾਰ ਰੂਪ। ਇਹਨੂੰ ਮੈਂ ਪੰਜਾਬੀ ਅਰਥ ਕਰ ਦੇਣਾ। ਆਪ ਵਾਹਿਗੁਰੂ ਉਸਤਤ ਕੀਤੀ, ਨਾਨਕ ਰੂਪ ਵਟਾਇਆ, ਅਕਾਲ ਪੁਰਖ ਨੂੰ ਇੱਛਾ ਹੋਈ, ਦਰਸ਼ਨ ਕਰਨਾ ਚਾਹਿਆ। ਹੋਰ ਕਈਆਂ ਨੇ ਲਿਖੇ ਨੇ, ਨੂਰ ਰੱਬ ਉਹ ਸਾਈਂ ਮੇਰਾ, ਗੁਰੂ ਨਾਨਕ ਸਦਵਾਇਆ, ਨੂਰੋ ਨੂਰ ਹੋਏ ਸਭ ਆਲਮ, ਜਾਂ ਧਰਤੀ ਤੇ ਆਇਆ। ਕੋਈ ਸੰਤ ਕਹਿ ਰਿਹਾ ਹੈ, ਕੋਈ ਕਹਿੰਦਾ ਹੈ ਗੁਰੂ ਹੈ। ਉਹ ਭਾਵਨਾ ਅਧੂਰੀ ਹੈ। ਇੱਥੋਂ ਤੁਰੇ ਹੋ, ਮੈਂ ਮਿਸਾਲ ਇਸੇ ਦੇਸ਼ ਦੀ ਦੇ ਦਿੰਦਾ। ਸਾਡੇ ਲਈ ਬੜੀ ਮਹਾ ਪਵਿੱਤਰ ਧਰਤੀ ਹੈ। ਜੇ ਆਪਾਂ ਰਸਤੇ 'ਚ ਰੁਕ ਗਏ ਤੇ ਆਪਣੀ ਮੰਜ਼ਿਲ ਤੱਕ ਕਿਵੇਂ ਪਹੁੰਚਾਂਗੇ? ਇਹ ਸ਼ਰਧਾ ਹੀ ਅਧੂਰੀ ਰਹੀ। ਅਸੀਂ ਗੁਰੂ ਨਾਨਕ ਸਾਹਿਬ ਪ੍ਰਤੀ ਇਹ ਸ਼ਰਧਾ ਨਾ ਬਣਾਈ ਕਿ ਸਾਡਾ ਗੁਰੂ ਆਪ ਪਰਮਾਤਮਾ ਦਾ ਰੂਪ ਹੈ, ਤਾਂ ਅਧੂਰੀ ਸ਼ਰਧਾ ਹੈ। ਉਹਨਾਂ ਨੇ ਕੁਝ ਕੰਮ ਐਸੇ ਕੀਤੇ ਨੇ ਇਸ ਧਰਤੀ ਤੇ, ਉਹ ਪਰਮਾਤਮਾ ਹੀ ਕਰ ਸਕਦਾ ਸੀ, ਦੂਜਾ ਨਹੀਂ ਕਰ ਸਕਦਾ ਸੀ। ਦੂਜੇ ਦੇ ਵੱਸ ਦੀ ਗੱਲ ਹੈ ਹੀ ਨਹੀਂ ਸੀ। ਹੁਣ ਗੁਰਮੁਖੋ, ਗੁਰੂ ਪਿਆਰਿਓ, ਮੈਂ ਬੇਨਤੀ ਕਰਦਾ ਹਾਂ, ਭਾਈ ਗੁਰਦਾਸ ਸਾਹਿਬ ਦੀ ਬਾਣੀ ਕੀ ਕਹਿੰਦੀ ਹੈ? ਨਿਰੰਕਾਰ ਆਕਾਰ ਕਰ, ਗੁਰ ਮੂਰਤ ਹੋਏ ਧਿਆਨ ਧਰਾਇਆ, 4 ਵਰਨ ਗੁਰ ਸਿੱਖ ਕਰ, ਸਾਧ ਸੰਗਤ ਸੱਚਖੰਡ ਵਸਾਇਆ। ਵੇਦ ਕਿਤੇਬੋਂ ਬਾਹਰਾ, ਅਕਥ ਕਥਾ ਗੁਰ ਸ਼ਬਦ ਸੁਨਾਇਆ। ਭਾਈ ਗੁਰਦਾਸ ਸਾਹਿਬ ਇੱਕ ਜਗ੍ਹਾ ਨਹੀਂ, ਉਹਨਾਂ ਨੇ ਪਤਾ ਨਹੀਂ ਬਹੁਤ ਜਗ੍ਹਾ ਕਿਹਾ। ਜੇ ਮੈਂ ਕਵਿਤਾਂ ਦੀ ਵਿਆਖਿਆ ਕਰਨ ਲੱਗ ਪਿਆ ਤਾਂ ਸਮਾਂ ਇੱਦਾਂ ਹੀ ਲੰਘ ਜਾਏਗਾ। ਮੈਂ ਇਤਿਹਾਸ ਸੁਣਾਉਣਾ ਚਾਹੁੰਦਾ, ਔਰ ਇਤਿਹਾਸ ਦੇ ਉਹ ਪੰਨੇ ਤੁਹਾਡੀ ਸੇਵਾ 'ਚ ਪੇਸ਼ ਕਰਨਾ ਚਾਹੁੰਦਾ ਹਾਂ ਜੋ ਗੁੰਮ ਹੁੰਦੇ ਜਾ ਰਹੇ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਨਿਰੰਕਾਰ ਏਕ ਓੰਕਾਰ ਹੋਏ, ਓੰਕਾਰ ਆਕਾਰ ਪਸਾਰਾ, ਰੋਮ ਰੋਮ ਵਿੱਚ ਰਖਿਉਨ ਕਰ ਬ੍ਰਹਮੰਡ ਕਰੋੜ ਪਸਾਰਾ, ਕੇਤੜਿਆਂ ਜੁਗ ਵਰਤਿਆ ਅਗਮ ਅਗੋਚਰ ਧੁੰਦੂਕਾਰਾ, ਕੇਤੜਿਆਂ ਜੁਗ ਵਰਤਿਆ ਕਰ ਕਰ ਕੇਤੜਿਆਂ ਅਵਤਾਰਾ, ਭਗਤ ਵਸ਼ਲ ਹੋਏ ਆਇਆ, ਕਲੀ ਕਾਲ ਪ੍ਰਗਟ ਪਹਾਰਾ। ਪਰਮੇਸ਼ਰ ਵੱਲ ਇਸ਼ਾਰਾ ਹੈ। ਇਹ ਹਵਾਲੇ ਨੇ ਕੁਝ। ਮੇਰੀ ਬੇਨਤੀ ਹੈ ਕਿ ਤੁਹਾਨੂੰ ਸਮਝ ਆ ਗਈ ਹੋਵੇਗੀ। ਤੇ ਦੂਜੇ ਨੰਬਰ ਤੇ ਗੁਰਮੁਖੋ, ਗੁਰੂ ਪਿਆਰਿਓ, ਜੇ ਗੁਰੂ ਨਾਨਕ ਨੂੰ ਜਾਣਨਾ ਹੈ, ਸਮਝਣਾ ਹੈ, ਮੈਂ ਤੁਹਾਨੂੰ ਬਿਲਕੁਲ ਨਹੀਂ ਆਖਾਂਗਾ ਤੁਸੀਂ ਗਿਆਨ ਇਕੱਠਾ ਕਰੋ, ਬਿਲਕੁਲ ਨਹੀਂ ਕਹਾਂਗਾ। ਸਿਰਫ ਸਮਝਣਾ ਹੈ, ਅੱਗੇ ਵਧਣਾ ਹੈ, ਸ਼ਰਧਾ ਬਣਾਓ। ਸ਼ਰਧਾ ਦੀ ਨਿਸ਼ਾਨੀ ਕੀ ਹੁੰਦੀ ਹੈ? ਬਚਨ ਮੰਨਣਾ। ਪਹਿਲਾ ਬਚਨ ਅਸੀਂ ਕੀ ਮੰਨਣਾ ਹੈ? ਗੁਰਸਿੱਖ ਦੇ ਜੀਵਨ 'ਚ ਲੱਖ ਕਹੋ ਸੱਚ ਬੋਲਣਾ, ਇਮਾਨਦਾਰੀ, ਇਹ ਬਾਅਦ ਸ਼ੁਰੂ ਹੁੰਦੇ ਨੇ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਕਦੀ ਅੰਮ੍ਰਿਤ ਵੇਲੇ ਨੂੰ ਨਾ ਖੰਜਾਓ। ਹੁਣ ਗੁਰਸਿੱਖ ਦੀ ਖੁਰਾਕ ਕੀ ਹੈ? ਜੇ ਗੁਰੂ ਨਾਨਕ ਦੇ ਨੇੜੇ ਵਧਣਾ ਹੈ, ਕੀ ਖੁਰਾਕ? ਲੰਗਰ ਨਹੀਂ, ਉਹ ਬਾਅਦ 'ਚ। ਲੰਗਰ ਦਾ ਮਤਲਬ ਸੀ ਕਿ ਦੂਰੋਂ ਨੇੜਿਓਂ ਆਈਆਂ ਸੰਗਤਾਂ ਉਹ ਕਿੱਥੇ ਜਾਣ? ਪ੍ਰਸ਼ਾਦਾ ਗੁਰੂ ਘਰ ਛਕਣਾ ਹੈ। ਦੂਜਾ, ਜਾਤ ਪਾਤ ਦਾ ਵਿਤਕਰਾ ਮਟਾਉਣਾ ਸੀ। ਤੀਜੇ ਨੰਬਰ ਤੇ ਬਹਾਨੇ ਨਾਲ ਸੇਵਾ ਮਿਲ ਜਾਂਦੀ ਸੀ। ਚੌਥੇ ਨੰਬਰ ਤੇ ਨਿਮਰਤਾ ਆਉਂਦੀ ਸੀ, ਝੂਠੇ ਭਾਂਡੇ ਮਾਂਜਦੇ ਸਾਂ। ਅੱਜ ਲੰਗਰ ਦਾ ਮਤਲਬ ਵੀ ਕੁਝ ਹੋਰ ਸਮਝ ਲਿਆ ਸੀ। ਲੰਗਰ ਚੱਲੈ ਗੁਰ ਸ਼ਬਦ, ਹਰ ਤੋਟ ਨਾ ਆਵੀ ਖੱਟੀਏ। ਸੱਤਾ ਬਲਵੰਡਾ 'ਚ ਰਾਮਕਲੀ ਦੀ ਵਾਰ ਵਿੱਚ
ਗੁਰੂ ਦੇ ਸ਼ਬਦ ਦਾ ਲੰਗਰ ਗੁਰੂ ਨਾਨਕ ਸਾਹਿਬ ਨੇ ਚਲਾਇਆ, ਜੋ ਅੱਜ ਤੱਕ ਚੱਲ ਰਿਹਾ ਹੈ ਕਥਾ ਕੀਰਤਨ ਦੇ ਰੂਪ ਵਿੱਚ। ਸ਼ਰਧਾ ਬਣਾਓ, ਕੀਰਤਨ ਨੂੰ ਆਪਣੀ ਖੁਰਾਕ ਬਣਾਓ। ਆਹ ਖਾਣਾ ਖਾਣਾ, ਹੱਥ ਲਾਉਣੇ ਪੈਣੇ ਨੇ। ਤੇ ਜੇ ਆਤਮਾ ਦੀ ਖੁਰਾਕ ਲੈਣੀ ਹੈ, ਹੱਥ ਇੱਥੇ ਰੱਖਣੇ ਪੈਣੇ ਨੇ, ਹੱਥ ਜੋੜਨੇ ਪੈਣੇ ਨੇ, ਟੇਕ ਕੇ ਬੈਠਣਾ ਪੈਣਾ। ਸਰੀਰਕ ਤੌਰ ਤੇ ਕਿਤੇ ਪਹੁੰਚਣਾ, ਤੁਰਨਾ ਪੈਣਾ। ਜੇ ਆਤਮਿਕ ਤੌਰ ਤੇ ਕਿਤੇ ਅੱਗੇ ਪਹੁੰਚਣਾ ਜੇ ਤੇ ਬੈਠਣਾ ਪੈਣਾ। ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ, ਅਬ ਮੋਹਿ ਜੀਵਨ ਪਦਵੀ ਪਾਈ। ਚੀਤ ਆਇਓ ਮਨ ਪੁਰਖ ਵਿਦਾਤਾ, ਸੰਤਨ ਕੀ ਸਰਨਾਈ। ਗੁਰਮੁਖੋ ਗੁਰੂ ਪਿਆਰਿਓ, ਮੈਂ ਇੱਥੋਂ ਸ਼ੁਰੂ ਕਰਾਂਗਾ। ਸਾਡੇ ਬਜ਼ੁਰਗ ਇੱਥੋਂ ਗਏ, ਲਾਹੌਰ ਤੋਂ ਨੇੜਿਓਂ, ਨੱਥੋਕੀ ਦੇ ਨੇੜੇ ਨੱਥੋਕੀ ਪਿੰਡ ਹੈ, ਮੈਂ ਵੀ ਜਾ ਕੇ ਆਇਆ, ਪਰ ਪਹਿਲਾਂ ਇੱਥੇ ਆਏ ਹਾਂ। ਸਾਡੇ ਲਈ ਇਹ ਮਹਾਂ ਪਵਿੱਤਰ ਜਗ੍ਹਾ। ਨਾ ਸਾਡੇ ਬਜ਼ੁਰਗਾਂ ਨੇ, ਨਾ ਉਹਨਾਂ ਦੇ ਬਜ਼ੁਰਗਾਂ ਨੇ ਜਿਹੜੇ ਇੱਥੋਂ ਹਿਜਰਤ ਕਰਕੇ ਗਏ, ਇੱਥੋਂ ਹਾਲਾਤਾਂ ਦੇ ਮਾਰੇ ਗਏ, ਸਾਡੇ ਲੀਡਰਾਂ ਦੀਆਂ ਚਲਾਕੀਆਂ ਦੇ ਸ਼ਿਕਾਰ ਹੋਏ ਮਾਰੇ। ਅਫਸੋਸ, ਸਿੱਖਾਂ ਵਿੱਚ ਬੜਾ ਉਦਮ ਰਿਹਾ, ਸੰਗਤਾਂ ਨੇ ਬਹੁਤ ਪਿਆਰ ਦਿਖਾਏ ਗੁਰੂ ਘਰਾਂ ਵਾਸਤੇ, ਸਾਨੂੰ ਕੋਈ ਲੀਡਰ ਯੋਗ ਨਹੀਂ ਮਿਲਿਆ। ਅੱਜ ਮੈਂ ਕਹਿੰਦਾ ਕਿ ਇੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਮੈਂ ਸ਼ਬਦਾਂ ਰਾਹੀਂ ਬਿਆਨ ਨਹੀਂ ਕਰ ਸਕਦਾ। ਮੈਂ ਆਪਣੇ ਦਾਦੇ ਦੇ ਰੂਪ 'ਚ ਆਇਆ ਹਾਂ, ਆਪਣੇ ਪੜਦਾਦੇ ਦੇ ਰੂਪ 'ਚ ਆਇਆ ਹਾਂ। ਤੁਸੀਂ ਸਾਰੇ ਜਿੰਨੇ ਵੀ ਇੱਥੋਂ ਗਏ, ਖਾਸ ਕਰਕੇ ਗੁਰਮੁਖੋ ਗੁਰੂ ਪਿਆਰਿਓ, ਉਹਨਾਂ ਲੋਕਾਂ ਨੂੰ ਨਾ ਆਹ ਜਗ੍ਹਾ ਭੁੱਲੀ ਹੈ, ਨਨਕਾਣਾ ਸਾਹਿਬ। ਮੈਂ ਨਾਨਕਸਰ ਸੰਪਰਦਾ ਨਾਲ ਸੰਬੰਧ ਰੱਖਦਾ ਹਾਂ, ਸਾਰੇ ਹੈ ਇੱਕੋ ਹੀ ਆਪਾਂ। ਪਰ ਦੇਖੋ, ਗੱਲ ਇਹ ਹੁੰਦੀ ਹੈ ਜਦੋਂ ਸੰਗਤ ਜ਼ਿਆਦਾ ਵੱਧ ਜਾਵੇ, ਇੱਕ ਬੱਸ, ਦੋ ਬੱਸ, ਤਿੰਨ 'ਚ ਬੈਠ ਜਾਣੇ, ਜਾਣਾ ਇੱਕੋ ਜਗ੍ਹਾ ਹੀ ਹੈ। ਬਾਬਾ ਨੰਦ ਸਿੰਘ ਜੀ ਮਹਾਰਾਜ ਬ੍ਰਹਮ ਗਿਆਨੀ, ਆਪ ਪਰਮੇਸ਼ਰ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਨੂੰ ਪ੍ਰਗਟ ਕੀਤਾ। ਕਿਸ ਲਈ? ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ। ਅਲਮਾਰੀਆਂ ਗੁਰੂ ਸਾਹਿਬ ਵਾਸਤੇ ਸਨ, ਅਧੂਰੀ ਸ਼ਰਧਾ। ਉਹਨਾਂ ਨੇ ਜਗ੍ਹਾ ਜਗ੍ਹਾ ਜਾ ਕੇ ਕੇਵਲ ਪ੍ਰਚਾਰ ਨਹੀਂ ਕੀਤਾ, ਕਰਕੇ ਦਿਖਾਇਆ ਵੀ ਅਲਮਾਰੀਆਂ ਖੁਦ ਹਾਜ਼ਰ ਨਾਜ਼ਰ ਨੇ। ਪਲੰਗ ਬਣਾਓ, ਅੱਜ ਪਲੰਗ ਨੇ ਸਾਰੀਆਂ ਥਾਵਾਂ ਤੇ। ਫਿਰ ਉਹਨਾਂ ਦੀ ਭਾਵਨਾ ਵੇਖੋ, ਗੁਰੂ ਨਾਨਕ ਸਾਹਿਬ ਨੂੰ ਕੀ ਸਮਝਦੇ ਸਨ, ਆਪਾਂ ਕੀ ਸਮਝਦੇ ਹਾਂ। ਉਹ ਕਹਿੰਦੇ ਸਨ, ਅੱਖਰ ਅੱਖਰ ਗੁਰੂ ਨਾਨਕ ਹੈ, ਮੇਰੀ ਰਸਨਾ ਨਾਲ ਵੇਖੋ। ਕੀ ਸਾਡੀ ਭਾਵਨਾ ਇਹ ਹੈ? ਕੀ ਸਾਡੀ ਸ਼ਰਧਾ ਇਹ ਹੈ? ਖੈਰ, ਮੈਂ ਇੱਥੋਂ ਸ਼ੁਰੂ ਕਰਨ ਲੱਗਾ। ਮੈਂ 15 ਮਿੰਟ ਸ਼ਾਇਦ ਮੇਰੇ ਕੋਲ ਹੋਰ ਨੇ। ਗੁਰਮੁਖੋ ਗੁਰੂ ਪਿਆਰਿਓ, ਬੇਬੇ ਨਾਨਕੀ ਜੀ ਸੁਲਤਾਨਪੁਰ ਲੋਧੀ ਵਿਖੇ ਬੜੇ ਪ੍ਰੋਗਰਾਮ ਚੱਲ ਰਹੇ ਨੇ। ਬੇਬੇ ਨਾਨਕੀ ਜੀ ਦੀ 54 ਸਾਲ ਦੀ ਉਮਰ ਹੋਈ। ਗੁਰੂ ਨਾਨਕ ਸਾਹਿਬ ਦੇ ਪਰਿਵਾਰ ਵਿੱਚੋਂ ਜੇ ਕਿਸੇ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੂੰ ਪਹਿਚਾਣਿਆ, ਪਰਿਵਾਰ ਦੀ ਗੱਲ ਕਰ ਰਹੇ ਹਾਂ, ਬੇਬੇ ਨਾਨਕੀ ਜੀ 5 ਸਾਲ ਵੱਡੇ ਸਨ। ਤਾਂ ਉਹਨਾਂ ਨੇ ਜਦੋਂ ਦਰਸ਼ਨ ਕੀਤਾ ਅੰਦਰ ਜਾ ਕੇ, ਮਾਤਾ ਤ੍ਰਿਪਤਾ ਜੀ, ਆਹੀ ਅਸਥਾਨ ਸੀ, ਮਾਤਾ ਤ੍ਰਿਪਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ, ਮੇਰੇ ਵੀਰ ਦਾ ਮੁਖ ਰੱਬ ਵਰਗਾ ਹੈ, ਨੂਰ ਹੀ ਨੂਰ ਹੈ। ਗੁਰੂ ਨਾਨਕ ਸਾਹਿਬ ਨਿਰਾ ਨੂਰ ਸੀ। ਫਾਰਸੀ ਦਾ ਅੱਖਰ ਤੁਸੀਂ ਫਾਰਸੀ ਪੜ੍ਹੇ ਹੋ ਸਾਰੇ। ਨੂਰ ਕੇਵਲ ਆ ਪ੍ਰਕਾਸ਼ ਨੂੰ ਨਹੀਂ ਕਹਿੰਦੇ। ਉਹ ਨੂਰ ਜਿਹਦੇ ਨਾਲ ਅੰਦਰ ਜਗਮਗਾ ਉੱਠੇ, ਅੰਦਰ ਇੱਕ ਮਹਿਕ ਪੈਦਾ ਹੋ ਜਾਵੇ। ਗੁਰੂ ਨਾਨਕ ਸਾਹਿਬ ਨੇ ਕਦੀ ਵੀ ਪ੍ਰਚਾਰ ਨਹੀਂ ਕੀਤਾ, ਮੈਨੂੰ ਮਾਫ ਕਰੋ, ਪਹਿਲਾਂ ਕੀਰਤਨ ਕੀਤਾ। ਅੱਜ ਅਸੀਂ ਕੀਰਤਨ ਤੋਂ ਕੰਨੀ ਕਤਰਾਉਂਦੇ ਹਾਂ। ਮੈਂ ਬੇਨਤੀ ਕਰ ਰਿਹਾ ਸਾਂ, ਸਾਡੀ ਖੁਰਾਕ ਕੀ ਹੈ? ਅਖੰਡ ਕੀਰਤਨ ਤਿੰਨ ਭੋਜਨ ਚੂਰਾ, ਕਹੋ ਨਾਨਕ ਜੇ ਸਤਿਗੁਰ ਪੂਰਾ। ਗੁਰੂ ਨਾਨਕ ਸਾਹਿਬ ਨੇ ਆਪ ਇਹ ਖੁਰਾਕ ਖਾਧੀ, ਫਿਰ ਸਾਨੂੰ ਵਰਤਾਈ। ਮੈਂ ਆਪ ਜੀ ਦੀ ਸੇਵਾ ਵਿੱਚ ਇੱਕ ਇਤਿਹਾਸ ਦੀ ਟੂਕ ਪੇਸ਼ ਕਰਾਂ। ਜਦੋਂ ਗੁਰੂ ਨਾਨਕ ਸਾਹਿਬ ਨੇ ਤਿਆਰੀ ਕਰ ਲਈ, ਪਹਿਲੀ ਉਦਾਸੀ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਕੀਤੀ। ਬੇਬੇ ਨਾਨਕੀ ਜੀ ਦਾ ਮਹਾਂ ਪਵਿੱਤਰ ਸ਼ਹਿਰ, ਭਰ ਜਵਾਨੀ ਦੀ ਉਮਰ। ਉਸ ਸਮੇਂ ਸ੍ਰੀ ਚੰਦ ਜੀ 5 ਸਾਲ ਦੇ, ਲਖਮੀ ਦਾਸ ਜੀ ਗੋਦ 'ਚ, ਦੋਨਾਂ ਨੂੰ ਛੱਡ ਕੇ ਜਦੋਂ ਤਿਆਰੀ ਕੀਤੀ ਤਾਂ ਬੇਬੇ ਜੀ ਦਾ ਮਨ ਬੈਰਾਗ 'ਚ ਆ ਗਿਆ। ਲੰਬੀ ਕਥਾ ਮੈਂ ਸੰਖੇਪ 'ਚ ਮੁਕਾਵਾਂਗਾ। ਜਦੋਂ ਤਿਆਰੀ ਕਰ ਲਈ, ਭਾਈ ਮਰਦਾਨਾ ਜੀ ਨੂੰ ਨਾਲ ਲਿਆ, ਭਾਈ ਬਾਲਾ ਜੀ ਨੂੰ ਨਾਲ ਲਿਆ। ਭਾਈ ਬਾਲਾ ਜੀ ਦੇ ਨਾਮ ਤੋਂ ਸਾਨੂੰ ਨਫ਼ਰਤ ਹੋਈ ਜਾਂਦੀ ਹੈ, ਹੱਦ ਹੋ ਗਈ।
ਅਸੀਂ ਆਪ ਹੀ ਆਪਣਾ ਇਤਿਹਾਸ ਵਿਗਾੜ ਰਹੇ ਹਾਂ। ਹਿੰਦੂ ਵੀਰ ਸ਼੍ਰੀ ਕ੍ਰਿਸ਼ਨ ਬਾਰੇ ਕਦੀ ਨੁਕਤਾਚੀਨੀ ਨਹੀਂ ਕਰਨਗੇ, ਸ਼੍ਰੀ ਰਾਮਚੰਦਰ ਜੀ ਬਾਰੇ ਕਦੀ ਨੁਕਤਾਚੀਨੀ ਨਹੀਂ ਕਰਨਗੇ। ਅਸੀਂ ਲੋਕ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਇਸ ਮਹਾਪਵਿੱਤਰ ਧਰਤੀ ਤੇ, ਪਾਕਿਸਤਾਨ ਦੀ ਧਰਤੀ ਤੇ ਕੁਝ ਮਹਾਪਵਿੱਤਰ ਰੂਹਾਂ ਹੋਈਆਂ ਨੇ। ਉਸ ਸਮੇਂ ਨੂੰ ਅਸੀਂ ਬੁਰੀ ਤਰ੍ਹਾਂ ਇਗਨੋਰ ਕੀਤਾ, ਬੁਰੀ ਤਰ੍ਹਾਂ ਦੀ ਅਣਦੇਖੀ ਕੀਤੀ ਹੈ। ਜੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ, 40-45 ਸਾਲ ਦਾ ਸਮਾਂ, 50 ਸਾਲ ਹੀ ਲੈ ਕੇ ਚਲੋ, ਬਾਕੀ ਤਾਂ ਫਿਰ ਤੁਸੀਂ ਦੇਖਿਆ ਜੋ ਕੁਝ ਹੋਇਆ ਹੈ। ਉਹਦੀ ਅਣਦੇਖੀ ਕਿਉਂ ਹੋਈ ਹੈ? ਉਹਨੂੰ ਇੱਕ ਵਿਸ਼ਈ ਰਾਜਾ ਇਸ ਰੂਪ ਵਿੱਚ ਪੇਸ਼ ਕੀਤਾ। ਆਹ ਸਥਾਨ ਉਹਨੇ ਬਣਾਏ, ਨਨਕਾਣਾ ਸਾਹਿਬ ਤੋਂ ਲੈ ਕੇ ਹਜੂਰ ਸਾਹਿਬ ਤੱਕ, ਔਰ ਉਹ ਹਰਮੰਦਰ ਸਾਹਿਬ 30 ਸਾਲਾਂ 'ਚ ਸੋਨਾ ਲੱਗਿਆ, ਉਹ ਲਵਾਇਆ। ਉਸ ਤੋਂ ਬਾਅਦ ਗੁਰਮੁਖੋ ਗੁਰੂ ਪਿਆਰਿਓ 1 ਕਰੋੜ ਦਾ ਸੰਗਮਰਮਰ ਆਇਆ ਹਰਮੰਦਰ ਸਾਹਿਬ ਦੀ ਪਰਿਕਰਮਾ ਵਾਸਤੇ, ਹੋਰ ਗੁਰਦੁਆਰਿਆਂ ਵਾਸਤੇ। ਉਹ ਸਾਰੀ ਸੇਵਾ ਉਹਨੇ ਆਪਣੇ ਖਜ਼ਾਨੇ 'ਚੋਂ ਕੀਤੀ, ਸਰਕਾਰ ਦੇ, ਗੌਰਮੈਂਟ ਦੇ ਖਜ਼ਾਨੇ ਵਿੱਚੋਂ ਨਹੀਂ। ਜਿਹੜਾ ਬਣਦਾ ਸੀ ਉਸ ਹਿਸਾਬ ਦਾ ਸਿਸਟਮ ਸੀ। ਹਰੀ ਸਿੰਘ ਨਲਵਾ, ਮੈਂ ਹੈਰਾਨ ਹੋਇਆ, ਮੈਂ ਪੰਜਾ ਸਾਹਿਬ ਜਾ ਕੇ ਦਰਸ਼ਨ ਕੀਤੇ, ਉਹਨਾਂ ਦਾ ਨਾਮ ਹੀ ਹੈ ਨਹੀਂ ਉੱਥੇ। 1831 ਈਸਵੀ ਦੇ ਵਿੱਚ ਉਹਨਾਂ ਨੇ ਉਹ ਗੁਰਦੁਆਰਾ ਸਾਹਿਬ ਬਣਾਇਆ। 3500 ਰੁਪਈਆ ਕੋਈ ਅਖੰਡ ਪਾਠ ਦੀ ਭੇਟਾ ਦਿੰਦਾ। ਉਸ ਸਮੇਂ ਜਦੋਂ ਜ਼ਮੀਨ ਦੀ ਕੀਮਤ ਕੇਵਲ 10 ਰੁਪਈਏ ਸੀ, 10 ਰੁਪਏ ਕਿੱਲਾ ਮਿਲਦਾ ਸੀ, 3500 ਰੁਪਈਆ ਆਪਣੇ ਖਜ਼ਾਨੇ ਵਿੱਚੋਂ, ਆਪਣੀ ਤਨਖਾਹ ਵਿੱਚੋਂ ਹਰੀ ਸਿੰਘ ਨਲਵਾ ਅਖੰਡ ਪਾਠ ਸਾਹਿਬ ਤੇ ਇੰਨੇ ਖੁਸ਼ ਹੋਏ, ਉਹ ਭੇਟਾ ਦਿੱਤੀ। ਤੇ ਗੁਰਮੁਖੋ ਗੁਰੂ ਪਿਆਰਿਓ, ਉਹ ਮਹਾਪਵਿੱਤਰ ਰੂਹਾਂ ਸਨ। 8 ਲੱਖ ਦੀ ਜਗੀਰ ਸੀ। ਤੇ ਜਦੋਂ ਉਹਨਾਂ ਦੀ ਔਲਾਦ ਨੇ, ਭਾਈ ਜਵਾਹਰ ਸਿੰਘ ਨੇ, ਸਭ ਨੇ ਦੇਖਿਆ, ਉਦੋਂ ਬੈਂਕ ਨਹੀਂ ਹੁੰਦੇ ਸਨ, ਵੀ ਪਤਾ ਕਰੀਏ ਸਾਡੇ ਪਿਤਾ ਜੀ ਦੀ ਇੰਨੀ ਜਗੀਰ ਸੀ, ਸ਼ਾਹੂਕਾਰਾਂ ਦੇ ਕੋਲ ਕਿੰਨਾ ਕੁ ਪੈਸਾ ਹੈ, 1 ਟਕਾ ਵੀ ਨਹੀਂ ਸੀ, ਸਾਰਾ ਦਾ ਸਾਰਾ ਗਰੀਬਾਂ ਵਿੱਚ ਵੰਡ ਦਿੰਦੇ ਸੀ। ਉਹ ਮਹਾਪਵਿੱਤਰ ਰੂਹਾਂ ਇਸ ਧਰਤੀ ਤੇ ਪੈਦਾ ਹੋਈਆਂ, ਉਸ ਸਮੇਂ ਨੂੰ ਇਗਨੋਰ ਕੀਤਾ। ਖੈਰ ਮੈਂ ਦੂਜੇ ਬੰਨੇ ਜਾ ਰਿਹਾ ਹਾਂ, ਆਵਾਂ ਆਪਣੇ ਵੱਲ, ਆਪਣੇ ਵਿਸ਼ੇ ਵੱਲ, ਆਪਣੇ ਸਬਜੈਕਟ ਵੱਲ। ਗੁਰੂ ਨਾਨਕ ਸਾਹਿਬ, ਗੁਰਮੁਖੋ ਗੁਰੂ ਪਿਆਰਿਓ, ਉਸ ਤੋਂ ਬਾਅਦ ਬੇਬੇ ਨਾਨਕੀ ਤੋਂ ਬਾਅਦ ਜੇ ਪਰਿਵਾਰ ਤੋਂ ਬਾਹਰ ਮੈਂ ਜਾਵਾਂ, ਜਿਨ੍ਹਾਂ ਨੇ ਜਾਣਿਆ ਸਮਝਿਆ ਤੇ ਕੀ ਆਧਾਰ ਸੀ, ਉਹਨਾਂ ਦੀ ਸ਼ਰਧਾ ਕੀ ਸੀ। ਰਾਏ ਬੁਲਾਰ ਸਾਹਿਬ, 750 ਮੁਰੱਬਾ ਨਾਮ ਲਵਾ ਦੇਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ। ਅਸੀਂ ਨੋਟ ਗਿਣ ਕੇ ਵਿੱਚੋਂ ਸੋਚਦੇ ਹਾਂ ਛੋਟੇ ਤੋਂ ਛੋਟਾ ਮੱਥਾ ਟੇਕੀਏ, ਤੇ ਉੱਥੇ ਦੇਖੋ 750 ਮੁਰੱਬਾ ਜ਼ਮੀਨ। ਉਸ ਤੋਂ ਬਾਅਦ ਆਪਣੇ ਜਿਉਂਦੇ ਜੀ ਉਹਨਾਂ ਨੇ ਰਾਏ ਭੋਏ ਦੀ ਤਲਵੰਡੀ ਨੂੰ ਸੈਂਟਰ ਦੀ ਗੌਰਮੈਂਟ ਕੋਲੋਂ ਪਰਮਿਸ਼ਨ ਲੈ ਕੇ ਨਨਕਾਣਾ ਸਾਹਿਬ ਨਾਮ ਰਖਾਇਆ। ਇਹ ਉਦੋਂ ਦਾ ਰੱਖਿਆ ਨਾਮ ਹੈ। ਜਦੋਂ ਪਹਿਲੀ ਉਦਾਸੀ ਧਾਰਨ ਕੀਤੀ ਤਾਂ ਗੁਰੂ ਨਾਨਕ ਸਾਹਿਬ ਉਸ ਸਮੇਂ ਭਾਈ ਲਾਲੋ ਜੀ ਦੇ ਘਰ ਸੀ। ਭਾਈ ਮਰਦਾਨਾ ਜੀ ਨੇ ਆਖਿਆ ਕਿ ਮੈਨੂੰ ਆਗਿਆ ਦਿਓ, ਮੈਂ ਘਰ ਚਲਾ ਜਾਵਾਂ, ਤੇ ਗੁਰੂ ਸਾਹਿਬ ਨੇ ਆਖਿਆ ਭਾਈ ਬਾਲਾ ਜੀ ਨੂੰ ਵੀ ਲਈ ਆਏ। ਇਹ ਪੁਰਾਤਨ ਕਥਾਵਾਂ ਨੇ, ਹੁਣ ਕੌਣ ਸੁਣਾਉਂਦਾ? ਕੋਈ ਹੁਣ ਨਹੀਂ ਸੁਣਾਉਂਦੇ। ਸੂਰਜ ਪ੍ਰਕਾਸ਼, ਹੋਰ ਕਈ ਬੜੇ ਸਤਿਕਾਰਯੋਗ ਗ੍ਰੰਥ ਨੇ। ਸੁਣ ਸਾਖੀ ਮਨ ਜਪ ਪਿਆਰ। ਤਾਂ ਰਾਏ ਬੁਲਾਰ ਸਾਹਿਬ ਨੂੰ ਪਤਾ ਲੱਗਾ ਭਾਈ ਮਰਦਾਨਾ ਆਇਆ, ਸਪੈਸ਼ਲ ਉਹਨਾਂ ਨੇ ਮੰਗਾਇਆ, ਉਹਨਾਂ ਨੂੰ ਘਰੇ ਸਤਿਕਾਰ ਕੀਤਾ। ਮਰਦਾਨਿਆਂ, ਗੁਰੂ ਨਾਨਕ ਸਾਹਿਬ ਅੱਗੇ ਤਰਲਾ ਲਵੀਂ, ਇੱਕ ਵਾਰ ਮੈਨੂੰ ਦਰਸ਼ਨ ਦੇ ਜਾ। ਭਾਈ ਮਰਦਾਨਾ ਜੀ ਭਾਈ ਬਾਲਾ ਜੀ ਨੂੰ ਲੈ ਗਏ, ਮਰਦਾਨਾ ਜੀ ਨੂੰ ਲੈ ਗਏ, ਜਾ ਕੇ ਗੁਰੂ ਨਾਨਕ ਸਾਹਿਬ ਨੂੰ ਸੁਨੇਹਾ ਦਿੱਤਾ। ਗੁਰੂ ਨਾਨਕ ਸਾਹਿਬ ਆਖਣ ਲੱਗੇ, ਰਾਏ ਬੁਲਾਰ ਸਾਹਿਬ ਦਾ ਕਹਿਣਾ ਸਾਡੇ ਕੋਲ ਮੋੜਿਆ ਨਹੀਂ ਜਾਂਦਾ। ਜਾਣਾ ਤਾਂ ਅਸੀਂ ਅੱਗੇ ਸੀ, ਬੜੀ ਲੰਬੀ ਯਾਤਰਾ ਹੈ, ਮਤਲਬ ਇਹ ਸੀ ਕਿ ਲੱਖਾਂ ਲੋਕਾਂ ਦਾ ਭਲਾ ਕਰਨਾ, ਪਰ ਰਾਏ ਬੁਲਾਰ ਸਾਹਿਬ ਦਾ ਕਹਿਣਾ ਨਹੀਂ ਮੋੜ ਸਕਦੇ। ਉਹਨਾਂ ਦਾ ਪ੍ਰੇਮ ਹੀ ਐਸਾ। ਵਾਪਸ ਮੁੜ ਆਏ। ਰਹੋ ਵਿਚਾਰ, ਸੰਖੇਪ 'ਚ ਮੈਂ ਅੱਗੇ ਵਧਾਂਗਾ। ਤੇ ਜਦੋਂ ਇੱਥੇ ਪਹੁੰਚੇ, ਇਸੇ ਜਗ੍ਹਾ ਨਨਕਾਣਾ ਸਾਹਿਬ, ਰਾਏ ਬੁਲਾਰ ਸਾਹਿਬ ਦੇ ਘਰ ਆਏ। ਚੰਦਰਭਾਨ ਦੇ ਖੂਹ ਤੇ ਪਹਿਲਾਂ ਰੁਕੇ, ਘਰ ਨਹੀਂ ਗਏ। ਇੱਥੇ ਹੀ ਮਾਤਾ ਤ੍ਰਿਪਤਾ ਜੀ ਆ ਕੇ ਮਿਲੇ ਚੰਦਰਭਾਨ ਦੇ ਖੂਹ ਤੇ, ਮੁੜ ਕੇ ਨਾਲ ਹੀ ਰਾਏ ਬੁਲਾਰ ਸਾਹਿਬ ਕੋਲ ਆ ਗਏ। ਮਾਤਾ ਤ੍ਰਿਪਤਾ ਜੀ, ਪਿਤਾ ਕਲਿਆਣ ਰਾਏ ਜੀ। ਹੱਦ ਹੋ ਗਈ, ਪਿਤਾ ਜੀ ਦਾ ਨਾਮ ਵੀ ਸਤਿਕਾਰ ਨਾਲ ਨਹੀਂ ਸਾਨੂੰ ਲੈਣਾ ਆਉਂਦਾ। ਉਹਨਾਂ ਦਾ ਬਚਪਨ ਦਾ ਪਿਆਰ ਦਾ ਨਾਮ ਸੀ ਕਾਲੂ। ਮਾਂ ਬਾਪ ਆਪਾਂ ਨਾਮ ਅੱਧੇ ਲੈਂਦੇ ਹਾਂ ਕਈ ਵਾਰ, ਮਾਵਾਂ ਬੱਚਿਆਂ ਦੇ। ਕਲਿਆਣ ਰਾਏ, ਮਹਿਤਾ ਕਲਿਆਣ ਰਾਏ ਜੀ, ਗੁਰਬਾਣੀ ਪੜ੍ਹੋ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ।
ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਮਾਤਾ ਪਿਤਾ ਧੰਨਤਾ ਜੋ ਇਹਨਾਂ ਲੋਕਾਂ ਦੀ ਕਈ ਯੁਗਾਂ ਦੀ ਭਗਤੀ ਸੀ। ਹਰਿਮੰਦਰ ਸਾਹਿਬ ਕੀ ਹੈ? ਸਾਡੇ ਲਈ ਪਾਵਨ ਪਵਿੱਤਰ ਮਹਾ ਪਵਿੱਤਰ ਅਸਥਾਨ ਨਹੀਂ, ਰੱਬ ਦਾ ਘਰ। ਰੱਬ ਵਸਦਾ ਹੈ, ਦੁਨੀਆ ਮੰਨਦੀ ਹੈ। ਇੱਥੇ ਬੈਠ ਕੇ ਤਪੱਸਿਆ ਕੀਤੀ। ਸੂਰਜ ਪ੍ਰਕਾਸ਼ ਪੜ੍ਹੀਏ। ਇੱਥੇ ਬੈਠ ਕੇ ਤਪੱਸਿਆ ਕੀਤੀ ਮਾਤਾ ਤ੍ਰਿਪਤਾ, ਪਿਤਾ ਕਲਿਆਣ ਰਾਏ ਜੀ, 7 ਰਿਸ਼ੀ ਸਨ, ਰਾਏ ਬੁਲਾਰ ਸਾਹਿਬ, ਚੰਡਾ ਬਾਡੀ, ਭਾਈ ਮਰਦਾਨਾ, ਬੇਬੇ ਨਾਨਕੀ, ਭਾਈ ਜੈ ਰਾਮ। ਮੰਗਾਂ ਆਪਣੀਆਂ ਆਪਣੀਆਂ ਸਨ, ਮੇਰੇ ਕੋਲ ਸਮਾਂ ਥੋੜਾ ਹੈ। ਸੋ ਗੁਰਮੁਖੋ ਗੁਰੂ ਪਿਆਰਿਓ, ਇੰਨੀ ਤਪੱਸਿਆ ਸਤਿਯੁਗ ਵੇਲੇ ਬੈਠੇ ਤੇ ਮੁੜ ਕੇ ਜਦੋਂ ਆਉਣ ਦਾ ਸਮਾਂ ਹੋਇਆ ਹੌਲੀ ਹੌਲੀ, ਫਿਰ ਰੱਬ ਆਪ ਆਇਆ ਇਹਨਾਂ ਕੋਲ। ਮਹਾਰਾਜ ਦੁਨੀਆ ਦਾ ਵਿਹਾਰ ਵਿਗੜਿਆ, ਦਰਸ਼ਨ ਦਿਓ, ਕਿਸੇ ਅਵਤਾਰ ਨੂੰ ਭੇਜੋ। ਪਰਮਾਤਮਾ ਕਹਿਣ ਲੱਗੇ ਅਵਤਾਰ ਦੇ ਹੱਥ ਵੱਸ ਦੀ ਗੱਲ ਨਹੀਂ, ਆਪ ਅਸੀਂ ਆਵਾਂਗੇ। ਨਾ ਕਿਸੇ ਰਾਵਣ ਨੂੰ ਮਾਰਨਾ, ਨਾ ਕਿਸੇ ਨੂੰ ਹੋਰ, ਉਹਨਾਂ ਦੇ ਮਨ ਬਦਲ ਦੇਣੇ। ਗੁਰੂ ਨਾਨਕ ਸਾਹਿਬ ਨੇ ਮਨ ਬਦਲੇ ਨਾ। ਕਿੰਨਾ ਕੁ ਟਾਈਮ ਲਾਇਆ ਜੀ? ਇੱਕ ਛਿਨ ਵੀ ਨਹੀਂ ਲਾਇਆ ਮਨ ਬਦਲਦੇ। ਇੱਕ ਛਿਨ ਦੇ ਵਿੱਚ ਮਨ ਬਦਲਦੇ। ਰਾਏ ਬੁਲਾਰ ਸਾਹਿਬ, ਜਦੋਂ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ ਰਹਿਣਾ ਨਹੀਂ, ਉਹਨਾਂ ਨੇ ਬੜਾ ਜ਼ੋਰ ਲਾਇਆ ਕਿ ਇੱਥੇ ਰਹੋ ਸਾਡੇ ਕੋਲ, ਤੁਹਾਨੂੰ ਕੁਟੀਆ ਬਣਾ ਦਿਆਂਗੇ, ਇੱਥੇ ਭਗਤੀ ਕਰੋ, ਬੰਦਗੀ ਕਰੋ, ਜੋ ਚਾਹੀਦਾ ਮੈਂ ਦੇਣ ਨੂੰ ਤਿਆਰ ਹਾਂ। ਤੇ ਗੁਰੂ ਸਾਹਿਬ ਦਾ ਤਾਂ ਕੁਝ ਆਸ਼ਾ ਨਿਸ਼ਾਨਾ ਹੀ ਹੋਰ ਸੀ। ਬਾਬਾ ਦੇਖਿਆ ਧਿਆਨ ਤਰ, ਜਲਦੀ ਸਭ ਪ੍ਰਿਥਵੀ ਦਿਸਾਈ, ਬਾਜੋਂ ਗੁਰੂ ਗੁਬਾਰ ਹੈ ਕਰਦੀ ਸੁਣੀ ਲੁਕਾਈ। ਉਹਨਾਂ ਦਾ ਨਿਸ਼ਾਨਾ ਹੋਰ ਸੀ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ, ਇਹ ਨਿਸ਼ਾਨਾ ਸੀ। ਖੈਰ ਜਦੋਂ ਗੁਰੂ ਸਾਹਿਬ ਨੇ ਆਖਿਆ ਕਿ ਅਸੀਂ ਜਾਣਾ ਹੀ ਜਾਣਾ ਹੈ, ਤੁਹਾਡੇ ਕਰਕੇ ਅਸੀਂ ਆਗੇ, ਵਾਪਸ ਅਸੀਂ ਆਉਣਾ ਹੀ ਨਹੀਂ ਸੀ। ਫਿਰ ਕਹਿਣ ਲੱਗੇ ਤਾਂ ਜਾਣ ਦਿਆਂਗਾ, ਆਪਣੇ ਚਰਨ ਮੇਰੇ ਸਿਰ ਤੇ ਰੱਖ ਦਿਓ ਤੇ ਮੇਰਾ ਅੰਤ ਸਮਾਂ ਸੰਭਾਲ ਲਿਓ, ਅੰਤ ਸਮੇਂ ਨੂੰ ਦਰਸ਼ਨ ਦਿਓ। ਗੁਰੂ ਸਾਹਿਬ ਕਹਿਣ ਲੱਗੇ ਰਾਏ ਬੁਲਾਰ ਸਾਹਿਬ, ਅੰਤ ਸਮੇਂ ਦੀ ਗੱਲ ਕਰਦੇ ਹੋ? ਜਿੱਥੇ ਅਸੀਂ ਹੋਵਾਂਗੇ ਉੱਥੇ ਤੁਸੀਂ ਹੋਵੋਗੇ, ਜਿੱਥੇ ਅਸੀਂ ਉੱਥੇ ਤੁਸੀਂ। ਤੇ ਚਰਨ ਅਸੀਂ ਤੁਹਾਡੇ ਸਿਰ ਤੇ ਨਹੀਂ ਰੱਖਣੇ, ਤੁਸੀਂ ਸਾਡੇ ਨਾਲੋਂ ਵੱਡੇ ਹੋ, ਅਸੀਂ ਤੁਹਾਡੇ ਚਰਨਾਂ ਤੇ ਮੱਥਾ ਟੇਕਣਾ। ਇਹ ਨਿਮਰਤਾ। ਫਿਰ ਵੀ ਰਾਏ ਬੁਲਾਰ ਸਾਹਿਬ ਨੇ ਬਚਨ ਕਰਦਿਆਂ ਕਰਦਿਆਂ ਗੁਰੂ ਸਾਹਿਬ ਦੇ ਚਰਨ ਆਪਣੇ ਸੀਸ ਤੇ ਰੱਖ ਲਏ। ਇਹ ਹੈ ਸ਼ਰਧਾ, ਅੰਦਰੂਨੀ ਸ਼ਰਧਾ, ਅੰਦਰੂਨੀ ਭਾਵਨਾ। ਹੁਣ ਮੈਂ ਅੱਗੇ ਵਧਾਂ। ਗੁਰੂ ਨਾਨਕ ਸਾਹਿਬ ਨੇ ਜਿਹੜੀਆਂ ਬਖਸ਼ਿਸ਼ਾਂ ਵਰਤਾਈਆਂ, ਮਿਹਰਾਂ ਵਰਤਾਈਆਂ, ਉੱਥੇ ਕਹਿਣਾ ਪਏਗਾ ਕਿ ਆਪ ਹੀ ਪਰਮਾਤਮਾ ਆਇਆ ਸੀ। ਲੱਖਾਂ ਆਕਾਸ਼, ਲੱਖਾਂ ਪਤਾਲ, ਸਮੇਂ ਦੀ ਗਤੀ ਰੋਕ ਕੇ ਦਿਖਾ ਦੇਣੇ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਭਾਈ ਗੁਰਦਾਸ ਸਾਹਿਬ ਨੇ ਇਹਦਾ ਜ਼ਿਕਰ ਕੀਤਾ ਹੈ। ਲੱਖ ਆਕਾਸ਼ ਪਤਾਲ, ਲੱਖ ਅੱਖ ਫੁਰੰਕ ਵਿੱਚ ਸਭ ਦਿਖਲਾਈ। ਮੈਂ ਇਸ ਤੋਂ ਅੱਗੇ ਦੀ ਕਥਾ ਆਪ ਜੀ ਦੀ ਸੇਵਾ 'ਚ ਪੇਸ਼ ਕਰਾਂ। ਉਸ ਸਮੇਂ ਇਰਾਕ ਦਾ ਹਾਕਮ ਬੱਕਰ ਸ਼ਾਹ, ਖਲੀਫਾ ਬੱਕਰ ਸ਼ਾਹ, ਉਹਨੂੰ ਪੁੱਤਰ ਦੀ ਲੋੜ ਸੀ। ਜਦੋਂ ਉਹਨੇ ਦੇਖਿਆ ਇੱਥੇ ਗੁਰੂ ਨਾਨਕ ਸਾਹਿਬ ਆਏ ਨੇ, ਉਹ ਆਪਣੀ ਬੇਗਮ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਪਹੁੰਚੇ। ਬੇਨਤੀ ਕੀਤੀ, ਜੀ ਕਿਰਪਾ ਕਰੋ, ਮਿਹਰ ਕਰੋ, ਮੇਰੇ ਘਰ ਪੁੱਤਰ ਨਹੀਂ, ਪੁੱਤਰ ਦੀ ਦਾਤ। ਗੁਰੂ ਸਾਹਿਬ ਕਹਿਣ ਲੱਗੇ, ਸ਼ਾਹ ਜੀ ਪੁੱਤਰ ਦੀ ਗੱਲ ਕਰਦੇ ਹੋ? ਤੁਸੀਂ ਬਚੇ ਫਿਰਦੇ, ਕਿਵੇਂ ਬਚੇ ਫਿਰਦੇ ਹੋ ਹੁਣ ਤੱਕ? ਮਹਾਰਾਜ ਕੀ ਗੱਲ ਹੋ ਗਈ? ਜਿਹੜੇ ਸਾਧੂ ਸੰਤ ਮਹਾਤਮਾ ਫਕੀਰ ਕੈਦ ਕੀਤੇ ਨੇ, ਕਿੱਡਾ ਮਾੜਾ ਕੰਮ ਕੀਤਾ। ਉਹ ਕੀ ਕਰਦਾ ਸੀ? ਜਦੋਂ ਪੁੱਤਰ ਦੀ ਦਾਤ ਨਹੀਂ ਸੀ ਮਿਲਦੀ, ਜਿਹੜੇ ਪੀਰ ਕੋਲ ਉਹਨੂੰ ਕੈਦ ਕਰ ਦਿੰਦਾ ਸੀ। ਉਹਨਾਂ ਨੂੰ ਛੱਡੋ, ਪਹਿਲਾਂ ਸਾਰੇ ਛਡਾਤੇ। ਉਹ ਦੁਆਵਾਂ ਕਰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵਾਸਤੇ, ਆਪਣੀ ਆਪਣੀ ਭਾਵਨਾ, ਸ਼ੁਕਰਾਨਾ ਕਰਨ। ਉਸ ਤੋਂ ਬਾਅਦ ਉਹ ਕਹਿਣ ਲੱਗਾ, ਜੀ ਇੱਥੇ 1 ਸਾਲ ਰੁਕੋ। ਗੁਰੂ ਸਾਹਿਬ ਕਹਿੰਦੇ, ਸਿੱਧਾ ਕਿਉਂ ਨਹੀਂ ਕਹਿੰਦਾ ਭਾਈ ਕਿ ਵੇਖ ਲਈਏ ਪੁੱਤਰ ਹੁੰਦਾ ਕਿ ਨਹੀਂ ਹੁੰਦਾ? ਵੇਖਣਾ ਚਾਹੁੰਦਾ ਸੀ। ਗੁਰੂ ਸਾਹਿਬ ਕਹਿੰਦੇ ਇੱਥੇ ਹੀ ਰਵਾਂਗੇ, ਲੇਕਿਨ ਤੇਰੇ ਘਰ ਨਹੀਂ। ਫਿਰ ਨੇੜੇ ਤੇੜੇ ਵਿਚਰਦੇ ਰਹੇ। ਸਾਲ ਬਾਅਦ ਉਹਦੇ ਘਰ ਪੁੱਤਰ ਹੋਇਆ। ਉਸ ਤੋਂ ਬਾਅਦ ਉਹਨੇ ਇੱਕ ਤਸਵੀਰ ਵੀ ਬਣਾਈ ਗੁਰੂ ਸਾਹਿਬ ਦੀ, ਇੱਕ ਚੋਲਾ ਜਿੱਤੇ ਕੁਰਾਨ ਦੀਆਂ ਆਇਤਾਂ ਲਿਖੀਆਂ ਸਨ। ਜਦੋਂ ਪਹਿਨਿਆ ਤਾਂ ਲੋਕ ਬੜੇ ਹੈਰਾਨ ਹੋ ਗਏ, ਕਹਿਣ ਲੱਗੇ ਇਹਨਾਂ ਦੇ ਮਨ 'ਚ ਤਾਂ ਕੋਈ ਵਿਤਕਰਾ ਹੀ ਨਹੀਂ ਹੈ, ਉਹਨਾਂ ਦਾ ਮਜ਼ਹਬ ਨਹੀਂ। ਗੁਰੂ ਸਾਹਿਬ ਨੇ ਆਖਿਆ ਚੇਂਜ ਕਰੋ ਜਾਂ ਮੇਰੇ ਮਗਰ ਲੱਗੋ ਨਾ। ਜੀਤੀ 9 ਖੰਡ ਮੇਦਨੀ, ਸਤਨਾਮ ਦਾ
ਚੱਕਰ ਫਿਰਾ। ਸੱਚਾ ਨਾਮ ਜਿੱਥੇ ਵੀ ਕੋਈ ਦਰਖਤ ਲੱਗਾ ਸੀ ਗੁਰੂ ਸਾਹਿਬ ਨੇ ਆਖਿਆ ਲੱਗਾ ਰਹੇ। ਦੇਖੋ ਪੀਰਾਂ ਫਕੀਰਾਂ ਦੀ ਅਰਦਾਸ ਸੀ, ਉਹ ਮੁਸਲਮਾਨ ਸਨ, ਫਿਰ ਵੀ ਉਹਨਾਂ ਦੀ ਅਰਦਾਸ ਸੁਣ ਕੇ ਉਹਨਾਂ ਨੂੰ ਛਡਾਇਆ। ਗੁਰੂ ਸਾਹਿਬ ਇਹ ਆਸ਼ਾ ਨਿਸ਼ਾਨਾ ਲੈ ਕੇ ਚੱਲੇ ਹੀ ਨਹੀਂ ਕਿ ਮੈਂ ਆਪਣੇ ਸਿੱਖ ਬਣਾਉਣੇ ਨੇ ਜਾਂ ਕੋਈ ਅੱਗੇ ਮੁਸਲਮਾਨ ਹੈ ਹਿੰਦੂ ਹੈ। ਉਸ ਤੋਂ ਬਾਅਦ ਸਵਾਸ ਨਾਮ ਦੀ ਜਗ੍ਹਾ ਹੈ, ਉੱਥੇ ਗਏ ਗੁਰੂ ਸਾਹਿਬ। ਉੱਥੇ ਸਾਰੇ ਇਕੱਠੇ ਹੋ ਕੇ ਗੁਰੂ ਸਾਹਿਬ ਨੂੰ ਮਾਰਨ ਵਾਸਤੇ ਆ ਗਏ। ਤੇ ਜਦੋਂ ਕੀਰਤਨ ਸੁਣਿਆ, ਭਾਈ ਮਰਦਾਨਾ ਜੀ ਕੀਰਤਨ ਕਰਨ ਵਾਲੇ, ਅੱਜ ਅਸੀਂ ਉਹਨਾਂ ਦਾ ਕਈ ਵਾਰ ਮਜ਼ਾਕ ਉਡਾ ਦਿੰਦੇ ਹਾਂ। ਚੰਗਾ ਭਲਾ ਪ੍ਰਸ਼ਾਦਾ ਮਿਲਦਾ ਹੈ, ਸੁੱਖ ਸਾਧਨ ਨੇ ਸਮੇਂ ਦੇ ਹਿਸਾਬ ਨਾਲ ਏਸੀ ਹੀਟਰ, ਫਿਰ ਵੀ ਉਹ ਬਿਰਤੀ ਨਹੀਂ ਬਣਦੀ। ਕਈ ਦਿਨ ਭੁੱਖੇ ਰਹਿਣਾ ਉਹ ਵੀ ਗੁਰੂ ਸਾਹਿਬ ਦੀ ਰਜ਼ਾ ਸੀ। ਜੇ ਭੁੱਖ ਪਿਆਸ ਲੱਗੀ ਤਾਂ ਗੁਰਮੁਖੋ ਗੁਰੂ ਪਿਆਰਿਓ ਭੁੱਖ ਨੇ ਕਈਆਂ ਦਾ ਉਧਾਰ ਕੀਤਾ। ਖੈਰ ਮੈਂ ਸਮੇਂ ਦੇ ਵਿੱਚ ਰਹਿ ਕੇ ਬਸ ਸਮਾਪਤੀ ਕਰਨ ਲੱਗਾ। ਫਿਰ ਗੁਰਮੁਖੋ ਗੁਰੂ ਪਿਆਰਿਓ ਜਦੋਂ ਮਾਰਨ ਵਾਸਤੇ ਆ ਗਏ ਤੇ ਕੀਰਤਨ ਸੁਣ ਕੇ ਉਹਨਾਂ ਦੀ ਬਿਰਤੀ ਬਦਲ ਗਈ, ਮਨ ਦੀ ਅਵਸਥਾ ਬਦਲ ਗਈ। ਫਿਰ ਗੁਰੂ ਸਾਹਿਬ ਕੋਲ ਮਾਫੀ ਮੰਗਣ ਲੱਗੇ। ਗੁਰੂ ਸਾਹਿਬ ਕਹਿਣ ਲੱਗੇ ਕੀ ਗੱਲ ਭਾਈ, ਤੁਸੀਂ ਸਾਡਾ ਕੀ ਵਿਗਾੜਿਆ ਹੈ, ਕਿਉਂ ਮਾਫੀਆਂ ਮੰਗਦੇ ਹੋ? ਮਹਾਰਾਜ ਪੁੱਛੋ ਨਾ, ਵਿਗਾੜ ਦੇਣਾ ਸੀ, ਅਸੀਂ ਤਾਂ ਤੁਹਾਨੂੰ ਮਾਰਨ ਆਏ ਸੀ। ਗੁਰੂ ਸਾਹਿਬ ਕਹਿੰਦੇ ਅਸੀਂ ਤੁਹਾਡਾ ਕੀ ਵਿਗਾੜਿਆ ਭਾਈ, ਕਿਉਂ ਮਾਰਨਾ? ਅਸੀਂ ਤਾਂ ਸਰਬੱਤ ਦਾ ਭਲਾ ਲੋਚਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੁਸੀਂ ਸਾਨੂੰ ਕਿਉਂ ਮਾਰਦੇ, ਕਿਉਂ ਮਾਰਨ ਆਏ ਭਾਈ? ਕਹਿਣ ਲੱਗੇ ਮਹਾਰਾਜ ਸਾਡੇ ਧਾਰਮਿਕ ਆਗੂਆਂ ਨੇ ਆਖਿਆ ਜੇ ਗੈਰ ਧਰਮ ਦੇ ਬੰਦੇ ਨੂੰ ਮਾਰੋਗੇ ਤੇ 7 ਕਰੋੜ ਰੋਮ ਨੇ ਤੁਹਾਡੇ 7 ਕਰੋੜ ਪਾਪ ਬਖਸ਼ੇ ਜਾਣਗੇ। ਆਹ ਹਾਲ ਸੀ ਉਸ ਸਮੇਂ ਦੇਸ਼ ਦਾ, ਨਹੀਂ ਸਾਰੇ ਸੰਸਾਰ ਦਾ। ਗੁਰੂ ਸਾਹਿਬ ਨੇ ਸਾਰੀ ਸ੍ਰਿਸ਼ਟੀ ਨੂੰ ਆਧਾਰ ਦਿੱਤਾ। ਗੁਰ ਪਰਮੇਸ਼ਰ ਕਰਨੈ ਹਾਰ, ਸਗਲ ਸ੍ਰਿਸ਼ਟ ਕੋ ਦੇ ਆਧਾਰ। ਸਾਰੀ ਸ੍ਰਿਸ਼ਟੀ ਨੂੰ ਆਧਾਰ ਦਿੱਤਾ। ਮਨ ਬਦਲ ਦਿੱਤੇ ਇੱਕ ਛਿਨ ਵਿੱਚ। ਫਿਰ ਉਹ ਸਾਰੇ ਗੁਰਮੁਖੋ ਗੁਰੂ ਪਿਆਰਿਓ ਮਾਫੀਆਂ ਮੰਗ ਕੇ ਸਿੱਧੇ ਰਸਤੇ ਲੱਗ ਗਏ। ਕਥਾ ਬੜੀ ਲੰਬੀ ਹੈ, ਅਕਥ ਕਥਾ ਹੈ, ਕੋਈ ਅੰਤ ਨਹੀਂ ਗੁਰੂ ਨਾਨਕ ਸਾਹਿਬ ਦਾ। ਜੇ ਇੱਥੇ ਹਾਜ਼ਰੀਆਂ ਲਵਾਉਣ ਆਏ ਹੋ, ਕੁਝ ਸਿੱਖ ਕੇ ਜਾਓ। ਜੋ ਜੋ ਗੁਰੂ ਨਾਨਕ ਸਾਹਿਬ ਨੇ ਸੰਸਾਰ ਨੂੰ ਵੰਡਿਆ, ਬਸ ਮੈਂ ਸਮਾਪਤੀ ਕਰ ਰਿਹਾ ਹਾਂ। ਕਿਰਤ ਕਰੋ, ਨਾਮ ਜਪੋ। ਮੈਂ ਇੱਥੇ ਨਹੀਂ ਰੁਕਾਂਗਾ, ਮਾਫ ਕਰਿਓ ਮੈਨੂੰ। ਨਾਮ ਜਪਣਾ ਤਾਂ ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੀ ਹੈ ਨਾਮ? ਹਰ ਕੀਰਤ ਉੱਤਮ ਨਾਮ ਹੈ, ਵਿੱਚ ਕਲਯੁਗ ਕਰਨੀ ਸਾਰ। ਮਤ ਗੁਰਮਤਿ ਕੀਰਤ ਪਾਈਐ, ਹਰ ਨਾਮਾ ਹਰ ਉਰਹਾਰ। ਕੀਰਤਨ ਸਭ ਤੋਂ ਉੱਤਮ ਨਾਮ ਹੈ। ਕੀਰਤਨ ਵਿੱਚ ਕਥਾ ਸਭ ਤੋਂ ਉੱਤਮ, ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਕੀਰਤਨ। ਸੋ ਗੁਰਮੁਖੋ ਗੁਰੂ ਪਿਆਰਿਓ, ਜਿੱਥੇ ਵੀ ਗੁਰੂ ਨਾਨਕ ਸਾਹਿਬ ਗਏ, ਮਹਿੰਦੀ ਨਿਜ਼ਾਮੀ ਲਿਖਦੇ ਨੇ, ਤੁਸੀਂ ਲੋਕ ਉਰਦੂ ਬੋਲਣ ਵਾਲੇ ਹੋ, ਉਰਦੂ ਦੇਸ਼, ਇਸ ਦੇਸ਼ ਵਿੱਚ ਰਹਿੰਦੇ ਹੋ, ਇਸ ਦੇਸ਼ ਦਾ ਸਤਿਕਾਰ ਕਰੋ, ਇਹਨਾਂ ਦੀ ਭਾਸ਼ਾ ਦਾ ਸਤਿਕਾਰ ਕਰੋ, ਪਰ ਆਪਣੇ ਘਰਾਂ ਵਿੱਚ ਬੱਚਿਆਂ ਨਾਲ ਗੁਰਮੁਖੀ ਬੋਲੋ। ਮੈਨੂੰ ਮਾਫ ਕਰੋ, ਮੈਂ ਕਈ ਵਾਰ ਬੱਚਿਆਂ ਨੂੰ ਕਹਿੰਦਾ ਉੱਥੇ ਹੂਸਟਨ ਅਮਰੀਕਾ, ਜੇ ਤੁਹਾਨੂੰ ਦਰਗਾਹ 'ਚ ਆਵਾਜ਼ ਪੈ ਗਈ, ਪੈਣੀ ਹੈ, ਤਾਂ ਤੁਹਾਨੂੰ ਸਮਝ ਨਹੀਂ ਲੱਗਣੀ ਪੰਜਾਬੀ। ਉੱਥੇ ਦਰਗਾਹ 'ਚ ਆਵਾਜ਼ ਪੈਣੀ ਹੈ, ਪੰਜਾਬੀ 'ਚ ਪੈਣੀ ਹੈ, ਗੁਰਮੁਖੀ 'ਚ ਪੈਣੀ ਹੈ। ਭਾਈ ਫਲਾਨਾ ਸਿੰਘ ਆਵੇ, ਕੀ ਕਰੋਗੇ ਜੇ ਗੁਰਮੁਖੀ ਨਹੀਂ ਆਉਣੀ? ਗੁਰਮੁਖੀ ਉਹ ਭਾਸ਼ਾ ਹੈ ਜਿਹਦੇ ਅੰਦਰ ਗੁਰਬਾਣੀ ਲਿਖੀ ਹੈ। ਤੇ ਗੁਰਬਾਣੀ ਕੀ ਹੈ? ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਏ। ਭਾਵਨਾ ਬਣਾਓ ਕਿ ਗੁਰਬਾਣੀ ਤੇ ਗੁਰੂ ਗ੍ਰੰਥ ਸਾਹਿਬ ਨਿਰੰਕਾਰ ਨੇ, ਵਿੱਚ ਗੁਰੂ ਨਾਨਕ ਸਾਹਿਬ 10 ਪਾਤਸ਼ਾਹ। ਖੈਰ ਗੁਰਮੁਖੋ ਗੁਰੂ ਪਿਆਰਿਓ, ਸਵਾਸ ਨਿਵਾਸੀ ਸਾਰੇ ਰਸ਼ੀਆ 'ਚ ਜਗ੍ਹਾ ਹੈ, ਸਾਰੇ ਗੁਰੂ ਸਾਹਿਬ ਦੇ ਸ਼ਰਧਾਲੂ ਬਣ ਗਏ। ਇੱਕ ਜਗ੍ਹਾ ਨਹੀਂ, ਜੀਤੀ 9 ਖੰਡ ਮੇਦਨੀ, ਸਤ ਨਾਮ ਦਾ ਚੱਕਰ ਫਿਰਾਇਆ। ਕੀਰਤਨ ਹੈ ਉੱਤਮ ਨਾਮ, ਇਹੀ ਨਾਮ, ਇੱਥੋਂ ਹੀ ਨਾਮ ਲੈ ਕੇ ਜਾਓ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਵਜੋ ਨਾਨਕ ਮਿਲੈ ਏਕ ਨਾਮ ਰਿਧ ਜਪ ਜਪ ਜੀਵੈ। ਗੁਰੂ ਨਾਨਕ ਸਾਹਿਬ ਨੇ ਵੰਡ ਛਕਣਾ ਸਿਖਾਇਆ। ਕੀਰਤਨ ਵੀ ਵੰਡ ਕੇ ਛਕਣਾ ਹੈ, ਹੋਰਨਾਂ ਨੂੰ ਜੋੜਨਾ ਹੈ, ਦੂਜਾ ਲੰਗਰ ਵੀ, ਹਰ ਵਸਤੂ ਜਿੱਥੇ ਲੋੜ ਪਵੇ। ਉਸ ਤੋਂ ਬਾਅਦ ਗੁਰਮੁਖੋ ਗੁਰੂ ਪਿਆਰਿਓ, ਆਪਸੀ ਭਾਈਚਾਰਾ, ਹਰ ਭਾਸ਼ਾ ਦਾ, ਹਰ ਪੀਰ ਪੈਗੰਬਰ ਦਾ ਸਤਿਕਾਰ ਕਰੋ। ਕਿਸੇ ਨੂੰ ਨੀਵਾਂ ਦਿਖਾ ਕੇ ਗੁਰੂ ਨਾਨਕ ਸਾਹਿਬ ਨੇ ਵੱਡਾ ਨਹੀਂ ਬਣ ਜਾਣਾ, ਨਾ ਸੀ ਵੱਡਾ ਬਣ ਜਾਣਾ, ਉਹ ਪਹਿਲਾਂ ਹੀ ਵੱਡੇ। ਚਾਹੇ ਉਹ ਰਾਮਚੰਦਰ ਜੀ ਨੇ, ਮੁਹੰਮਦ ਸਾਹਿਬ ਨੇ, ਜੀਸਸ ਨੇ, ਕੋਈ ਵੀ ਹੈ, ਸਭ ਨੂੰ ਆਪਣਾ ਧਰਮ ਪਿਆਰਾ, ਉਹਦਾ ਸਤਿਕਾਰ ਕਰੋ। ਆਪ ਸਭ 550 ਸਾਲੇ ਤੇ ਹਾਜ਼ਰੀਆਂ ਲਵਾ ਰਹੇ ਹੋ। ਸਾਡੇ ਤੁਹਾਡੇ ਭਾਗਾਂ ਨੂੰ ਸ਼ਬਦਾਂ ਨਾਲ ਹੀ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਕਿਰਪਾ ਕਰੇ, ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਗੁਰੂ ਚਰਨਾਂ ਦਾ ਪਿਆਰ ਬਖਸ਼ੇ। ਮੇਰੇ ਵਾਸਤੇ ਵੀ ਅਰਦਾਸ ਕਰ ਦਿਓ, ਮੇਰਾ ਵੀ ਜੀਵਨ ਗੁਰੂ ਚਰਨਾਂ 'ਚ ਬੀਤ ਜਾਵੇ, ਲੱਗ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਸਰਵਨ ਸਿੰਘ ਜੀ, ਜੋ ਵਿਸ਼ੇਸ਼ ਤੌਰ 'ਤੇ ਗੁਰੂ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਨਨਕਾਣਾ ਸਾਹਿਬ ਪਹੁੰਚੇ ਅਤੇ ਇਹਨਾਂ ਨੇ ਬਹੁਤ ਹੀ ਸੁੰਦਰ ਵਿਚਾਰਾਂ ਰਾਹੀਂ ਆਪ ਸੰਗਤ ਨੂੰ ਨਿਹਾਲ ਕੀਤਾ ਹੈ। ਸੋ ਸਟੇਜ ਵੱਲੋਂ ਨਨਕਾਣਾ ਸਾਹਿਬ ਦੀਆਂ ਸਮੂਹ ਸੰਗਤਾਂ ਵੱਲ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਮੈਂ ਬੇਨਤੀ ਕਰਾਂਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਗੁਰੂ ਕੇ ਹਜ਼ੂਰ ਕੀਰਤਨੀਏ ਭਾਈ ਬਲਵਿੰਦਰ ਸਿੰਘ ਜੀ ਕਿ ਉਹ 20 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ ਅਤੇ ਨਾਲ ਹੀ ਸ੍ਰੀ ਆਨੰਦ ਸਾਹਿਬ ਦਾ ਪਾਠ ਕਰਕੇ ਸਮਾਪਤੀ ਹੋਏਗੀ। ਸੋ ਬੇਨਤੀ ਹੈ ਸੰਗਤਾਂ ਦੇ ਚਰਨਾਂ ਵਿਖੇ ਕਿ ਜਿੱਥੇ ਆਪਾਂ ਇੰਨੇ ਸਮੇਂ ਤੋਂ ਬੈਠੇ ਹਾਂ, ਸੋ ਸਾਰਿਆਂ ਨੇ ਅਰਦਾਸ 'ਚ ਸ਼ਾਮਲ ਹੋਣਾ ਹੈ। ਕਿਰਪਾ ਕਰਕੇ ਜੋ ਵੀ ਸੰਗਤ ਆਵਾਜ਼ ਸੁਣ ਰਹੀ ਹੈ, ਕਿਰਪਾ ਕਰਕੇ ਦੀਵਾਨ 'ਚ ਪਹੁੰਚੋ। ਗੁਰੂ ਮਹਾਰਾਜ ਦੇ ਚਰਨ 'ਚ ਅਰਦਾਸ ਬੇਨਤੀ ਕਰਨੀ ਹੈ ਔਰ ਉਹਦੇ ਸਾਰੇ ਨੇ ਸ਼ਾਮਲ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ ਵਾਹਿਗੁਰੂ ਸਾਹਿਬ ਜੀ ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਪ੍ਰਗਟ ਪਈ ਸਗਲੇ ਜੁਗ ਅੰਤਰ, ਪ੍ਰਗਟ ਪਈ ਸਾਰੇ ਜਪੋ ਜੀ। ਪ੍ਰਗਟ ਪਈ ਸਗਲੇ ਜੁਗ ਅੰਤਰ, ਪ੍ਰਗਟ ਪਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ, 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 ਗੁਰੂ ਨਾਨਕ ਕੀ ਵਡਿਆਈ। ਪ੍ਰਗਟ ਪਾਈ ਸਗਲੇ ਜੁਗ ਅੰਤਰ, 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 ਗੁਰੂ ਨਾਨਕ ਕੀ ਵਡਿਆਈ, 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 ਗੁਰੂ ਨਾਨਕ ਕੀ ਵਡਿਆਈ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, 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 ਮਨ ਤਨ ਪਏ ਅਰੋਗਾ, ਮਨ ਤਨ ਪਏ ਅਰੋਗਾ, ਮਨ ਤਨ ਪਏ ਅਰੋਗਾ, ਮਨ ਤਨ ਪਏ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸ਼ਰਨਾ, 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 ਪ੍ਰਗਟੇ ਭਲੇ ਸੰਜੋਗਾ, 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 ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਪ੍ਰਗਟ ਪਈ ਸਗਲੇ ਜੁਗ ਅੰਤਰ, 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 ਗੁਰੂ ਨਾਨਕ ਕੀ ਵਡਿਆਈ, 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 ਗੁਰੂ ਨਾਨਕ ਕੀ ਵਡਿਆਈ। ਪ੍ਰਭ ਬਾਣੀ ਸ਼ਬਦ ਸੁਪਾਖਿਆ, ਪ੍ਰਭ ਬਾਣੀ ਸ਼ਬਦ ਸੁਪਾਖਿਆ, ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ, ਗੁਰ ਪੂਰੇ ਤੂੰ ਰਾਖਿਆ, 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 ਰਾਖਿਆ, ਗੁਰ ਪੂਰੇ ਤੂੰ ਰਾਖਿਆ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸ਼ਰਨਾ, ਪ੍ਰਗਟੇ ਭਲੇ ਸੰਜੋਗਾ, ਪ੍ਰਭ ਬਾਣੀ ਸ਼ਬਦ ਸੁਪਾਖਿਆ, ਗਾਵੋ ਸੁਣੋ ਪੜੋ ਨਿਤ ਪਾਈ,
ਗੁਰਪੂਰੇ ਤੂੰ ਰਾਖਿਆ। ਸਾਚਾ ਸਾਹਿਬ ਮਿਤ ਵਡਾਈ, ਸਾਚਾ ਸਾਹਿਬ ਮਿਤ ਵਡਾਈ। ਭਗਤ ਵਸ਼ਲ ਦਇਆਲਾ, ਭਗਤ ਵਸ਼ਲ ਦਇਆਲਾ। ਸੰਤਾਂ ਕੀ ਪੈਜ ਰੱਖਦਾ ਆਇਆ, ਸੰਤਾਂ ਕੀ ਪੈਜ ਰੱਖਦਾ ਆਇਆ। ਆਦ ਬਿਰਦ ਪ੍ਰਤਪਾਲਾ, ਆਦ ਬਿਰਦ ਪ੍ਰਤਪਾਲਾ। ਆਦ ਬਿਰਦ ਪ੍ਰਤਪਾਲਾ, ਆਦ ਬਿਰਦ ਪ੍ਰਤਪਾਲਾ। ਆਦ ਬਿਰਦ ਪ੍ਰਤਪਾਲਾ, ਆਦ ਬਿਰਦ ਪ੍ਰਤਪਾਲਾ। ਆਦ ਬਿਰਦ ਪ੍ਰਤਪਾਲਾ। ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰੇ, ਸੁਣੀ ਅਰਦਾਸ ਸੁਆਮੀ ਮੇਰੇ। ਸਰਬ ਕਲਾ ਬਣ ਆਈ, ਸਰਬ ਕਲਾ ਬਨ ਆਈ। ਪ੍ਰਗਟ ਪਈ ਸਗਲੇ ਜੁਗ ਅੰਤਰ, ਪ੍ਰਗਟ ਪਈ ਸਗਲੇ ਜੁਗ ਅੰਤਰ। ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਪ੍ਰਗਟ ਪਾਈ ਸਗਲੇ ਜੁਗ ਅੰਤਰ, ਪ੍ਰਗਟ ਪਈ ਸਗਲੇ ਜੁਗ ਅੰਤਰ। ਪ੍ਰਗਟ ਪਾਈ ਸਗਲੇ ਜੁਗ ਅੰਤਰ, ਪ੍ਰਗਟ ਪਈ ਸਗਲੇ ਜੁਗ ਅੰਤਰ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਨਾਨਕ ਦੇਵ ਸਾਹਿਬ ਜੀ ਧੰਨ ਗੁਰੂ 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 ਸਾਹਿਬ ਨਾਨਕ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਵਾਹਿਗੁਰੂ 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 ਪ੍ਰਗਟ ਪਾਈ ਸਗਲੇ ਜੁਗ ਅੰਤਰ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ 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 ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਕਰ ਇਸ਼ਨਾਨ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਪਏ ਅਰੋਗਾ ਮਨ ਤਨ ਪਏ ਅਰੋਗਾ ਕੋਟ ਬਿਗਨ ਲਾਥੇ ਪ੍ਰਭ ਸ਼ਰਨਾ ਕੋਟ ਬਿਗਨ ਲਾਥੇ ਪ੍ਰਭ ਸਰਨਾ ਪ੍ਰਗਟੇ ਭਲੇ ਸੰਜੋਗਾ ਪ੍ਰਗਟੇ ਭਲੇ ਸੰਜੋਗਾ ਪ੍ਰਗਟੇ ਭਲੇ ਸੰਜੋਗਾ ਪ੍ਰਗਟੇ ਭਲੇ ਸੰਜੋਗਾ ਗੁਰੂ ਨਾਨਕ ਕੀ ਵਡਿਆਈ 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 ਸਾਧ ਸਤਿ ਸ੍ਰੀ ਅਕਾਲ। ਆਓ ਸਾਧ ਸੰਗਤ ਜੀ ਇੱਕ ਚੰਦ ਮਿੰਟ ਦਾ ਸ਼ਬਦ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ 550 ਸਾਲਾ ਪ੍ਰਕਾਸ਼ ਦਿਵਸ ਜੋ ਸਮੁੱਚੇ ਸੰਸਾਰ ਦੇ ਵਿੱਚ ਬੜੀ ਸ਼ਰਧਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸਤਿਗੁਰੂ ਕਿਰਪਾ ਕਰਨ, ਸਭਨਾਂ ਨੂੰ ਚੜ੍ਹਦੀ ਕਲਾ ਗੁਰਸਿੱਖੀ ਜੀ ਨਾਮ ਦੀਆਂ ਦਾਤਾਂ ਸਮੂਹ ਪਰਿਵਾਰਾਂ 'ਚ ਆਪਸੀ ਪਿਆਰ ਮੁਹੱਬਤ ਏਕਤਾ ਸਲੂਕ ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਆਓ ਸ਼ਬਦ ਸਰਵਣ ਕਰਕੇ ਉਸ ਉਪਰੰਤ ਨਾਲ ਹੀ 6 ਪੌੜੀਆਂ ਨਾਲ ਸੇ ਜਾਪ ਜਿਹੜੇ ਪੜ੍ਹੇ ਜਾਣਗੇ। ਇਸੇ ਤਰ੍ਹਾਂ ਬੜੇ ਪਿਆਰ ਸਤਿਕਾਰ ਨਾਲ ਸਾਰਿਆਂ ਨੇ ਨਾਲ ਪੜ੍ਹਨ ਦਾ ਯਤਨ ਕਰਨਾ ਹੈ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ,
ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਧਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। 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 ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਾਰ ਨ ਜਾਣਾ ਤੇਰੀ। ਸਾਰ ਨ ਜਾਣਾ ਤੇਰੀ। ਸਾਰ ਨ ਜਾਣਾ ਤੇਰੀ। ਸਾਰ ਨ ਜਾਣਾ ਸਾਰ ਨ ਜਾਣਾ ਤੇਰੀ। ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਜਿਸਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਸੋ ਦੁਖ ਕੈਸਾ ਪਾਵੇ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੇ। ਮਰਣਾ ਚੀਤ ਨ ਆਵੇ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੇ। ਮਰਣਾ ਚੀਤ ਨ ਸਾਰ ਆਵੇ। ਨ ਜਾਣਾ ਤੇਰੀ। ਸਾਰ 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 ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾ ਕਾ ਸੰਤ ਤੇਰੇ। ਰਾਮ ਰਾਏ, ਮੇਰੇ ਰਾਮ ਰਾਏ, ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਪਾਉ ਕਿਛ ਨਾਹੀ, ਜਮ ਨਹੀਂ ਆਵੇ ਮੇਰੇ। ਤੇਰੇ ਸੇਵਕ ਕੋ ਪਾਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਜਮ ਨਹੀਂ ਆਵੇ ਨੇਰੇ। ਜਮ ਨਹੀਂ ਆਵੇ ਨੇਰੇ। ਜਮ ਨਹੀਂ ਆਵੇ ਨੇਰੇ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। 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 ਜਿਨ ਕਲ ਰਾਖੀ। ਜਿਨ ਕਲ ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ
ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। जो तेरे रंग राते स्वामी तिनका जन्म मरण दुख नासा। तेरे रंग राते स्वामी तिनका जन्म मरण दुख नासा। तेरी बख्श न मेटे कोई सतगुर का दिलासा। तेरी बख्श न मेटे कोई सतगुर का दिलासा। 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 ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। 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 ਤੇਰੀ ਬਖਸ਼ ਨਾ ਮੇਟੇ ਕੋਈ ਸਤਿਗੁਰ ਕਾ ਦਿਲਾਸਾ। ਤੇਰੀ ਬਖਸ਼ ਨਾ ਮੇਟੇ ਕੋਈ ਸਤਿਗੁਰ ਕਾ ਦਿਲਾਸਾ। ਸਾਰ ਨ ਜਾਣਾ ਤੇਰੀ। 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 ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪਹਿਰ ਅਰਾਧੇ। ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪਹਿਰ ਅਰਾਧੇ। ਤੇਰੀ ਸ਼ਰਨ ਤੇਰੇ ਪਰਵਾਸੇ ਪੰਚ ਦੁਸ਼ਟ ਲੈ ਸਾਧੇ। ਤੇਰੀ ਸ਼ਰਨ ਤੇਰੇ ਪਰਵਾਸੈ ਪੰਜ ਦੁਸ਼ਟ ਲੈ ਸਾਧੇ। ਪੰਚ ਦੁਸ਼ਟ ਲੈ ਸਾਧੇ। ਪੰਜ ਦੁਸ਼ਟ ਲੈ ਸਾਧੇ। ਤੇਰੀ ਸ਼ਰਨ ਤੇਰੇ ਪਰਵਾਸੇ ਪੰਚ ਦੁਸ਼ਟ ਲੈ ਸਾਧੇ। ਤੇਰੀ ਸ਼ਰਨ ਤੇਰੇ ਪਰਵਾਸੈ ਪੰਜ ਦੁਸ਼ਟ ਲੈ ਸਾਧੇ। ਸਾਰ ਨ ਜਾਣਾ ਤੇਰੀ। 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 ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। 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 ਜਿਨ ਕਲ ਰਾਖੀ ਮੇਰੀ।
कल राखी मेरी, जिन कल राखी मेरी, जिन कल राखी मेरी, सब ते वड्डा सतगुरु नानक जिन कल राखी मेरी, सब ते वड्डा सतगुरु नानक जिन कल राखी मेरी, जिन कल राखी मेरी, जिन कल राखी मेरी। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇੱਥੇ ਹੀ ਦਾਸ ਦੇ ਜਥੇ ਵੱਲੋਂ ਸਮਾਪਤੀ ਹੈ ਜੀ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੀ ਕਿਰਪਾ ਸਦਕਾ ਆਪ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਕੀਰਤਨ ਕੀਤੇ ਗਏ, ਸਤਿਗੁਰੂ ਦੀਵਾਨ ਸਜਾਏ ਗਏ ਸਨ। ਆਪ ਜੀ ਦੀ ਗੁਰਬਾਣੀ ਦੇ ਕੀਰਤਨ ਕਰਦਿਆਂ ਵਿਚਾਰਾਂ ਕਰਦਿਆਂ ਸਤਿਗੁਰੂ ਜੀ ਹੋਈਆਂ ਭੁੱਲਾਂ ਬਖਸ਼ ਲੈਣੀਆਂ। ਸਾਧ ਸੰਗਤ ਤੇ ਗੁਰੂ ਬਖਸ਼ਣ ਜੋਗਾ ਬਖਸ਼ ਲੈਣਾ। ਕੋਟਨ ਕੋਟਾਂ ਧੰਨਵਾਦ ਸਤਿਗੁਰੂ ਜੀ ਆਪ ਜੀ ਦਾ। ਸਮਤ ਸੰਗਤ ਨੂੰ ਦਰੋਂ ਕਰੋ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨਾ। ਇਸੇ ਤਰ੍ਹਾਂ ਸਤਿਗੁਰੂ ਆਪਣੀ ਸੰਗਤਾਂ ਨੂੰ ਆਪਣੇ ਮਹਾਨ ਆਗਮਨ ਪੁਰਬ ਮਨਾਉਣ ਦਾ ਉਤਸ਼ਾਹ ਬਲ ਉਦਮ ਬਖਸ਼ਿਸ਼ ਕਰਦੇ ਇਹਨਾਂ ਨਾਲ ਸਤਿਗੁਰੂ ਕਿਰਪਾ ਕਰਨੀ। ਆਓ ਹੁਣ 6 ਪੌੜੀਆਂ ਆਨੰਦ ਸਾਹਿਬ ਜੀ ਜਾਪ ਹੋਣਗੇ। ਸਾਰੀ ਸੰਗਤ ਨੇ ਇਸੇ ਤਰ੍ਹਾਂ ਬੜੇ ਪਿਆਰ ਸਤਿਕਾਰ ਨਾਲ 6 ਪੌੜੀਆਂ ਆਨੰਦ ਸਾਹਿਬ ਜਾਪ ਪੜ੍ਹਨੇ ਹਨ ਤੇ ਸਤਿਗੁਰਾਂ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਜੀਵਨ ਸਫਲਾ ਕਰਨੇ ਹਨ ਜੀ। ਆਓ ਸਾਰੇ ਰਲ ਕੇ ਜਾਪ ਕਰੀਏ ਜੀ। ਰਾਮ ਕਲੀ ਮਹਲਾ ਤੀਜਾ ਆਨੰਦ ਓੰਕਾਰ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਨੇ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸਿੱਧੇ ਮਨ ਵਤਿਆ ਵਧਾਇਆ। ਰਾਗ ਤਨ ਪਰਿਵਾਰ ਭਰੀਆਂ ਸ਼ਬਦ ਗਾਵਨ ਆਇਆ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੇ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਨੇ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉ ਮਨ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ, ਕਰਤਾ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਇਆ। ਸਦਾ ਗੁਰਮਾਨ ਕੀਤਾ ਗੁਰ ਵਿਟੋ ਦਿਸਦੀਆਂ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰ, ਵਾਜੇ ਪੰਜ ਸ਼ਬਦ ਜਕਾਰ ਸਪਾਕੇ ਕਾਰ ਸਪਾਕੇ ਸ਼ਬਦ ਵਾਜੇ ਕਲਾ ਜਿਤ ਕਰਤਾਰਿਆ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੇ। ਕਹਿ ਨਾਨਕ ਤੈ ਸਿਖ ਹੋਵਾ ਚਿਤ ਕਰੇ ਅਨਹਦ ਵਾਜੇ। ਅੰਤ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਤੇਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਤੇਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪ੍ਰੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੁਰੇ ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਤਰਕ ਮਹਤ ਸਿਰਾ ਬਦਾਈ ਦਾ। ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ। ਵਾਜੇ ਕਰਮ ਹਦੂਰ ਕਰਮ ਆਪੋ ਆਪਨੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ। ਜਿਨੀ ਨਾਮ ਧਿਆਇਆ
ਵਾਹਿਗੁਰੂ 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 ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਨਾਨਕ ਦੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਗਲ ਸਮਗਰੀ ਤੁਮਰੈ ਸੂਤਰ ਤਾਰੀ ਤੁਮ ਤੇ ਹੋਵੈ ਸੋ ਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਨ ਨਾਨਕ ਦਾਸ ਸਦਾ ਕੁਰਬਾਨੀ ਤੁਧ ਆਗੈ ਅਰਦਾਸ ਹਮ ਤੇਰਾ ਵਾਹਿਗੁਰੂ ਕਹੁ ਨਾਨਕ ਸਭ ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ ਵਾਰ ਸ੍ਰੀ ਭਗਉਤ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਜਿੱਠੀ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਸਭ ਥਾਈਂ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਅੰਮ੍ਰਿਤ ਕੇ ਦਾਤੇ। ਸਭ ਥਾਈਂ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਧਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ 4 ਸਾਹਿਬਜ਼ਾਦੀਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਤੇ ਗਵਾਹੀ ਦੇਖ ਕੇ ਆਂਡੜ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ